शेरे पंजाब 600 AM ते निगाह हार्दिक स्वागत है। मैं तुहाडा मेजबान हरजीत सिंगल, हरजीत सिंगल शो लैके तुहाडी सेवा च हाजिर हाँ। मंगलवार का दिन है, 9:06 होए ने ते 8 दिसंबर है, 25 मगर नानक शे समत 552 निगाह हार्दिक स्वागत है। हरजीत सिंगल शो दे विच अज पहला जिहड़ा हिस्सा होना है देश पंजाब दे चरोखे चों नवकिरण सिंह पत्ती दे नाल, पहला 20 मिनट होंदे है, उन्हां नाल गलबात होएगी, खबरां पंजाब दियां, खबरां भारत दियां, खबरां मोर्चे दियां। उस दे नाल ही विंटर दे विच अज जिहड़ी ये मौसम है जिहड़ा है, महीना नवंबर तो ठंड शुरू हो जांदी, हले मार्च तक चलनी है, इहदे विच ड्राइविंग लई जिहड़ा कुछ खास टिप्स जिहड़ियां गलबात मैं करनी चाहुंदा, कमियां जिहड़ियां सड़क ते आपां वेखदे आ उहनां दी गलबात करनी चाहुंदा मैं, तुसीं भी शामिल होना ये थोड़ा जिहा समां। ते नाल ही दुनिया भर दीआं खबरां पहले हिस्से दे विच, दूसरे हिस्से दे पहले हिस्से च, ते उस तो बाद जिहड़े हुण बजुर्ग बुढ़ापा घरां दे विच ने, उहनां दा COVID-19 दे चलदिआं जिहड़ी बीमारी ते उहनां दी मौत दी गिणती, अमरीका दे इह लोंग टर्म केयर होम सी जिहड़े, उह खाली हो गए, चक चक के हर मिनट 2 बंदे मर रहे ने अमरीका दे विच। तुसीं ये देखो भी गिणती किन्नी है, गिणती किन्नी है, ते 2-2 हज़ार दे करीब लोकां दा मर जाना, 2500-2500 दे करीब मर जाना, ये तां जिहड़ा महसूस नहीं आपां करदे क्योंकि दूजे देश च हो रहा। कि COVID-19 ने साडियां जिहड़े हुण आपां जिहड़ा ने 10-15 साल दे विच इधर नूं जाना है, वाइब्रेशन ते लगना है, असी की भविख दा कुछ होना COVID-19 दे चलदिआं बदलाव कीता कि असी कित्थे रहना, साडा की होना है। इस ते गलबात जिहड़े नेड़े ने जाण लई, जिन्हां दे जवाक डबल कम 2 शिफ्टां करदे करदे जां मैडिकल कुछ कारणां करके मापिआं नूं इह बुढ़ापा घरां दे विच जमा कराउंदे आ, उहनां दी कोई सोचणी च फर्क होऊ? पंजाब दे जम्मे जायां दा बुढ़ापा कित्थे हो, की प्लैनिंग है? अज शामिल होयो की COVID-19 ने जां पंजाब चले संघर्ष ने तुहाडे बुढ़ापे दा रिटायरमेंट दा कुछ तुहाडे मन दे विच आउंदा है कि डेरा पट के ते डेरा उत्थे ही ला देना जित्थों पट के दरख्त लिआंदा सी, उसे ही धरत ते उही सिवियां दे कोल दी जद खेतां नूं जांदे, की उत्थे जाके हर एक दे मन दे विच ए क्यों है वी यार मेरी जे जान निकले तां पंजाब जाके निकले जिहड़ा उत्थों जम पल के आया। इस ते अज मैं गल करनी है। 604-204-0600 गीत संगीत तुहानू सुणाउणा ही है, खास कंवर गरेवाल ने झंडा गड्डिया होया, कंवर गरेवाल ते हरफ चीमा ने ऐलान, ऐलान तो बाद दिल्ली तैनू तंग करनगे, ते उस तो बाद पंजाब सियां, पंजाब सियां पिछले इउं नहीं भाई हुणे ही भाई हुण चल गर्म होई आ धूणी तां हथ सेक लो, हुण नहीं। कंवर गरेवाल जद गाउण लग्या, जद कोई नहीं सी गाउंदा पंजाब सियां, जद उहने गाया, हुण ने पंजाब दी जवानी बारे गलबात कीती है, उस ते उह गीत भी सुणावांगा, इक अद्धा फिर डविडा गीत भी चलू पुराणा कोई। 604-204-0600 ਉਹਨੇ ਨੰਬਰ ਰਹੇਗਾ ਤੇਰੇ ਪੰਜਾਬ radio.ca ਤੇ ਤੁਸੀਂ ਪ੍ਰੋਗਰਾਮ ਸਾਰੇ ਸੁਣ ਸਕਦੇ ਹੋ, ਲਿਸਨ ਲਾਈਵ 604-204-0600। ਕੁਛ ਐਪ ਤੇ ਰੇਡੀਓ ਹੁਣ ਚੱਲ ਰਿਹਾ ਪਰ ਸ਼ੇਰੇ ਪੰਜਾਬ ਦਾ ਐਪ ਆਉਣਾ ਹੈ, ਸੋ ਸਿੰਪਲ ਰੇਡੀਓ ਇੱਕ ਐਪ ਆ ਕਹਿੰਦੇ, ਉਹਦੇ 'ਤੇ ਵੀ ਚੱਲਦਾ ਹੈ ਅਤੇ ਸਟਰੀਮਾਂ 'ਤੇ ਵੀ ਚੱਲਦਾ ਹੈ, ਜਿਨ੍ਹਾਂ ਦਾ ਜਦ ਤੱਕ ਬੁੱਤਾ ਲਾਉਣਾ ਹੈ ਤਾਂ ਲਾ ਸਕਦੇ ਹੋ। ਇਸ ਦੇ ਨਾਲ ਹੀ ਛੇ ਸੌ ਚਾਰ 204-0600 ਔਨ ਏਅਰ ਨੰਬਰ ਹੈ। ਵਪਾਰਕ ਵਾਧਿਆਂ ਦੇ ਲਈ ਜੇ ਤੁਸੀਂ ਹਰਜੀਤ ਸਿੰਘ ਗਿੱਲ ਸ਼ੋਅ ਨੂੰ ਜਾਂ ਹੋਰ ਕਿਸੇ ਸ਼ੋਅ ਨੂੰ ਸਪੋਂਸਰ ਕਰਨਾ ਤਾਂ ਮੇਰੇ ਲਈ, ਮੇਰੇ ਸ਼ੋਅ ਲਈ 604-729-1224 ਗੱਲਬਾਤ ਕਰ ਸਕਦੇ ਹੋ ਤੁਸੀਂ, ਅਤੇ ਸੇਲਸ ਟੀਮ ਸਾਡੀ ਤੁਹਾਡੇ ਨਾਲ ਗੱਲਬਾਤ ਕਰੇਗੀ, ਤੁਹਾਡਾ ਬਜਟ, ਤੁਹਾਡੇ ਕਿੰਨਾ ਕੁ ਤੁਸੀਂ ਜਿਹੜਾ ਕਿ ਜਿਹੜੇ ਹਿਸਾਬ ਜਿਹੜੇ ਹਿਸਾਬ ਦੇ ਨਾਲ ਤੁਸੀਂ ਕੰਮ ਕਰਨਾ ਚਾਹੁੰਦੇ ਹੋ, ਜਿਹੜੇ ਹਿਸਾਬ ਦੇ ਨਾਲ ਤੁਸੀਂ ਤੁਹਾਡਾ ਬਜਟ ਹੈ ਉਸ ਦੇ ਹਿਸਾਬ ਦੇ ਨਾਲ ਤੁਹਾਡੇ ਨਾਲ ਗੱਲਬਾਤ ਹੋਏਗੀ।
दफ्तर च कोई गलबात करनी है, कोई मशवरा देना है तो ऑन एयर नंबर है 604-204-0600 ते शेरे पंजाब रेडियो डॉट सी ए। हरजीत सिंह गिल का फेसबुक पेज ते हरजीत सिंह गिल का एक अकाउंट जिथे तुसी नाल नाल रहने हो। धन्यवाद। तपश आखण जां लो आखण उहनूं इतराज़ क्यों होवे कि अग्नि जुगनुआं दे बयान दी मोहताज क्यों होवे। ਭੰਬਰਿਆਂ ਦੀ ਹਰ ਇੱਕ ਬੈਠ ਕੇ ਉਹ ਮੁੱਦਾ ਉਠਾਉਂਦੀ ਹੈ, ਉਹਨਾਂ ਦੇ ਹੁੰਦਿਆਂ ਤਿੱਤਲੀ ਦੇ ਸਿਰ 'ਤੇ ਤਾਜ ਕਿਉਂ ਹੋਵੇ। ਪਰਿੰਦੇ ਬੇਸੁਰੇ ਸਦੀਆਂ ਤੋਂ ਇਹ ਇਤਰਾਜ਼ ਕਰਦੇ ਨੇ ਕਿ ਬਾਗਾਂ ਵਿੱਚ ਕੋਇਲ ਦੀ ਕੋਈ ਆਵਾਜ਼ ਕਿਉਂ ਹੋਵੇ। ਤੂੰ ਇਹਨਾਂ ਸ਼ਿਕਰਿਆਂ ਦੇ ਵਾਸਤੇ ਬਣ ਕੇ ਚੁਣੌਤੀ ਰਹਿ, ਝੁਕੇ ਕਿਉਂ ਸਿਰ ਤੇਰਾ ਨੀਵੀਂ ਤੇਰੀ ਪਰਵਾਜ਼ ਕਿਉਂ ਹੋਵੇ। ਅਦਾ ਤੇਰੀ ਵੀ ਹੋ ਸਕਦੀ ਹੈ ਉਸ ਨੂੰ ਚੀਰ ਕੇ ਲੰਘੇ, ਕਿ ਤੈਨੂੰ ਮਸਲ ਕੇ ਜਾਣਾ ਉਹਦਾ ਅੰਦਾਜ਼ ਕਿਉਂ ਹੋਵੇ, ਕਿ ਤੈਨੂੰ ਮਸਲ ਕੇ ਜਾਣਾ ਉਹਦਾ ਅੰਦਾਜ਼ ਕਿਉਂ ਹੋਵੇ। ਤੈਨੂੰ ਹਰ ਨ੍ਰਿਤ ਹਰ ਨਗਮਾ ਜਦੋਂ ਪ੍ਰਵਾਨ ਹੈ ਇੱਥੇ, ਤੇਰਾ ਹਰ ਰੋਸ ਹਰ ਸੁਪਨਾ ਨਜ਼ਰ ਅੰਦਾਜ਼ ਕਿਉਂ ਹੋਵੇ। ਸਿਤਮਗੜ 'ਤੇ ਤਰਸ ਕਾਹਦਾ ਤੂੰ, ਸਿਤਮਗੜ 'ਤੇ ਤਰਸ ਕਾਹਦਾ ਤੂੰ, ਰੱਖ ਦੇ ਬਿੰਨ ਕੇ ਉਸ ਨੂੰ ਬੱਲਾ ਬੱਲਾ। ਸਦਾ ਤੂੰ ਹੀ ਨਿਸ਼ਾਨਾ ਉਹ ਨਿਸ਼ਾਨੇਬਾਜ਼ ਕਿਉਂ ਹੋਵੇ। ਇਹ ਮਰਮਰ ਕੇ ਜੂਣਾ ਛੱਡ, ਬਕਾਵਤ ਕਰਕੇ ਟੱਕਰ ਲੈ, ਤੇਰੇ ਹਿੱਸੇ ਦੀ ਦੁਨੀਆ 'ਤੇ ਕਿਸੇ ਦਾ ਰਾਜ ਕਿਉਂ ਹੋਵੇ। ਤੇਰੇ ਹਿੱਸੇ ਦੀ ਦੁਨੀਆ 'ਤੇ ਕਿਸੇ ਦਾ ਰਾਜ ਕਿਉਂ ਹੋਵੇ। ਸੁਖਵਿੰਦਰ ਅੰਮ੍ਰਿਤ ਡੂੰਘਾ ਲਿਖਦੀ ਹੈ। ਸਟਾਰ ਨਵਕਿਰਨ ਸਿੰਘ ਪੱਤੀ ਜੀ, ਤੁਹਾਡਾ ਸਵਾਗਤ ਹੈ, ਸਤਿ ਸ੍ਰੀ ਅਕਾਲ। ਸ਼ੁਕਰੀਆ ਗਿੱਲ ਸਾਹਿਬ, ਸਭ ਤੋਂ ਪਹਿਲਾਂ ਤੁਹਾਨੂੰ ਤੇ ਰੇਡੀਓ ਸ਼ੇਰੇ ਪੰਜਾਬ ਦੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਗਿੱਲ ਸਾਹਿਬ, ਅੱਜ ਪਿੰਡ ਪਹੁੰਚੇ ਹੋਏ, ਨਗਰ ਖੇੜੇ ਦਾ ਕੀ ਹਾਲ ਹੈ? ਬਹੁਤ ਵਧੀਆ ਗਿੱਲ ਸਾਹਿਬ, ਹਾਲ ਚਾਲ ਜੀ। ਸੋ ਅੱਜ ਪੰਜਾਬ ਬੰਦ ਰਿਹਾ ਔਰ ਵਧੀਆ ਨਗਰ ਖੇੜੇ ਦਾ ਹਾਲ ਚਾਲ, ਚਾਰੇ ਪਾਸੇ ਹੁਣ ਕਿਸਾਨ ਸੰਘਰਸ਼ ਦੀ ਹੂਕ ਪੈਂਦੀ ਹੈ ਔਰ ਪਿੰਡ ਦੇ ਵਿੱਚੋਂ ਵੀ ਚਾਰੇ ਪਾਸੇ ਇੱਕੋ ਹੀ ਆਵਾਜ਼ ਉੱਠਦੀ ਹੈ ਕਿ ਕਿਸਾਨ ਸੰਘਰਸ਼ ਹੈ ਜਿਹੜਾ ਉਹ ਜਿੱਤ ਵਾਲੇ ਪਾਸੇ ਨੂੰ ਵਧੇ ਜੀ। ਬੇਬੇ ਹੋਣੀ ਆ ਕੇ ਪੁੱਛਦੀਆਂ ਹੋਣਗੀਆਂ ਵੇ ਪੁੱਤ ਕਿਵੇਂ ਆ ਉੱਥੇ ਦਿੱਲੀ, ਨਾਲੇ ਸਿਰ ਪਲੋਸਦੀਆਂ ਨੇ, ਚੱਲ ਚੰਗਾ ਤੂੰ ਆ ਗਿਆ, ਨਾਲੇ ਜਵਾਕਾਂ ਨੂੰ ਮਿਲ ਜਾਏ ਛੁੱਟੀ ਆਇਆਂ ਨੂੰ, ਐਂ ਕਹਿੰਦੀਆਂ। ਸੋ ਭਾਰਤ ਬੰਦ ਨੂੰ ਰੂਪਮਾਨ ਕਰਿਓ ਜੀ, ਕਿ ਭਾਰਤ ਬੰਦ ਨੇ ਕੀ ਕੀਤਾ, ਕਿਵੇਂ ਬੰਦ ਹੋਇਆ? ਜਿੰਦੇ ਲਮਕਦੇ ਤਾਂ ਅਸੀਂ ਵੇਖੇ ਆ ਸਾਰੇ ਸ਼ਹਿਰਾਂ 'ਚ। ਫਰੀਦਕੋਟ ਦੇ ਇੱਕ ਕਟਾਰੀਆ ਜੀ ਨੇ ਵੀ ਕੱਲ੍ਹ ਫੋਟੋ ਪਾ ਕੇ ਕਿਹਾ, ਕਹਿੰਦਾ ਪੂਰਾ ਬੰਦ ਕਰੂੰ, ਉਹਦਾ ਸਟੋਰ ਸੀ, ਜਾਗਦੀ ਜ਼ਮੀਰ ਵਾਲੇ ਲੋਕ ਜਿਉਂਦੇ ਆ। ਅਤੇ ਇਹ ਭਾਰਤ ਬੰਦ ਨੂੰ ਸਮਝਾਇਓ ਹੁਣ ਲੋਕਾਂ ਨੂੰ ਕਿ ਕਿਸ ਤਰ੍ਹਾਂ ਰਿਹਾ। ਗਿੱਲ ਸਾਹਿਬ, ਬਹੁਤ ਵਧੀਆ ਰਿਹਾ ਭਾਰਤ ਬੰਦ। ਭਾਰਤ ਬੰਦ ਨੌਰਥ ਇੰਡੀਆ ਦੇ ਵਿੱਚ ਮੁਕੰਮਲ ਬੰਦ ਰਿਹਾ, ਪੰਜਾਬ ਦੇ ਵਿੱਚ ਪੱਤਾ ਨਹੀਂ ਹਿੱਲਿਆ, ਪੰਜਾਬ ਦੀਆਂ ਸੜਕਾਂ ਤੇ ਸੁੰਨ ਸਰਾਂ ਬਣੀ ਰਹੀ, ਪੰਜਾਬ ਦੇ ਬਾਜ਼ਾਰਾਂ ਦੇ ਵਿੱਚ ਚਾਹੇ ਉਹ ਭਾਜਪਾ ਆਗੂਆਂ ਦੀਆਂ ਦੁਕਾਨਾਂ ਸੀ, ਚਾਹੇ ਉਹ ਕਾਂਗਰਸੀਆਂ ਦੀਆਂ ਸੀ, ਵਪਾਰੀਆਂ ਦੀਆਂ ਸੀ, ਜਾਂ ਫਿਰ ਆੜਤੀਆਂ ਦੀਆਂ ਸੀ, ਚਾਰੇ ਪਾਸੇ ਦੁਕਾਨਾਂ ਬੰਦ ਰਹੀਆਂ। ਭਾਜਪਾ ਵਾਲੇ ਵੀ ਸਵੇਰੇ ਦੁਕਾਨਾਂ ਬੰਦ ਕਰ ਗਏ ਆਪਦੀਆਂ। ਸੋ ਹਾਲਤ ਇਹ ਰਹੀ ਗਿੱਲ ਸਾਹਿਬ ਕਿ ਪੰਜਾਬ ਦੀਆਂ ਸੜਕਾਂ ਦੇ ਉੱਤੇ ਚਾਰੇ ਬੰਨੇ ਸੁੰਨ ਸਰਾਂ ਜਿਹੜੀ ਉਹ ਪਸਰੀ ਰਹੀ, ਕਿਤੇ ਕੋਈ ਵਹੀਕਲ ਨਜ਼ਰ ਨਹੀਂ ਆਇਆ, ਕੋਈ ਦੁਕਾਨ ਖੁੱਲੀ ਨਜ਼ਰ ਨਹੀਂ ਆਈ। ਮੈਂ ਕਈ ਸ਼ਹਿਰਾਂ ਕਈ ਬਾਜ਼ਾਰਾਂ ਦੇ ਵਿੱਚ ਦੇਖਿਆ, ਪਿੰਡਾਂ 'ਚ ਘਰਾਂ 'ਚ ਜਿੰਦੇ ਲਮਕ ਰਹੇ ਸੀ। ਪਹਿਲੀ ਵਾਰ ਹੋਇਆ ਕਿ ਪੰਜਾਬ ਦੇ ਪਿੰਡ ਖਾਲੀ ਨਜ਼ਰ ਆਏ, ਕੁਛ ਤਾਂ ਦਿੱਲੀ ਚਲੇ ਗਏ, ਜਿਹੜੇ ਰਹਿੰਦੇ ਸੀ ਉਹ ਅੱਜ ਬਾਜ਼ਾਰ ਬੰਦ ਕਰਾਉਣ ਦੇ ਲਈ ਚਲੇ ਗਏ। ਪਿੰਡਾਂ 'ਚੋਂ ਬਜ਼ੁਰਗਾਂ ਦੀਆਂ, ਔਰਤਾਂ ਦੀਆਂ ਟਰਾਲੀਆਂ, ਬੱਸਾਂ ਭਰ ਕੇ ਜਿਹੜੀਆਂ ਉਹ ਸ਼ਹਿਰਾਂ ਦੇ ਵਿੱਚ ਗਈਆਂ ਔਰ ਜਾ ਕੇ ਉਹਨਾਂ ਨੇ ਹੋਕਾ ਦਿੱਤਾ ਕਿ ਭਾਈ ਦੁਕਾਨਾਂ ਬੰਦ ਕਰ ਲਓ। ਸੋ ਇਹ ਪਿੰਡਾਂ ਦੇ ਲੋਕ ਹੁਣ ਸ਼ਹਿਰਾਂ ਨੂੰ ਲਈ ਨਿਕਲੇ ਔਰ ਥਾਂ ਥਾਂ ਦੇ ਉੱਤੇ ਟੋਲ ਪਲਾਜ਼ਿਆਂ ਤੇ ਚੌਂਕਾਂ ਜਿਹੜੇ ਉਹ ਵੱਡੇ ਧਰਨੇ ਲੱਗੇ ਔਰ ਜਾਮ ਚੱਕਾ ਜਾਮ ਆ ਜਿਹੜਾ ਪੰਜਾਬ ਦੇ ਵਿੱਚ ਉਹ ਰਿਹਾ। ਇਸੇ ਤਰੀਕੇ ਦਾ ਹਾਲ ਹਰਿਆਣੇ ਦੇ ਵਿੱਚ ਸੀ, ਪੰਜਾਬ ਤੇ ਹਰਿਆਣੇ ਤੋਂ ਬਾਹਰ ਗਿੱਲ ਸਾਹਿਬ ਹਿਮਾਚਲ ਦੇ ਵਿੱਚ ਵੀ ਕਈ ਥਾਵਾਂ ਦੇ ਉੱਤੇ ਚੱਕੇ ਜਾਮ ਰਹੇ, ਬੰਦ ਦਾ ਅਸਰ ਦੇਖਣ ਨੂੰ ਮਿਲਿਆ। ਦਿੱਲੀ ਦੀਆਂ ਸੜਕਾਂ ਤੇ ਸੁੰਨ ਸਰਾਂ ਪਸਰੀ ਰਹੀ, ਦਿੱਲੀ ਦੇ ਵਿੱਚ ਬੰਦ ਦਾ ਵੱਡਾ ਅਸਰ ਜਿਹੜਾ ਦੇਖਣ ਨੂੰ ਮਿਲਿਆ। ਦਿੱਲੀ ਦੀਆਂ ਬਾਜ਼ਾਰ ਨੇ ਜਿਹੜੇ ਉਹ ਜ਼ਿਆਦਾਤਰ ਬੰਦ ਰਹੇ। ਇਸ ਤੋਂ ਇਲਾਵਾ ਉੱਤਰ ਪ੍ਰਦੇਸ਼ ਦੇ ਵਿੱਚ ਬੰਦ ਦਾ ਅਸਰ ਬਹੁਤ ਖੂਬ ਦੇਖਣ ਨੂੰ ਮਿਲਿਆ। ਸਭ ਤੋਂ ਵੱਧ ਅਸਰ ਜਿਹੜਾ ਨੌਰਥ ਇੰਡੀਆ ਦੇ ਨਾਲ ਨਾਲ ਉੜੀਸਾ ਦੇ ਵਿੱਚ ਜਿਹੜਾ ਦੇਖਣ ਨੂੰ ਮਿਲਿਆ, ਉੜੀਸਾ ਤੋਂ ਇਲਾਵਾ ਪੱਛਮੀ ਬੰਗਾਲ ਦੇ ਵਿੱਚ ਕਾਂਗਰਸ ਤੇ ਖੱਬੇ ਪੱਤੀਆਂ ਨੇ ਬੰਦ ਕਰਵਾਇਆ, ਕੇਰਲਾ ਦੇ ਵਿੱਚ ਕਾਫੀ ਹਿੱਸਾ ਬੰਦ ਰਿਹਾ, ਕਈ ਥਾਵਾਂ ਦੇ ਉੱਤੇ ਪੰਚਾਇਤੀ ਚੋਣਾਂ ਉੱਥੇ ਹੋ ਰਹੀਆਂ ਸੀ, ਜਿਸ ਕਰਕੇ ਉੱਥੇ ਚੋਣਾਂ ਵੀ ਜਿਹੜੀਆਂ ਉਹ ਠੰਡੇ ਮਾਹੌਲ ਦੇ ਵਿੱਚ ਨਜ਼ਰ ਆਈਆਂ। ਮਹਾਰਾਸ਼ਟਰ ਦੇ ਵਿੱਚ ਪਿਆਜ਼ ਜਿੱਥੇ ਪੈਦਾ ਹੁੰਦਾ ਉੱਥੇ ਬੰਦ ਦਾ ਜਿਹੜਾ ਅਸਰ ਆ ਉਹ ਦੇਖਣ ਨੂੰ ਮਿਲਿਆ। ਬਿਹਾਰ ਦੀਆਂ ਚੋਣਾਂ ਹੋ ਕੇ ਹਟੀਆਂ ਨੇ ਪਿੱਛੇ, ਜੇ ਭਾਜਪਾ ਨੇ ਚਾਹੇ ਸਰਕਾਰ ਬਣਾ ਲਈ ਪਰ ਬੰਦ ਉੱਥੇ ਵੀ ਬਹੁਤ ਸਫਲ ਹੋਇਆ। ਬਿਹਾਰ ਦੇ ਵਿੱਚ ਜਿਹੜਾ ਲਾਲੂ ਪ੍ਰਸ਼ਾਦ ਯਾਦਵ ਦਾ ਮੁੰਡਾ, ਇਸ ਤੋਂ ਇਲਾਵਾ
ਹੋਰ ਵਿਰੋਧੀ ਧਿਰਾਂ ਨੇ ਜਿਹੜੀਆਂ ਉਹ ਸਾਰੀਆਂ ਨੇ ਬੰਦ ਕਰਾਉਣ ਦੇ ਲਈ ਜ਼ੋਰ ਲਾਇਆ। ਅਖਿਲੇਸ਼ ਯਾਦਵ ਨੂੰ ਨਜ਼ਰਬੰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਔਰ ਉੱਤਰ ਪ੍ਰਦੇਸ਼ ਦੇ ਵਿੱਚ ਸਮਾਜਵਾਦੀ ਪਾਰਟੀ ਦੇ ਵਰਕਰ ਨੇ ਜਿਹੜੇ ਉਹ ਸੜਕਾਂ ਤੇ ਨਿਕਲੇ। ਉੱਧਰ ਕੇਜਰੀਵਾਲ ਕਹਿੰਦਾ ਮੈਨੂੰ ਨਜ਼ਰਬੰਦ ਕਰ ਲਿਆ ਗਿਆ, ਮੈਨੂੰ ਘਰੋਂ ਨੀ ਨਿਕਲਣ ਦਿੱਤਾ ਗਿਆ, ਹਾਲਾਂਕਿ ਪੁਲਿਸ ਨੇ ਸਾਰਾ ਕੁਛ ਡਿਨਾਈ ਕੀਤਾ। ਕੁੱਲ ਮਿਲਾ ਕੇ ਸਥਿਤੀ ਇਹ ਆ ਗਿੱਲ ਸਾਹਿਬ ਕਿ ਭਾਰਤ ਬੰਦ ਹੋਇਆ ਔਰ ਅਮਿਤ ਸ਼ਾਹ ਤੇ ਨਰਿੰਦਰ ਮੋਦੀ ਨੇ ਪੂਰਾ ਜ਼ੋਰ ਲਾਇਆ ਕਿ ਭਾਰਤ ਬੰਦ ਨਾ ਹੋਵੇ। ਖੇਤੀਬਾੜੀ ਮੰਤਰੀ ਨੇ ਬਿਆਨ ਦਿੱਤੇ ਤੇ ਭਾਰਤੀ ਜਨਤਾ ਪਾਰਟੀ ਦੇ ਰਾਜਾਂ ਦੇ ਵਿੱਚ ਵੀ ਬੰਦ ਦਾ ਅਸਰ ਜਿਹੜਾ ਉਹ ਦੇਖਣ ਨੂੰ ਮਿਲਿਆ। ਜੀ ਪ੍ਰਕਾਸ਼ ਸਿੰਘ ਬਾਦਲ ਉਹਨਾਂ ਨੂੰ ਚਿਤਵਣਾ ਬੜਾ ਔਖਾ ਹੈ, ਕਹਿੰਦੇ ਜਨਮ ਦਿਨ ਤੇ ਮੋਦੀ ਦਾ ਵਧਾਈ ਦਾ ਫੋਨ ਆ ਗਿਆ। ਬਿਲਕੁਲ ਗਿੱਲ ਸਾਹਿਬ, ਅੱਜ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦਾ ਜਨਮ ਦਿਨ ਹੈ, 93 ਸਾਲ ਦੀ ਉਮਰ ਹੋ ਗਈ ਔਰ ਅੱਜ ਉਹਨਾਂ ਦੇ ਜਨਮ ਦਿਨ ਦੇ ਉੱਤੇ ਨਰਿੰਦਰ ਮੋਦੀ ਦਾ ਫੋਨ ਆਇਆ ਬਾਦਲ ਨੂੰ। ਸੋ ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਆ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਚੋਂ ਬਾਹਰ ਆਇਆ, ਭਾਰਤੀ ਜਨਤਾ ਪਾਰਟੀ ਬਾਹਰ ਇਹਨਾਂ ਨੇ ਬਿਆਨ ਦਿੱਤੇ ਭਾਜਪਾ ਆਗੂਆਂ ਦੇ ਖਿਲਾਫ। ਉਸ ਤੋਂ ਬਾਅਦ ਕੇਂਦਰ ਨੇ ਬਿਕਰਮਜੀਤ ਮਜੀਠੀਆ ਦੀ ਜਿਹੜੀ ਜੈੱਡ ਪਲੱਸ ਰੱਖਿਆ ਸੀ ਉਹ ਵਾਪਸ ਲਈ। ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ ਹੁਣੇ ਹੁਣੇ ਖੇਤੀ ਕਾਨੂੰਨਾਂ ਤੋਂ ਜਿਹੜਾ ਉਹ ਨਾਰਾਜ਼ ਹੋ ਕੇ ਆਪਦਾ ਪਦਮ ਵਿਭੂਸ਼ਣ ਦਾ ਜਿਹੜਾ ਅਵਾਰਡ ਹੈ ਉਹ ਵਾਪਸ ਕਰਨ ਦਾ ਐਲਾਨ ਕੀਤਾ। ਲੇਕਿਨ ਫਿਰ ਵੀ ਅਜਿਹਾ ਕੀ ਹੋਇਆ ਕਿ ਨਰਿੰਦਰ ਮੋਦੀ ਨੂੰ ਫੋਨ ਕਰਨਾ ਪਿਆ ਪ੍ਰਕਾਸ਼ ਸਿੰਘ ਬਾਦਲ ਨੂੰ? ਗਿਲਫਾ ਮੈਨੂੰ ਇਉਂ ਲੱਗਦਾ ਗਾ ਕਿ ਨਰਿੰਦਰ ਮੋਦੀ ਨੂੰ ਕੋਈ ਬਹੁਤੀ ਖੁਸ਼ੀ ਨਹੀਂ ਹੋਈ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ ਜਨਮ ਦਿਨ ਦੀ। ਅਸਲ ਦੇ ਵਿੱਚ ਤਾਂ ਨਰਿੰਦਰ ਮੋਦੀ ਹੋਰੀ ਸਾਰੇ ਹੱਥ ਆ ਜਿਹੜੇ ਉਹ ਲੱਡੂ ਰੱਖਣੇ ਚਾਹੁੰਦੇ ਨੇ। ਉਹਨਾਂ ਲੱਗਦਾ ਜੇ ਕਿਸਾਨ ਅੰਦੋਲਨ ਸਾਡੇ ਹੱਥ ਵੱਸ ਨਾ ਰਿਹਾ ਤਾਂ ਉਹ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੂੰ ਵੀ ਜਿਹੜਾ ਉਹ ਪਲੋਸ ਕੇ ਰੱਖਣਾ ਚਾਹੁੰਦੇ ਨੇ। ਸੋ ਇਹ ਜਿਹੜਾ ਉਹਨੂੰ ਪ੍ਰਕਾਸ਼ ਸਿੰਘ ਬਾਦਲ ਨੂੰ ਫੋਨ ਕਰਨਾ ਜਨਮ ਦਿਨ ਦੀ ਵਧਾਈ ਦੇਣੀ ਉਹ ਕਿਤੇ ਨਾ ਕਿਤੇ ਇਉਂ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਅਸਲ ਚ ਬਾਦਲ ਨੂੰ ਨਹੀਂ ਬਲਕਿ ਕਿਸਾਨ ਅੰਦੋਲਨ ਨੂੰ ਜਿਹੜਾ ਉਹ ਇਸ ਰੂਪ ਦੇ ਵਿੱਚ ਦੇਖ ਰਹੀ ਹੈ ਕਿ ਕੱਲ ਨੂੰ ਆਪਾਂ ਇਹ ਮੋਰਚਾ ਵੀ ਜਿਹੜਾ ਉਹ ਖੋਲ ਕੇ ਰੱਖੋ, ਇਸ ਪਾਸੇ ਵੀ ਗੱਲਬਾਤ ਆ ਜਿਹੜੀ ਉਹ ਕੀਤੀ ਜਾ ਸਕਦੀ ਆ। ਜੀ ਅੱਛਾ ਜੀ, ਮੀਟਿੰਗ ਦੀਆਂ ਗੱਲਾਂ ਇੱਥੇ ਬੜੀਆਂ ਚੱਲ ਰਹੀਆਂ ਨੇ ਵੀ ਅਮਿਤ ਸ਼ਾਹ ਪਹਿਲਾਂ ਘਰੇ ਸੱਦਣ ਲੱਗਿਆ ਫਿਰ ਘਰੇ ਨਹੀਂ ਗਏ ਤੇ ਹੁਣ ਮੀਟਿੰਗ ਚੱਲ ਰਹੀ ਹੈ। ਕੰਨ ਤੁਹਾਡੇ ਵੱਲ ਨੇ, ਦਿਮਾਗ ਦੇ ਵਿੱਚ ਗੱਲ ਚੱਲ ਰਹੀ ਹੈ ਕਿ ਕੀ ਹੋਊਗਾ, 13 ਹੀ ਬੰਦੇ ਕਿਉਂ ਸੱਦੇ? ਗੱਲ ਇਹ ਹੈ ਜਾਂ ਜਿਹੜਾ ਵਿਰੋਧੀ ਧਿਰਾ, ਦੁਸ਼ਮਣ ਨਾ ਮੈਂ ਕਹਾਂ, ਜਿਹੜੀ ਵਿਰੋਧੀ ਧਿਰਾ ਉਹ ਜਦ ਸਾਮ ਦਾਮ ਦੰਡ ਭੇਦ 'ਤੇ ਚੱਲ ਰਹੀ ਆ, ਜਿਹਨਾਂ ਜਿਹੜਾ ਚਤਰ ਹੈ ਉਹਦੇ ਤੋਂ ਮਨ 'ਚ ਇਹੀ ਰਹਿੰਦਾ ਕਿਤੇ ਸਿੱਧੇ ਸਾਧੇ ਪਿੰਡਾਂ ਦੇ ਜਾਇਆਂ ਨੂੰ ਵੱਲ ਨਾ ਲੈਣ। ਸੋ ਇਹ ਹੁਣ ਮੀਟਿੰਗ ਬਾਰੇ ਦੱਸੋ ਕਿ ਮੀਟਿੰਗ 'ਚ 13 ਹੀ ਕਿਉਂ ਗਏ, ਕੀ ਹੋ ਰਿਹਾ, ਕਿੱਥੇ ਹੋ ਰਹੀ ਆ ਗੱਲ? ਜੀ ਗੱਲ ਸਾਹਿਬ, ਦੇਖੋ ਸਭ ਤੋਂ ਪਹਿਲੀ ਗੱਲ ਇਹ ਹੈਗੀ ਕਿ ਜਿਹੜੀ ਮੀਟਿੰਗ ਹੋ ਰਹੀ ਹੈ ਇਹ ਮੀਟਿੰਗ ਅਮਿਤ ਸ਼ਾਹ ਦੇ ਨਾਲ ਹੋ ਰਹੀ ਹੈ। ਇਸ ਵਕਤ ਮੀਟਿੰਗ ਹੈ ਜਿਹੜੀ ਉਹ ਲਗਾਤਾਰ ਜਾਰੀ ਹੈ। ਅਮਿਤ ਸ਼ਾਹ ਦੇ ਨਾਲ ਮੀਟਿੰਗ ਉਹ ਪਹਿਲਾਂ ਨਹੀਂ ਸੀ, ਇਹ ਕੋਈ ਪਲੈਨਡ ਮੀਟਿੰਗ ਨਹੀਂ ਹੈ, ਇਹ ਜਸਟ ਮੌਕੇ ਤੇ ਲਿਆ ਹੋਇਆ ਇੱਕ ਫੈਸਲਾ ਹੈਗਾ। ਦਰਅਸਲ ਇਹ ਹੈਗਾ ਕਿ ਮੀਟਿੰਗ ਕੱਲ ਨੂੰ ਹੋਣੀ ਹੈ ਖੇਤੀਬਾੜੀ ਮੰਤਰੀ ਨਾਲ, ਆਰਲੇ ਦੀ ਜਿਹੜੀ ਫਿਕਸ ਮੀਟਿੰਗ ਹੈ ਉਹ 9 ਦਸੰਬਰ ਦੀ ਹੈ। ਅੱਜ 8 ਦਸੰਬਰ ਨੂੰ ਭਾਰਤ ਬੰਦ ਸੀ, ਲੇਕਿਨ ਅੱਜ ਸਵੇਰੇ ਹੀ ਕਿਸਾਨ ਆਗੂ ਰਾਕੇਸ਼ ਟਕੈਤ, ਜਿਹੜਾ ਮਹਿੰਦਰ ਸਿੰਘ ਟਕੈਤ ਜਿਹੜਾ ਬਹੁਤ ਵੱਡਾ ਕਿਸਾਨ ਲੀਡਰ ਹੈ ਭਾਰਤ ਦਾ, ਉਹਦਾ ਮੁੰਡਾ ਹੈ, ਉਹਨੇ ਕਿਹਾ ਕਿ ਅਮਿਤ ਸ਼ਾਹ ਦਾ ਮੈਨੂੰ ਫੋਨ ਆਇਆ ਔਰ ਅਮਿਤ ਸ਼ਾਹ ਮੇਰੇ ਨਾਲ ਗੱਲਬਾਤ ਕਰਨੀ ਚਾਹੁੰਦਾ, ਮੈਨੂੰ ਮੀਟਿੰਗ ਦੇ ਲਈ ਬੁਲਾਇਆ। ਉਸ ਤੋਂ ਬਾਅਦ 500 ਕਿਸਾਨ ਜਥੇਬੰਦੀਆਂ ਨੂੰ ਮੀਟਿੰਗ ਦਾ ਸੱਦਾ ਆਇਆ, 500 ਨੇ ਫਿਰ ਆਪਦੇ ਚੋਂ 13 ਵਿਅਕਤੀ ਨੇ ਜਿਹੜੇ ਉਹ ਚੁਣੇ, ਉਹਦੇ ਚ ਗਿੱਲ ਸਾਹਿਬ 8 ਨੇ ਜਿਹੜੇ ਉਹ ਪੰਜਾਬ ਤੇ ਹਰਿਆਣਾ ਦੇ ਨੇ ਤੇ 5 ਆਗੂ ਬਾਹਰਲੇ ਨੇ। 8 ਆਗੂਆਂ ਦੇ ਵਿੱਚ ਜ਼ਿਆਦਾਤਰ ਜਿਹੜੇ ਉਹ ਡਾਕਟਰ ਦਰਸ਼ਨਪਾਲ ਇਸ ਮੀਟਿੰਗ ਦੇ ਵਿੱਚ ਹਾਜ਼ਰ ਨੇ, ਬਲਵੀਰ ਸਿੰਘ ਰਾਜੇਵਾਲ ਮੀਟਿੰਗ 'ਚ ਹਾਜ਼ਰ ਨੇ, ਬੂਟਾ ਸਿੰਘ ਬੁਰਜਗਿੱਲ ਇਸ ਮੀਟਿੰਗ 'ਚ ਹਾਜ਼ਰ ਨੇ, ਉਲਦੂ ਸਿੰਘ ਮਾਨਸਾ ਤੇ ਬੋਗ ਸਿੰਘ ਮਾਨਸਾ ਉਹ ਇਸ ਮੀਟਿੰਗ ਦਾ ਹਿੱਸਾ ਨੇ। ਇਸ ਤੋਂ ਇਲਾਵਾ ਜਗਮੇਰ ਸਿੰਘ ਲੱਖੋਵਾਲ ਦਾ ਮੁੰਡਾ ਹਰਿੰਦਰ ਸਿੰਘ ਲੱਖੋਵਾਲ ਇਸ ਮੀਟਿੰਗ ਦੇ ਵਿੱਚ ਹਾਜ਼ਰ ਹੈ। ਹਰਿਆਣਾ ਤੋਂ ਜਿਹੜਾ ਗੁਰਨਾਮ ਸਿੰਘ ਚਡੂਨੀ ਜਿਹੜਾ ਇੱਕ ਵੱਡਾ ਕਿਸਾਨ ਆਗੂ ਆ ਜਿਹਨਾਂ ਨੇ ਉਸਦੇ ਨਾਕੇ ਭੰਨੇ, ਉਹ ਇਸ ਮੀਟਿੰਗ 'ਚ ਹਾਜ਼ਰ ਹੈ। ਔਰ ਇਹ ਮੀਟਿੰਗ ਜਿਹੜੀ ਉਹ ਪਹਿਲਾਂ ਅਮਿਤ ਸ਼ਾਹ ਦੇ ਘਰੇ ਬੁਲਾਈ ਗਈ, ਲੇਕਿਨ ਕਿਸਾਨ ਆਗੂਆਂ ਨੇ ਜਵਾਬ ਦਿੱਤਾ ਵੀ ਅਸੀਂ ਉਹਦੇ ਘਰੇ ਨਹੀਂ ਜਾਵਾਂਗੇ। ਤਾਂ ਉਸ ਤੋਂ ਬਾਅਦ ਜਿਹੜਾ ਖੇਤੀਬਾੜੀ ਰਿਸਰਚ ਕੇਂਦਰ ਹੈਗਾ ਉੱਥੇ ਮੀਟਿੰਗ ਹੈ ਜਿਹੜੀ ਉਹ ਬੁਲਾਈ ਗਈ, ਉੱਥੇ ਅਮਿਤ ਸ਼ਾਹ ਦੇ ਨਾਲ ਮੀਟਿੰਗ ਸ਼ੁਰੂ ਹੋਈ। ਉਹਨੇ ਗਿੱਲ ਸਾਹਿਬ 1 ਮਿੰਟ ਪਹਿਲਾਂ ਜਸਟ ਮੀਟਿੰਗ ਹੈ ਜਿਹੜੀ ਉਹ ਖਤਮ ਹੋਈ ਹੈ। ਔਰ ਇਹ ਮੀਟਿੰਗ ਇਹਨੂੰ ਨਹੀਂ ਕਹਿ ਸਕਦੇ, ਮੀਡੀਆ ਨੇ ਕਿਹਾ ਔਰ ਜਿਹੜਾ ਨੈਸ਼ਨਲ ਮੀਡੀਆ ਭਾਰਤ ਉਹਨੇ ਕਿਹਾ ਮੀਟਿੰਗ ਹੈ, ਅਸਲ 'ਚ ਮੀਟਿੰਗ ਨਹੀਂ ਸੀ ਹੈ ਕੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਮੀਟਿੰਗ ਦੇ ਵਿੱਚ ਇਹ ਨਹੀਂ ਕਿ 13 ਆਗੂਆਂ ਨੂੰ ਸੱਦਿਆ ਗਿਆ, 500 ਜਥੇਬੰਦੀ ਨੂੰ ਸੱਦਿਆ ਗਿਆ, ਭਾਰਤੀ ਕਿਸਾਨ ਗਰਾਹਾਂ ਨੂੰ ਨਹੀਂ ਸੱਦਿਆ ਗਿਆ, ਇਕੱਲੀ ਗਰਾਹਾਂ ਜਥੇਬੰਦੀ ਤੋਂ ਬਿਨਾਂ 500 ਜਥੇਬੰਦੀਆਂ ਨੂੰ ਸੱਦਿਆ ਗਿਆ।
ਅਗਰਾਹਾਂ ਵਾਲਿਆਂ ਨੇ ਇਹ ਭਰਮ ਫਲਾਉਣ ਦੀ ਕੋਸ਼ਿਸ਼ ਕੀਤੀ ਕਿ ਕੁਛ ਕਿਸਾਨ ਆਗੂ ਗਏ ਨੇ, ਜਦਕਿ 500 ਕਿਸਾਨ ਆਗੂਆਂ ਨੇ ਆਪਦੇ ਚੋਂ 13 ਆਗੂ ਨੇ ਜਿਹੜੇ ਉਹ ਚੁਣੇ। ਔਰ ਮੀਟਿੰਗ ਕੱਲ ਨੂੰ ਹੋਣੀ ਹੈ, ਇਹ ਮੀਟਿੰਗ ਤੋਂ ਪਹਿਲਾਂ ਸਰਕਾਰ ਕੋਈ ਤਜਵੀਜ਼ ਦੇਣਾ ਚਾਹੁੰਦੀ ਸੀ ਕਿ ਅਸੀਂ ਤੁਹਾਨੂੰ ਇੱਕ ਤਜਵੀਜ਼ ਦੇਣਾ ਚਾਹੁੰਦੇ ਹਾਂ, ਤੁਸੀਂ ਉਸ ਤਜਵੀਜ਼ ਦੇ ਉੱਤੇ ਸੋਚੋ, ਫਿਰ ਕੱਲ ਨੂੰ ਮੀਟਿੰਗ ਹੋਊ। ਕਿਸਾਨ ਆਗੂ ਵੀ ਇਹ ਚਾਹੁੰਦੇ ਸੀ ਕਿ ਤੁਸੀਂ ਸਾਨੂੰ ਬੁਲਾਉਂਦੇ ਹੋ, 5-5, 6-6 ਘੰਟੇ ਬਿਠਾਉਂਦੇ ਹੋ, ਬਿਠਾ ਕੇ ਵੇਸਟੇਜ ਆਫ ਟਾਈਮ ਹੈ। ਔਰ ਲੋਕ ਵੀ ਸਾਨੂੰ ਕਹਿ ਰਹੇ ਨੇ ਕਿ ਜਦੋਂ ਮੁੱਦਾ ਕਾਕੇ ਕਾਨੂੰਨ ਵਾਪਸ ਹੋਣ ਤਾਂ ਫਿਰ 5-5, 6-6 ਘੰਟੇ ਡਿਸਕਸ਼ਨ ਦਾ ਕੀ ਮਤਲਬ। ਇਹ ਕਿਸਾਨ ਆਗੂਆਂ ਨੇ ਵੀ ਗੱਲ ਆ ਜਿਹੜੀ ਉਹ ਕੇਂਦਰ ਨੂੰ ਕਹੀ ਸੀ, ਜਿਹਦੇ ਚੋਂ ਕੇਂਦਰ ਨੇ ਸਿੱਟਾ ਕੱਢਿਆ ਕਿ ਕੁਛ ਜਾਣੇ ਆ ਜਾਓ, ਅਸੀਂ ਇੱਕ ਤਜਵੀਜ਼ ਦਿੰਦੇ ਹਾਂ, ਉਹ ਤਜਵੀਜ਼ ਲੈ ਜਾਓ, ਉਹ ਤਜਵੀਜ਼ ਦੇ ਉੱਤੇ ਕੱਲ ਨੂੰ ਜਿਹੜੀ ਆਪਾਂ ਗੱਲਬਾਤ ਆ ਉਹ ਕਰਾਂਗੇ। ਸੋ ਇਹ ਮੀਟਿੰਗ ਨਹੀਂ ਹੈ, ਨਾ ਹੀ ਇਹ ਕੋਈ ਰਸਮੀ ਜਿਹੜੀ ਮੀਟਿੰਗ ਹੈ, ਇਹ ਇੱਕ ਗੈਰ ਰਸਮੀ ਤਜਵੀਜ਼ ਲੈਣ ਕੁਛ ਵਿਅਕਤੀ ਗਏ, ਔਰ 13 ਵਿਅਕਤੀ ਮੈਂ ਕਹਿ ਸਕਦਾ ਕਿ ਤਜਵੀਜ਼ ਲੈਣ ਗਏ, ਔਰ ਤਜਵੀਜ਼ ਲੈ ਕੇ ਉਹ ਮਿਤ ਸ਼ਾਹ ਤੋਂ ਜਸਟ 1 ਮਿੰਟ ਪਹਿਲਾਂ ਮੀਟਿੰਗ ਖਤਮ ਹੋਈ ਹੈ, ਔਰ ਹੁਣ ਉਹ ਤਜਵੀਜ਼ ਲੈ ਕੇ ਆ ਰਹੇ ਨੇ। ਹੁਣ ਕਿਸਾਨਾਂ ਦੀ ਮੀਟਿੰਗ ਹੋਣੀ ਹੈ 500 ਜਥੇਬੰਦੀਆਂ ਦੀ ਇਸ ਮਸਲੇ ਤੇ, ਪੰਜਾਬ ਦੀਆਂ 31 ਜਥੇਬੰਦੀਆਂ ਦੀ ਮੀਟਿੰਗ ਹੋਣੀ ਹੈ ਇਸ ਮਸਲੇ ਦੇ ਉੱਤੇ ਕਿ ਕੇਂਦਰ ਨੇ ਕੀ ਤਜਵੀਜ਼ ਦਿੱਤੀ ਹੈ। ਸੋ ਉਸ ਤਜਵੀਜ਼ ਦੇ ਉੱਤੇ ਮੀਟਿੰਗ ਹੋਊ, ਫਿਰ ਉਹਦੇ ਚ ਤੈਅ ਹੋਊ ਕਿ ਕੱਲ ਨੂੰ ਜਾਣਾ ਕਿ ਨਹੀਂ ਜਾਣਾ, ਜੇ ਜਾਣਾ ਤਾਂ ਕੱਲ ਨੂੰ ਜਾ ਕੇ ਕੀ ਗੱਲ ਰੱਖਣੀ ਹੈ। ਸੋ ਇਹ ਕੋਈ ਰਸਮੀ ਮੀਟਿੰਗ ਨਹੀਂ ਹੈ, ਔਰ ਮੀਡੀਆ ਨੇ ਜਿਹੜਾ ਭਰਮ ਫੈਲਾਇਆ ਨੈਸ਼ਨਲ ਨੇ ਕਿ ਕੁਛ ਕਾਗੂਆਂ ਨੂੰ ਸੱਦ ਲਿਆ ਪਾੜਨ ਦੀ ਕੋਸ਼ਿਸ਼ ਹੈ, ਕੋਈ ਏਦਾਂ ਦੀ ਗੱਲ ਨਹੀਂ ਹੈ, ਨਾ ਕੋਈ ਕਿਸਾਨ ਸੰਘਰਸ਼ ਏਕਤਾ ਦੇ ਨਾਲ ਚੱਲ ਰਿਹਾ ਹੈਗਾ। ਜੇ ਇੱਕ ਜਥੇਬੰਦੀ ਕਹਿੰਦੀ ਹੈ ਤਾਂ ਇਹ ਇੱਕ ਜਥੇਬੰਦੀ ਦੇ ਕਹਿਣ ਦੇ ਨਾਲ ਕੋਈ ਪਾਟਕ ਪੈਣ ਵਾਲਾ ਨਹੀਂ ਜੀ। ਬਿਲਕੁਲ, ਇਹ ਇਸ ਦਾ ਬੜਾ ਰੇੜਕਾ ਚੀਜ਼ ਦਾ ਪਿਆ ਹੋਇਆ। ਅੱਛਾ, ਨਾਲ ਹੀ ਸਪੈਸ਼ਲ ਟਾਸਕ ਫੋਰਸ ਜਿਹੜਾ ਡਰੱਗਸ ਦੇ ਖਿਲਾਫ, ਹਰਪ੍ਰੀਤ ਸਿੱਧੂ ਆ ਜਿਹੜਾ IPS ਅਫਸਰ ਹੈ ਮੁਕਤਸਰ ਦਾ, ਅਤੇ ਦੋ ਮੇਰਾ ਖਿਆਲ ਉਹਦੀਆਂ ਮਾਸਟਰਸ ਨੇ, ਇੱਕ PhD ਉਹਨੇ ਕੀਤੀ ਆ, ਲਾਅ ਵੀ ਪੜ੍ਹਿਆ, ਇੰਗਲੈਂਡ ਪੜ੍ਹਿਆ, ਅਤੇ ਨਕਸਲ ਅੰਦੋਲਨ ਦੇ ਖਿਲਾਫ ਛੱਤੀਸਗੜ੍ਹ 'ਚ ਉਹਨੂੰ ਲਾਇਆ, ਪੈਟਰੀਓਟਿਜ਼ਮ ਸਿਰ 'ਤੇ ਚੜ੍ਹ ਕੇ ਦੇਸ਼ ਭਗਤੀ, ਅਤੇ ਉਸਨੂੰ ਉਹ ਨੇੜੇ ਅਮਰਿੰਦਰ ਦੇ ਉਸਨੂੰ ਸਮਝਦੇ ਸੀ, ਉਹਨੂੰ ਲੈ ਕੇ ਆਇਆ ਅਤੇ ਉਹਨੂੰ ਕਦੇ ਪਾਵਰਾਂ ਦੇ ਤੀਆਂ, ਪਾਵਰਾਂ ਛੱਡ ਤੀਆਂ। ਕਹਿੰਦੇ ਹੁਣ ਉਹ ਅਮਰੀਕਾ ਵੱਗ ਗਿਆ, ਬਈ ਪੜ੍ਹਨ ਗਿਆ, ਇਹਦਾ ਮਤਲਬ STF ਦਾ ਅੰਦਰੋਂ ਗੱਲ ਇਹ ਆ ਵੀ STF ਦਾ ਕੁਛ ਨਹੀਂ ਬਣਨਾ, ਕੋਈ ਕੇਸ ਨਹੀਂ, ਅਤੇ ਜਿਹੜੀਆਂ ਇਹਨਾਂ ਨੂੰ ਫੜ ਲਾਂਗੇ ਉਹਨਾਂ ਨੂੰ ਕਰ ਲਾਂਗੇ, ਸਭ ਗੱਲਾਂ ਨੇ। ਲੱਗਦਾ ਹੈਗਾ ਦੇਖੋ, ਕਿਉਂਕਿ ਕਿਸਾਨ ਅੰਦੋਲਨ ਦੇ ਵਿੱਚ ਬਹੁਤ ਸਾਰੀਆਂ ਛੋਟੀਆਂ ਖਬਰਾਂ ਨੇ ਜਿਹੜੀਆਂ ਉਹ ਦੱਬ ਰਹੀਆਂ ਨੇ, ਪਰ ਇਹ ਇੱਕ ਅਹਿਮ ਖਬਰ ਹੈ। ਤੁਸੀਂ ਇਹਦੇ ਵੱਲ ਧਿਆਨ ਦਵਾਇਆ ਕਿ ਕੈਪਟਨ ਅਮਰਿੰਦਰ ਸਿੰਘ ਨੇ ਜਿਹੜੀਆਂ 17 ਦੀਆਂ ਚੋਣਾਂ ਲੜੀਆਂ ਉਹ ਨਸ਼ਿਆਂ ਦੇ ਮੁੱਦੇ ਤੇ ਲੜੀਆਂ। ਗੁਟਕਾ ਸਾਹਿਬ ਹੱਥ 'ਚ ਫੜ ਕੇ ਸਹੁੰ ਖਾਧੀ ਕਿ ਪੰਜਾਬ 'ਚ 4 ਹਫ਼ਤਿਆਂ 'ਚ ਨਸ਼ਿਆਂ ਦਾ ਲੱਕ ਤੋੜ ਨੂੰ। ਕੈਪਟਨ ਅਮਰਿੰਦਰ ਸਿੰਘ ਨੇ ਰਾਜਗੱਦੀ ਸੰਭਾਲੀ, ਸ਼ਰਾਬ ਨਕਲੀ ਪੀਣ ਦੇ ਨਾਲ ਆਪਾਂ ਦੇਖਿਆ ਸੈਂਕੜੇ ਮੌਤਾਂ ਜਿਹੜੀਆਂ ਉਹ ਹੋਈਆਂ। ਉਸ ਤੋਂ ਇਲਾਵਾ ਪੰਜਾਬ ਦੇ ਵਿੱਚ ਨਸ਼ੇ ਰੋਕਣ ਦਾ ਨਾਂ ਨਹੀਂ ਲੈ ਰਹੇ, ਸਪੈਸ਼ਲ ਟਾਸਕ ਫੋਰਸ ਬਣਾਈ ਗਈ, ਹਰਪ੍ਰੀਤ ਸਿੱਧੂ ਨੇ ਇਹਦਾ ਮੁਖੀ ਲਾਇਆ ਗਿਆ, ਇੱਕ ਇੰਸਪੈਕਟਰ ਨੂੰ ਇਸ ਮਸਲੇ 'ਚ ਗ੍ਰਿਫਤਾਰ ਕੀਤਾ ਗਿਆ। ਜਦੋਂ ਮੋਗੇ ਵਾਲੇ SSP ਤੱਕ ਗੱਲ ਪਹੁੰਚੀ, IPS ਅਫਸਰਾਂ ਤੱਕ ਜਿਹੜਾ ਉਹ ਪਗਲਣ ਲੱਗੇ ਇਸ ਕਹਾਣੀ ਦੇ ਵਿੱਚ ਕਿ ਇਹ ਨਸ਼ਿਆਂ ਦੇ ਮਾਮਲੇ 'ਚ ਇਨਵੋਲਵ ਨੇ, ਉੱਥੇ ਹੀ ਜਾਂਚ ਰੋਕਤੀ। ਉਸ ਤੋਂ ਬਾਅਦ ਹਰਪ੍ਰੀਤ ਸਿੱਧੂ ਦੀ ਟ੍ਰਾਂਸਫਰ ਹੋਈ, ਫਿਰ ਲੋਕਾਂ ਦਾ ਦਬਾਅ ਪਿਆ, ਹਰਪ੍ਰੀਤ ਸਿੱਧੂ ਨੂੰ ਫਿਰ STF ਦੇ ਵਿੱਚ ਲਿਆਂਦਾ ਗਿਆ, ਫਿਰ 1-2 ਗ੍ਰਿਫਤਾਰੀਆਂ ਹੋਈਆਂ, ਫਿਰ ਕੁਛ NDPS ਦੇ ਐਕਟ ਦੇ ਕੇਸ ਜਿਹੜੇ ਉਹ ਬਣਾਏ ਗਏ। ਲੇਕਿਨ ਹੁਣ ਫਿਰ ਇਹ ਮਸਲਾ ਗਾ ਜਿਹੜਾ ਉਹ ਠੰਡੇ ਬਸਤੇ 'ਚ ਪੈਂਦਾ ਨਜ਼ਰ ਆ ਰਿਹਾ। ਪਤਾ ਇਹ ਲੱਗਿਆ ਗਾ ਕਿ ਅਡੀਸ਼ਨਲ DGP ਰੈਂਕ ਦੇ ਅਧਿਕਾਰੀ ਹਰਪ੍ਰੀਤ ਸਿੰਘ ਸਿੱਧੂ ਇਸ ਵਕਤ ਅਮਰੀਕਾ ਚਲੇ ਗਏ ਨੇ। ਅਮਰੀਕਾ ਦੇ ਵਿੱਚ ਪਤਾ ਲੱਗਿਆ ਕਿ ਉਹ ਪੜ੍ਹਾਈ ਕਰਨ ਦੇ ਲਈ ਗਏ ਨੇ, ਛੁੱਟੀ ਉਹਨਾਂ ਨੇ ਲਈ ਹੈ 20 June 2021 ਤੱਕ। ਉਹ ਕਹਿ ਕੇ ਗਏ ਨੇ ਉਹ ਵੱਧ ਵੀ ਸਕਦਾ ਉੱਥੇ ਉਹਨਾਂ ਦਾ ਰਹਿਣਾ, ਔਰ ਵਰਜੀਨੀਆ ਦੇ ਵਿੱਚ ਇਸ ਵਕਤ ਉਹ ਪੜ੍ਹਾਈ ਦੇ ਲਈ ਗਏ ਨੇ। ਸੋ ਸਿੱਧੇ ਤੌਰ ਦੇ ਉੱਤੇ ਮੈਂ ਇਹੀ ਕਹੂੰਗਾ ਕਿ STF ਦਾ ਭੋਗ ਪੈਂਦਾ ਨਜ਼ਰ ਆ ਰਿਹਾ ਹੈ। ਸਿੱਧੇ ਤੌਰ ਦੇ ਉੱਤੇ ਨਸ਼ਿਆਂ ਦੇ ਮਾਮਲੇ ਦੇ ਵਿੱਚ ਜਿਹੜੀ ਹੁਣ ਤੱਕ ਦੀ ਹਰਪ੍ਰੀਤ ਸਿੰਘ ਸਿੱਧੂ ਹੋਰਾਂ ਦੇ ਨਾਲ ਜੁੜ ਕੇ ਕਈ ਅਫਸਰਾਂ ਨੇ ਕੰਮ ਕੀਤਾ ਸੀ, ਨਸ਼ਿਆਂ ਦੇ ਮਾਮਲੇ ਜਿਹੜੇ ਕੁਛ ਚਿਹਰੇ ਅੰਕਿਤ ਕੀਤੇ ਗਏ ਸੀ, ਚਿੰਨਿਤ ਕੀਤੇ ਗਏ ਸੀ, ਕੁਛ ਭੇਟਾਂ, ਉਹ ਹੁਣ ਸਾਰਾ ਕੁਛ ਆ ਜਿਹੜਾ ਉਹ ਬਚਦੇ ਨਜ਼ਰ ਆਉਣਗੇ। ਸੋ ਇਹਦੇ ਤੋਂ ਇਉਂ ਲੱਗਦਾ ਗਾ ਕਿ ਕੋਈ ਵਿਅਕਤੀ ਜਦੋਂ ਕਿਸੇ ਕੰਮ ਨੂੰ ਵਿਚਾਲੇ ਛੱਡ ਕੇ ਪੜ੍ਹਾਈ ਕਰਨ ਦੇ ਨਾਂ ਦੇ ਉੱਤੇ ਵਿਦੇਸ਼ ਚਲਿਆ ਜਾਵੇ, ਤਾਂ ਇਹ ਵੀ ਹੋ ਸਕਦਾ ਗਿੱਲ ਸਾਹਿਬ ਕਿ ਜੋ ਹਰਪ੍ਰੀਤ ਸਿੱਧੂ ਚਾਹੁੰਦਾ ਸੀ ਉਨੀ ਪਾਵਰ ਉਹਨੂੰ ਨਹੀਂ ਮਿਲੀ। ਇਹ ਵੀ ਹੋ ਸਕਦਾ ਕਿ ਇਸ ਕੇਸ ਦੇ ਵਿੱਚ ਕੁਛ ਲੋਕ ਫਸਦੇ ਹੋਣ ਜਿਸ ਤੋਂ ਅੱਕ ਕੇ ਉਹ ਚਲਿਆ ਗਿਆ ਹੋਵੇ। ਇਹ ਵੀ ਹੋ ਸਕਦਾ ਕਿ ਸਰਕਾਰ ਨੇ ਉਹਨੂੰ ਭੇਜਿਆ ਹੋਵੇ ਕਿ ਕੁਛ ਸਮਾਂ ਤੂੰ ਭਾਈ ਟਲ ਜਾ, ਉਦੋਂ ਤੱਕ ਅਗਲੀਆਂ ਚੋਣਾਂ ਆਉਣਗੀਆਂ, ਉਦੋਂ ਤੱਕ ਸਰਕਾਰ ਦਾ ਕਾਰਜਕਾਲ ਪੂਰਾ ਹੋ ਜਾਵੇਗਾ। ਜੀ ਗਿੱਲ ਸਾਹਿਬ,
ਬਿਲਕੁਲ ਇਸ ਤਰ੍ਹਾਂ ਹੀ ਹੈ। ਸਾਡੇ ਇੱਥੇ ਪੋਲੀਟੀਸ਼ੀਅਨ ਜਦ ਲੱਗੇ ਵੀ ਹੁਣ ਅਸੀਂ ਬਾਹਰ ਜਾਣਾ, ਫਿਰ ਉਹ ਕਹਿੰਦੇ ਨੇ ਅਸੀਂ ਪਰਿਵਾਰ ਨਾਲ ਸਮਾਂ ਬਤੀਤ ਕਰਨਾ। ਸੋ ਇਹ ਇੱਕ ਇਹ ਦੱਸਿਓ ਕਿ ਅੰਮ੍ਰਿਤਸਰ ਸਾਹਿਬ 'ਚ ਭਾਜਪਾ ਦੇ ਦਫ਼ਤਰ ਦਾ ਭੂਮੀ ਪੂਜਨ ਹੋਣ ਲੱਗਿਆ ਸੀ ਅਤੇ ਫਿਰ ਕਿਸਾਨ ਉੱਥੇ ਵੀ ਜਾ ਵੜੇ। ਬਿਲਕੁਲ ਗੱਲ ਸਾਹਿਬ, ਭਾਰਤੀ ਜਨਤਾ ਪਾਰਟੀ ਦਾ ਤਾਂ ਕਿਸਾਨਾਂ ਨੂੰ ਪਤਾ ਲੱਗ ਜਾਏ ਨਾ ਵੀ ਆਹ ਆਗੂ ਲੰਘ ਗਿਆ ਪੰਜਾਬ ਦੇ ਪਲਾਨੇ ਸ਼ਹਿਰ 'ਚ ਵੀ, ਕਿਸਾਨ ਪਿੱਛੇ ਚਲੇ ਜਾਂਦੇ ਨੇ ਝੰਡੇ ਲੈ ਕੇ, ਲੋਕ ਆਪ ਮੁਹਾਰੇ ਨੌਜਵਾਨ ਭੱਜ ਲੈਂਦੇ ਨੇ ਵੀ ਹੋ ਗਿਆ ਹੋ ਗਿਆ, ਔਰ ਡਲੇ ਪੈਂਦੇ ਨੇ ਇਹਨਾਂ ਦੇ ਪੰਜਾਬ ਦੇ ਪਿੰਡਾਂ 'ਚ। ਲੇਕਿਨ ਇਹਨਾਂ ਨੂੰ ਵੀ ਗੱਲ ਸਾਹਿਬ ਸਮਝ ਨਹੀਂ ਆਈ ਵੀ ਪੰਜਾਬ 'ਚ ਹਾਲਤ ਤਾਂ ਕੀ ਬਣੀ ਪਈ ਆ, ਇਹ ਅੰਮ੍ਰਿਤਸਰ ਦੇ ਵਿੱਚ ਆਪਦੇ ਦਫ਼ਤਰ ਦਾ ਭੂਮੀ ਪੂਜਨ ਕਰਨ ਲੱਗ ਗਏ। ਔਰ ਜਿਉਂ ਹੀ ਅੰਮ੍ਰਿਤਸਰ ਦੇ ਵਿੱਚ ਕਿਸਾਨਾਂ ਨੂੰ ਪਤਾ ਲੱਗਿਆ ਕਿ ਭਾਰਤੀ ਜਨਤਾ ਪਾਰਟੀ ਵਾਲੇ ਦਫ਼ਤਰ ਦਾ ਭੂਮੀ ਪੂਜਨ ਕਰਨ ਲੱਗ ਗਏ, ਭਾਜਪਾ ਆਗੂਆਂ ਨੇ ਕਾਹਲੀ ਕਾਹਲੀ 'ਚ ਪ੍ਰੋਗਰਾਮ ਨਿਬੇੜਨਾ ਚਾਹਿਆ, ਲੇਕਿਨ ਕਿਸਾਨ ਪਹਿਲਾਂ ਹੀ ਜਾ ਪਹੁੰਚੇ, ਕਾਹਲੀ ਕਾਹਲੀ ਦੇ ਵਿੱਚ ਹੀ ਕਿਸਾਨ ਜਾ ਵੜੇ, ਜਾ ਕੇ ਨਾਅਰੇਬਾਜ਼ੀ ਸ਼ੁਰੂ ਕਰਤੀ ਚਾਰੇ ਪਾਸੇ, ਔਰ ਘੇਰ ਕੇ ਨਾਅਰੇਬਾਜ਼ੀ ਕੀਤੀ, ਜਿਉਂ ਹੀ ਵਧਣ ਲੱਗੇ ਪੁਲਿਸ ਨੇ ਘੇਰਾ ਪਾ ਲਿਆ, ਪੁਲਿਸ ਆਸੇ ਪਾਸੇ ਹੋ ਗਈ। ਔਰ ਭਾਰਤੀ ਜਨਤਾ ਪਾਰਟੀ ਦਾ ਉਸ ਸਮੇਂ ਰਾਜ ਸਭਾ ਮੈਂਬਰ ਸ਼ਵੇਤ ਮਲਕ, ਸਾਬਕਾ ਮੰਤਰੀ ਅਨਿਲ ਜੋਸ਼ੀ, ਬੀਜੇਪੀ ਦਾ ਜ਼ਿਲ੍ਹਾ ਪ੍ਰਧਾਨ ਸੁਰੇਸ਼ ਮਹਾਜਨ ਤੇ ਹੋਰ ਕਈ ਕਾਰਕੁਨ ਹਾਜ਼ਰ ਸੀ। ਉਹਨਾਂ ਨੇ ਖਿਸਕਣਾ ਚਾਹਿਆ, ਕਿਸਾਨਾਂ ਨੇ ਫਿਰ ਘੇਰ ਕੇ ਨਾਅਰੇਬਾਜ਼ੀ ਸ਼ੁਰੂ ਕਰਤੀ, ਸ਼ਵੇਤ ਮਲਕ ਨੂੰ ਘੇਰ ਲਿਆ। ਸ਼ਵੇਤ ਮਲਕ ਕਹਿੰਦਾ ਜੀ ਇਹ ਤਾਂ ਪ੍ਰੋਗਰਾਮ ਸਾਡਾ ਪਹਿਲਾਂ ਹੀ ਨਿਰਧਾਰਤ ਸੀ, ਕਿਸਾਨ ਸਾਡੇ ਭਰਾ ਨੇ, ਮਸਲਾ ਤਰਜੀਹੀ ਹੈ, ਕੇਂਦਰ ਯਤਨਸ਼ੀਲ ਹੈ, ਲੇਕਿਨ ਕਿਸਾਨਾਂ ਨੇ ਅਜਿਹੀ ਨਾਅਰੇਬਾਜ਼ੀ ਕੀਤੀ, ਗੱਲ ਸਾਹਿਬ ਉੱਥੋਂ ਖਦੇੜ ਤੇ, ਔਰ ਬੀਜੇਪੀ ਵਾਲਿਆਂ ਨੂੰ ਭਾਜਪਾ ਨੂੰ ਰਾਹ ਨਹੀਂ ਸਹਾਇਆ। ਉਹ ਇਹ ਜਿਹੜੀ ਹਾਲਤ ਬਣੀ ਹੋਈ ਹੈ ਕਿ ਭਾਰਤੀ ਜਨਤਾ ਪਾਰਟੀ ਦੀਆਂ ਜੜਾਂ ਨਹੀਂ ਲੱਗ ਰਹੀਆਂ ਪੰਜਾਬ 'ਚ, ਪੰਜਾਬ 'ਚ ਇਹਨਾਂ ਨੂੰ ਜਿੱਧਰ ਵੀ ਕਿਸਾਨ ਦੇਖਦੇ ਨੇ ਉੱਥੇ ਨਾਅਰੇਬਾਜ਼ੀ ਸ਼ੁਰੂ ਕਰ ਦਿੰਦੇ ਨੇ। ਐਵੇਂ ਨੀ ਪ੍ਰਕਾਸ਼ ਸਿੰਘ ਬਾਦਲ ਨੂੰ ਨਰਿੰਦਰ ਮੋਦੀ ਨੇ ਫੋਨ ਕੀਤਾ। ਸੋ ਇਹ ਲੋਕ ਨੇ ਜਿਹੜੇ ਅਸਲ ਦੇ ਵਿੱਚ ਗੱਲ ਸਾਹਿਬ ਸਿਰਫ ਤੇ ਸਿਰਫ ਆਈ ਟੀ ਸੈੱਲ ਬਿਠਾ ਕੇ ਸੋਸ਼ਲ ਮੀਡੀਆ ਦੇ ਉੱਤੇ ਭਰਮ ਫੈਲਾ ਸਕਦੇ ਨੇ, ਪੰਜਾਬ ਦੀਆਂ ਜਿਹੜੀਆਂ ਜੜਾਂ ਨੇ ਉਹਦੇ 'ਚ ਕੰਮ ਨੀ ਕਰ ਸਕਦੇ। ਪ੍ਰਿਯੰਕਾ ਚੋਪੜਾ ਉਹਦੇ ਖਿਲਾਫ਼ ਆਈ ਟੀ ਸੈੱਲ ਵਾਲੇ ਪੈ ਗਏ, ਔਰ ਉਹਦੇ ਮਗਰ ਤੋਏ ਤੋਏ ਕਰਕੇ ਭਾਰਤੀ ਜਨਤਾ ਪਾਰਟੀ ਦੇ ਜਿਹੜਾ ਆਈ ਟੀ ਸੈੱਲ ਹੈ ਉਹਨਾਂ ਨੇ ਬਹੁਤ ਟ੍ਰੋਲਿੰਗ ਕੀਤੀ ਹੈ ਪ੍ਰਿਯੰਕਾ ਚੋਪੜਾ ਦੀ, ਸੋਨਮ ਕਪੂਰ ਬੋਲੀ ਆ, ਹੋਰ ਜਿਹੜਾ ਜਿਹੜਾ ਵੀ ਬੋਲਦਾ ਹੈ ਸੋਸ਼ਲ ਮੀਡੀਆ ਦੇ ਉੱਤੇ ਉਸ ਨੂੰ ਘੇਰਨ ਦਾ ਆਈ ਟੀ ਸੈੱਲ ਵਾਲੇ ਯਤਨ ਕਰਦੇ ਨੇ, ਪਰ ਪੰਜਾਬ ਦੇ ਪਿੰਡਾਂ 'ਚ ਲੋਕ ਇਹਨਾਂ ਨੂੰ ਘੇਰ ਰਹੇ ਨੇ। ਜੀ ਜ਼ਿਲ੍ਹਾ ਪ੍ਰਧਾਨ ਕਿਹੜਾ ਭਾਜਪਾ ਦਾ ਕਹਿੰਦਾ ਮੈਂ ਛੱਡ ਦੂੰ ਜੇ ਨਹੀਂ ਗੱਲ ਮੰਨਦੇ, ਕਿਸਾਨਾਂ ਵਾਲਾ ਮਸਲਾ ਜੇ ਹੱਲ ਨਹੀਂ ਕਰਦੇ, ਵਿਜੇ ਸਿੰਗਲਾ ਕਿੱਥੇ ਦੇ ਪ੍ਰਧਾਨ ਨੇ? ਗੱਲ ਸਾਹਿਬ ਭਾਰਤੀ ਜਨਤਾ ਪਾਰਟੀ ਨੂੰ ਤਾਂ ਚਾਰੇ ਪਾਸਿਓਂ ਜਿਹੜੇ ਉਹ ਲੋਕ ਛੱਡ ਛੱਡ ਜਾ ਰਹੇ ਨੇ, ਬੀਜੇਪੀ ਦੇ ਕਹਿੰਦੇ ਕਹਾਉਂਦੇ ਆਗੂ ਨੇ ਜਿਹੜੇ ਉਹ ਬੀਜੇਪੀ ਨੂੰ ਛੱਡ ਕੇ ਚਲੇ ਗਏ। ਕਿਸਾਨ ਵਿੰਗ ਦਾ ਜਿਹੜਾ ਇਹਨਾਂ ਨੇ ਆਗੂ ਬਣਾਇਆ ਸੀ, ਪੰਜਾਬ ਦਾ ਇੰਚਾਰਜ ਬਣਾਇਆ ਸੀ, ਉਹ ਛੱਡ ਕੇ ਕਿਸਾਨਾਂ ਦੇ ਧਰਨੇ 'ਚ ਆ ਬੈਠਿਆ। ਹੁਣ ਭਾਰਤੀ ਜਨਤਾ ਪਾਰਟੀ ਦਾ ਭਵਾਨੀਗੜ੍ਹ ਮੰਡਲ ਦਾ ਪ੍ਰਧਾਨ ਹੈ ਵਿਜੇ ਕੁਮਾਰ ਸਿੰਗਲਾ। ਵਿਜੇ ਕੁਮਾਰ ਸਿੰਗਲਾ ਨੇ ਅੱਜ ਐਲਾਨ ਕਰਤਾ, ਉਹ ਕਹਿੰਦਾ ਕੱਲ੍ਹ ਨੂੰ 9 ਦਸੰਬਰ ਨੂੰ ਕੇਂਦਰੀ ਮੰਤਰੀਆਂ ਦੇ ਨਾਲ ਕਿਸਾਨਾਂ ਦੀ ਹੋਣੀ ਹੈ ਮੀਟਿੰਗ। ਜੇ ਤਾਂ ਕਹਿੰਦਾ ਇਹਨਾਂ ਨੇ ਮਸਲਾ ਕਰਤਾ ਕਰਤਾ, ਨਹੀਂ ਕੱਲ ਨੂੰ 9 ਦਸੰਬਰ ਨੂੰ ਮੀਟਿੰਗ ਤੋਂ ਬਾਅਦ ਮੈਂ ਲਿਖ ਕੇ ਅਸਤੀਫਾ ਦੇਊਂ ਕਿਸਾਨ ਧਰਨੇ 'ਚ ਸ਼ਾਮਿਲ। ਔਰ ਉਹ ਕਹਿੰਦਾ ਪੰਜਾਬ ਦੇ ਆੜ੍ਹਤੀਏ, ਵਪਾਰੀ, ਦੁਕਾਨਦਾਰ ਸਾਰੇ ਇਸ ਮਸਲੇ 'ਚ ਕਿਸਾਨਾਂ ਦੇ ਨਾਲ ਖੜੇ ਆ, ਔਰ ਬੀਜੇਪੀ ਦੇ ਵਿੱਚੋਂ ਕਹਿੰਦਾ ਮੈਂ ਇਕੱਲਾ ਹੀ ਨੀ, ਹੋਰ ਬਹੁਤ ਸਾਰੇ ਅਸਤੀਫਿਆਂ ਦੀ ਝੜੀ ਲਾ ਦਿਆਂਗੇ ਜੇ ਕੱਲ ਨੂੰ ਦੀ ਮੀਟਿੰਗ ਦੇ ਵਿੱਚ ਮਸਲਾ ਹੱਲ ਨਾ ਹੋਇਆ। ਉਹ ਅੱਜ ਤਜਵੀਜ਼ ਭੇਜੀ ਹੈ, ਤਜਵੀਜ਼ ਦੇ ਵਿੱਚ ਗੱਲ ਸਾਹਿਬ 6ਵੇਂ ਦੌਰ ਦੀ ਕੱਲ ਨੂੰ ਮੀਟਿੰਗ ਹੈ ਜਿਹੜੀ ਉਹ ਹੋਣੀ ਹੈ, ਅੱਜ ਇਹ ਆਫੀਸ਼ੀਅਲ ਮੀਟਿੰਗ ਨਹੀਂ ਸੀ। ਔਰ ਸਾਡੇ ਸਰੋਤਿਆਂ ਨੂੰ ਮੈਂ ਇਹ ਦੱਸਣਾ ਚਾਹੁੰਦਾ ਕਿ 500 ਜਥੇਬੰਦੀਆਂ ਨੇ 13 ਨੁਮਾਇੰਦੇ ਭੇਜੇ ਸੀ, ਜਿਨ੍ਹਾਂ ਦੀ ਇਸ ਵਕਤ ਅਮਿਤ ਸ਼ਾਹ ਦੇ ਨਾਲ ਮੀਟਿੰਗ ਹੈ ਜਿਹੜੀ ਉਹ ਖਤਮ ਹੋ ਚੁੱਕੀ ਹੈ, ਔਰ ਸਰਕਾਰ ਤਜਵੀਜ਼ਾਂ ਜਿਹੜੀਆਂ ਲਿਆ ਰਹੀ ਹੈ ਅਜੇ ਤੱਕ, ਕਿਉਂਕਿ ਜਸਟ 4-5 ਮਿੰਟ ਹੋਏ ਨੇ ਮੀਟਿੰਗ ਖਤਮ ਹੋਈ ਨੂੰ, ਪਰ ਜਦੋਂ ਤੱਕ ਮੈਨੂੰ ਆਲਰੇਡੀ ਲੱਗਦਾ ਕਿ ਸਰਕਾਰ ਜਿਹੜੀਆਂ ਤਜਵੀਜ਼ਾਂ ਲਿਆ ਸਕਦੀ ਹੈ ਕਿ ਇੱਕ ਕਾਨੂੰਨ ਵਾਪਸ ਲੈ ਲੈਂਦੇ ਹਾਂ, ਸੋਚ ਸੋਧਾਂ ਕਰ ਲੈਂਦੇ ਹਾਂ, ਜਾਂ ਬਾਕੀ ਸਾਰੇ ਕਾਨੂੰਨਾਂ 'ਚ ਸੋਧਾਂ ਕਰ ਲੈਂਦੇ ਹਾਂ, MSP ਦੇ ਦਿੰਦੇ ਹਾਂ, ਕੋਰਟ ਜਾਣ ਦਾ ਅਧਿਕਾਰ ਦੇ ਦਿੰਦੇ ਹਾਂ, ਜਿਵੇਂ ਤੁਸੀਂ ਕਹਿੰਦੇ ਉਵੇਂ ਕਰ ਲੈਂਦੇ ਹਾਂ, ਪਰ ਕਾਨੂੰਨ ਵਾਪਸ ਲੈਣ ਦਾ ਅਜੇ ਸਰਕਾਰ ਦੀ ਰਣਨੀਤੀ ਜਿਹੜੀ ਉਹ ਨਜ਼ਰ ਨਹੀਂ ਆ ਰਹੀ। ਇਹ ਤਜਵੀਜ਼ ਭੇਜੀ ਹੋ ਸਕਦੀ ਆ, ਕੀ ਭੇਜਿਆ ਬਹੁਤ ਜਲਦ ਆਪਾਂ ਨੂੰ ਪਤਾ ਲੱਗੂਗਾ, ਲੇਕਿਨ ਫਿਲਹਾਲ ਇਹ ਤਜਵੀਜ਼ ਭੇਜੀ ਹੋ ਸਕਦੀ ਹੈ, ਪਰ ਕਿਸਾਨਾਂ ਨੇ ਉਹ ਰਿਜੈਕਟ ਕੀਤਾ ਗਾ ਔਰ ਰਿਜੈਕਟ ਕਰਨਗੇ, ਔਰ ਇਸ ਤੋਂ ਬਾਅਦ ਕਿਸਾਨ ਆਗੂਆਂ ਦੀ ਮੀਟਿੰਗ ਹੋਣੀ ਹੈ। ਸੋ ਬੀਜੇਪੀ ਦੇ ਪ੍ਰੈਸ਼ਰ ਅੰਦਰੋਂ ਵੀ ਬਹੁਤ ਪੈ ਰਿਹਾ, ਜਿਹੜੀ ਇਹ ਝੜੀਆਂ ਲੱਗ ਰਹੀਆਂ ਨਾ ਅਸਤੀਫਿਆਂ ਦੀ, ਜਿਵੇਂ ਮੰਡਲ ਪ੍ਰਧਾਨ ਵਿਜੇ ਸਿੰਗਲਾ ਨੇ ਕਹਿਤਾ ਅਸਤੀਫਾ ਦੇ ਦੂੰ, ਬਹੁਤ ਸਾਰੇ ਆਗੂ ਅਸਤੀਫਾ ਦੇ ਚੁੱਕੇ ਨੇ, ਬੀਜੇਪੀ ਦੇ ਅੰਦਰ ਜਿਹੜਾ ਨਰਿੰਦਰ ਮੋਦੀ ਵਿਰੋਧੀ ਖੇਮਾ ਗਾ ਉਹਨਾਂ ਦੇ ਵੀ ਅੱਜ ਕੱਲ੍ਹ ਕੌਮ ਵਾਰਾਂ ਹੋਈਆਂ ਲੱਗਦੀਆਂ ਨੇ, ਉਹ ਕੁਛ ਨਜ਼ਰ ਆ ਰਿਹਾ ਗਾ। ਸੋ ਇਹਨਾਂ ਦਾ ਕੰਟਰਾਡਕਸ਼ਨ ਹੈ ਜਿਹੜੀ ਬੀਜੇਪੀ ਦੀ, ਉਹ ਬਹੁਤ ਤੇਜ਼ ਹੋ ਰਹੀ ਆ। ਜੀ ਅੱਛਾ, ਸ਼ਰਾਬ ਦੀ ਫੈਕਟਰੀ ਰਾਜਪੁਰੇ ਫੇਰ ਫੜੀ ਆ ਜੀ ਕੋਈ?
बिल्कुल जल साहब, और ये भी बड़ा जी घटनाक्रमा नजर आ रहा है कि जिमें आप एस टी एफ मुखी हरप्रीत सिद्धू होर की गल की है कि कांग्रेस की सरकार के राज के दौरान लगातार पंजाब नशे फड़े जा रहे हैं और कैप्टन अमरिंदर सिंह होर जिले के शराब दियां फैक्ट्रियां फड़िया जा रही अपने आप के बहुत गंभीर मामला गा और कैप्टन अमरिंदर सिंह इस मसले के लगता कि कुछ नहीं कर सके भावें हमने मसला पहला की तरह दबा दिता जाऊगा पर इस तरीके शराब दियां जिहड़ियां नजायज फड़िया जाना फैक्ट्री बेपरद होनी बड़ा गंभीर मसला गा। अज गिल साहब राजपुरा के आबकारी विभाग पंजाब के वलों एक ऑपरेशन रेड रोज किया गया, ऑपरेशन रेड रोज के तहत एक बड़ी अहम कार्रवाई करदे आ राजपुरा बाईपास दे कोले सकालर पब्लिक स्कूल के सामने एक गोदाम छापेमारी की गई, पता लगे भी उत्थे नजायज देशी शराब की जिहड़ी फैक्ट्री चलती है और बाटलिंग प्लांट जिहड़ा उत्थे उहनूं बेपरद किया गया, दो जणिआं नूं मौके तों गिरफ्तार किया गया और इस जिहड़ी कार्रवाई की है पंजाब सरकार की पुलिस ने उहदे च 20,000 लीटर जिहड़ी ईएनए आ उह जिहड़ी इथानोल जल साहब वह बरामद किया गया टैंकर 20,000 लीटर का और पंजाब रसीला संतरा मार्का जी देसी शराब है तकरीबन 43 पेटियां जिहड़ियां तैयार जाली शराब दियां सी वह फड़िया गई, लेवल्स ढक्कन सीलिंग मशीन यह सारा समान उस फैक्ट्री के विचों फड़िया गया गा, तो बड़ा गंभीर मामला गा। लेकिन गिल साहब दो जिहड़े व्यक्ति फड़े गए ने आम करिंदे होणगे, सारा कुछ उन्हां दे उत्ते पा दिता जाऊगा और जिहड़े इहदे असली दोषी ने जिहड़े लोग फैक्ट्रियां चलाउंदे ने उन्हां तक लगदा गा कि नहीं पहुंचा जाऊगा जी। अखीर दे विच इक गल इन जनरल आपां मैं करनी चाहुंदा तुहाडे नाल, क्रिटिक जिहड़े ने जद तक तुसीं उन्हां नूं नहीं सुणदे तुहाडी उधर नूं निगाह नहीं जांदी। एक क्रिटिक अज मैनूं संदेहा कहिंदा है, कहिंदा भई मैं संघर्ष देख रहा सब ठीक चल रहा है, कहिंदा पर मैनूं एक गल दा जवाब दे, इहनूं कौण ऑर्गेनाइज कर रहा उत्थे, किते रस्त जाणी आ, किते पैसा जाना, किते बदाम जाने ने, कोई लंगर बनना है, कोई डांग च झंडा डंडे च झंडा आना है, कहिंदे टोपियां भेजतियां अन्ना हजारे ने फिर गांधी टोपी, वह कहिंदे भी कौण आ इहदे पिछे जिन्हों हुण मान लो कहिंदा भी मैं उत्थे लख रुपया दे के आना, 3 लख दे कट्ठ च 4 लख दे कट्ठ च मैं किनू मिलूँ जाके, इन्हों दा ऑर्गेनाइजर कौन आ, कमेटी कौन आ, स्टेज नूं कौन चलाउंदा, इहते लोग किवें जांदे ने, लोग रहिंदे किवें ने, मतलब सारा सवाल कहण दा उहदा अंतरीव इह सी कि इहदे पिछे कोई विदेशी हत्थ है। तुसीं उत्थे रहिंदे हो, 2 ट्रिप लाए आए, 6 दिन रहे आए, 27 तों लै के हुण तक 2 दिन 3 दिन पिंड आए हो सिर्फ, अच्छा दस्यो फिर यह चलता किवें आ सारा कुछ जी। गल साहब देखो ये जिहड़ी एजीटेशन चल रही है ये एजीटेशन नरोल लोगों के वल्लों चलाई जा रही है, साढ़े प्रवासी भारतीयों का सहयोग है। गिल साहब जिवें गुरु का लंगर है ना उत्थे पता ही नहीं लगता कि किधरों बदाम आ गए, अभी गिल साहब पाए साढ़े को कोई क्वांटल बिस्कुट भर गया और सानू फिक्र हो गया भी वंडीए किनू, गिल साहब उत्थे फिक्र फिक्र पैदा हो जाता, सानू फिक्र लग गया भी वंडीए किनू, अभी जिन्हों बिस्कुट देन जाइए भी यार साढ़े को रात को बिस्कुट भर गया सची मिची और भाई तू वह कहते बिस्कुट उत्थे गिल साहब कौन लैंदा जिन्हों हुण बदाम मिलते हैं और सवेरे सवेरे चाह दे नाल उत्थे गुरु के लंगर दे विच लड्डू इस तों इलावा होर बहुत समान जिहड़ा गुलाब जामना गाजर पाक सारा कुछ मिलता है, तो उत्थे गिल साहब खालसा एड वाले वीर पहुंचते हैं, वह कहते दसो सानू चाहिए की है लिस्ट दो, 5 मिंटां सब कुछ हाजिर हो, बिस्तरे लाते दवाइया डॉक्टर जहां पहुंचे मैंने फोन गया फरीदकोट जिहड़ा मेडिकल कॉलेज है उसको एक डॉक्टर का, कहना जी टीम भेज रहे हैं, कई छोटा जहा उपराला किया गिल साहब उत्थे वो कहना जी टीम भेज रहे हैं डॉक्टर की सानू यह दसो भी स्टाल कितने लाए, और अपने अमरीका तो एक वीर है उन्हें 200 क्वांटल जरा अपने तौर के उ बदम भेजते और ये जरा स्थिति बनी हुई है गिल साहब इस स्थिति हर कोई अपने तौर के उत्ते भेज रहा, मैं कहा कि 31 किसान आगू ऑर्गेनाइज कर रहे हैं नहीं, हर कोई उत्थे आगू है, हर किसी को यह लगता गा कि इतने एजुकेशन साड़ी है, तुम ये देखो कि इन्नी सोहनी एजुकेशन चल रही है, सारे पंजाब के मुंडे उत्थे प्रेफर ते ने डेक लाए हुए ने गीत बजते ने
ਪਰ ਕਦੇ ਕੋਈ ਲੜਾਈ ਨੀ ਹੋਈ। ਤੁਸੀਂ ਇਹ ਦੇਖੋ ਵੀ ਉੱਥੇ ਕਦੇ ਕਿਸੇ ਦੀ ਮੂੰਗਫਲੀ ਤੱਕ ਨੀ ਚੱਕੀ ਉੱਥੇ ਆਮ ਦੁਕਾਨਦਾਰਾਂ ਦੀ, ਆਮ ਆਸੇ ਪਾਸੇ ਵੀ ਕਿਸੇ ਦੇ ਇਹ ਸ਼ਿਕਾਇਤ ਆ ਗਈ ਹੋਵੇ ਵੀ ਇਹਨਾਂ ਨੇ ਜੀ ਫਲਾਨੇ ਦੀ 10 ਰੁਪਏ ਦਾ ਵੀ ਨੁਕਸਾਨ ਕਰਤਾ। ਨਹੀਂ, ਸਗੋਂ ਦੀ ਉੱਥੇ ਗੱਲ ਸਾਹਿਬ ਜਿਹੜੇ ਲੰਗਰ ਚੱਲ ਰਹੇ ਨੇ ਉਹਦੇ ਚ ਦਿੱਲੀ ਦੇ ਲੋਕ ਵੀ ਖਾ ਰਹੇ ਨੇ, ਹਰਿਆਣੇ ਦੇ ਲੋਕ ਵੀ ਖਾ ਰਹੇ ਨੇ, ਆਹ ਦੁਕਾਨਾਂ ਵਾਲਿਆਂ ਨੂੰ ਤਾਂ ਆਸੇ ਪਾਸੇ ਆਮ ਹੋਇਆ ਪਿਆ। ਹੁਣ ਪਰਸੋਂ ਗੱਲ ਸਾਹਿਬ ਕੀ ਹੋਇਆ, ਇੱਕ ਬੰਦਾ ਆਇਆ ਉਹਨੇ 1200-1200 ਰੁਪਏ ਦੇ ਲਗਭਗ, ਮੈਂ ਅੰਦਾਜ਼ਾ ਲਾਉਂਦਾ ਕਿਹੜਾ ਰੇਟ ਉੱਤੇ ਲਿਖਿਆ 1200 ਲਗਭਗ ਇੱਕ ਕੰਬਲ ਦਾ ਰੇਟ ਜਿਹੜਾ ਸੀਗਾ, ਉਹਨੇ ਕੰਬਲ ਹਜ਼ਾਰਾਂ ਵੰਡਤਾ। ਉਹਦੇ ਚ ਹੁਣ ਉੱਥੋਂ ਦੀ ਕੋਈ ਰਾਹਗੀਰ ਤੁਰੇ ਜਾਂਦੇ, ਦਿੱਲੀ ਦੇ ਵੀ ਲੈ ਗਏ, ਕੁਛ ਹਰਿਆਣੇ ਦੇ ਵੀ ਲੈ ਗਏ, ਉਹ ਕਿਸੇ ਨੂੰ ਕੋਈ ਇਤਰਾਜ਼ ਨੀ, ਕੋਈ ਗੱਲ ਨੀ ਜੀ ਤੁਸੀਂ ਲੈ ਜਾਓ ਭਾਈ। ਤਾਂ ਉੱਥੇ ਤਾਂ ਲਹਿਰਾਂ ਬਹਿਰਾਂ ਲੱਗੀਆਂ ਹੋਈਆਂ ਨੇ ਚਾਰੇ ਪਾਸਿਓਂ, ਉਹ ਆਰਗੇਨਾਈਜ਼ਡ ਤੌਰ ਦੇ ਉੱਤੇ ਹਰ ਕੋਈ ਆਰਗੇਨਾਈਜ਼ ਆ ਜਿਹੜਾ ਉਹ ਕਰ ਰਿਹਾ ਗਾ। ਤੋ ਏਦਾਂ ਐਜੀਟੇਸ਼ਨ ਆ ਜਿਹੜੀ ਉਹ ਚੱਲ ਰਹੀ ਹੈ। ਤੋ ਗੱਲ ਸਾਹਿਬ ਜਿਹੜੀ ਮੀਟਿੰਗ, ਮੈਨੂੰ ਹੁਣ ਤੱਕ ਪਤਾ ਲੱਗੀ ਹੈ ਕਿ ਮੀਟਿੰਗ ਆਪਣੇ ਫੋਨ ਜਦੋਂ ਆਪਣਾ ਸ਼ੁਰੂ ਕੀਤਾ ਸੀ ਆਪਾਂ ਗੱਲਬਾਤ, ਉਦੋਂ ਚੱਲ ਰਹੀ ਸੀ। ਹੁਣ 5-7 ਮਿੰਟ ਪਹਿਲਾਂ ਮੀਟਿੰਗ ਆ ਜਿਹੜੀ ਉਹ ਖਤਮ ਹੋਈ ਹੈ। ਔਰ ਹੁਣ ਤੱਕ ਦੀ ਜਿਹੜੀ ਹਾਲਤ ਹੈ ਆਪਾਂ ਲਾਸਟ ਦੇ ਵਿੱਚ ਜੇ ਕੰਕਲੂਡ ਕਰੀਏ ਤਾਂ ਇਹ ਹੈ ਕਿ ਸਰਕਾਰ ਫਿਲਹਾਲ ਖੇਤੀ ਕਾਨੂੰਨ ਵਾਪਸ ਲੈਣ ਲਈ ਤਿਆਰ ਨਹੀਂ ਹੈ। ਬਿਲਕੁਲ, ਫਿਲਹਾਲ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਕੇਂਦਰੀ ਹਕੂਮਤ ਹੈ ਉਹ ਤਿਆਰ ਨਹੀਂ, ਅਜੇ ਹੋਰ ਐਕਸਰਸਾਈਜ਼ ਹੈ ਜਿਹੜੀ ਉਹ ਹੋਏਗੀ। ਐਜੀਟੇਸ਼ਨ ਹੁਣ ਸਾਡੀ ਹੋਰ ਜ਼ਿੰਮੇਵਾਰੀ ਵੱਧ ਗਈ ਕਿ ਹੋਰ ਵੱਡੇ ਜਿਹੜੀ ਦ੍ਰਿੜਤਾ ਦੇ ਨਾਲ ਉਹ ਲੜਨੀ ਪਊਗੀ। ਅਮਿਤ ਸ਼ਾਹ ਦੇ ਨਾਲ ਅੱਜ ਜਿਹੜੀ ਅਨਆਫੀਸ਼ੀਅਲ ਮੀਟਿੰਗ ਹੋਈ ਹੈ 13 ਕਿਸਾਨ ਆਗੂਆਂ ਦੀ, ਉਹ ਬੇਸਿੱਟਾ ਰਹੀ ਹੈ। ਔਰ ਉਹਦੇ ਚ ਅਮਿਤ ਸ਼ਾਹ ਨੇ ਕਿਹਾ ਗਾ ਕਿ ਅਸੀਂ ਖੇਤੀ ਕਾਨੂੰਨ ਵਾਪਸ ਨਹੀਂ ਲੈ ਰਹੇ। ਅਮਿਤ ਸ਼ਾਹ ਨੇ ਸਪਸ਼ਟ ਕਿਹਾ ਕਿ ਅਸੀਂ ਇਹਦੇ ਵਿੱਚ ਕੁਛ ਤਰਮੀਮਾਂ ਸੋਧਾਂ ਕਰਾਂਗੇ, ਤੁਸੀਂ ਦੱਸੋ ਕੀ ਸੋਧਾਂ ਕਰੀਏ। ਕਿਸਾਨ ਆਗੂਆਂ ਨੇ ਇੱਕੋ ਗੱਲ ਕਹੀ ਹੈ, ਯੈਸ ਔਰ ਨੋ, ਹੁਣ ਇਹ ਸਲੋਗਨ ਬਣ ਚੁੱਕਿਆ ਯੈਸ ਔਰ ਨੋ। ਸੋ ਇਸ ਐਜੀਟੇਸ਼ਨ ਨੂੰ ਹੁਣ ਹੋਰ ਜਿਹੜੇ ਲੋਕਾਂ ਨੂੰ ਲੱਗਦਾ ਸੀ ਕਿ ਸ਼ਾਇਦ ਕੱਲ ਨੂੰ ਮੀਟਿੰਗ ਦੇ ਵਿੱਚ ਇਹ ਮਸਲਾ ਹੱਲ ਹੋ ਜੂ, 9 ਦਸੰਬਰ ਨੂੰ ਹੱਲ ਹੋ ਜੂ, ਸੋ ਹੱਲ ਹੁੰਦਾ ਨਜ਼ਰ ਨਹੀਂ ਆ ਰਿਹਾ ਫਿਲਹਾਲ, ਕਿਉਂਕਿ ਜਿੱਤ ਕੇ ਘਰਾਂ ਨੂੰ ਮੋੜਨਾ ਹੈ, ਲੋਕ ਕਰਕੇ ਤੁਰੇ ਹੋਏ ਨੇ ਉੱਥੇ। ਬਹੁਤ ਸਾਰੇ ਬਾਬਿਆਂ ਨੇ ਗੱਲ ਸਾਹਿਬ ਦੱਸਿਆ ਮੈਨੂੰ, ਜਦੋਂ ਗੱਲਾਂ ਕਰਦੇ ਹਾਂ ਉਹ ਬਾਬੇ ਕਹਿੰਦੇ ਵੀ ਅਸੀਂ ਤਾਂ ਪੁੱਤਰਾ ਪਿੰਡ ਗੁਰਦੁਆਰਾ ਸਾਹਿਬ ਇਕੱਠੇ ਹੋਏ ਹਾਂ, ਉੱਥੋਂ ਅਰਦਾਸ ਕੀਤੀ ਹੈ ਵੀ ਪਿੱਛੇ ਨੀ ਮੁੜਨਾ, ਹੁਣ ਜਿੱਤ ਕੇ ਮੁੜਨਾ। ਉਹ ਕਹਿੰਦੇ ਅਸੀਂ ਤਾਂ ਅਰਦਾਸ ਕਰਕੇ ਤੁਰੇ ਹਾਂ। ਔਰ ਜਿਹੜੇ ਲੋਕ ਅਰਦਾਸ ਕਰਕੇ ਤੁਰਿਆ ਗੱਲ ਸਾਹਿਬ, ਉਹਨਾਂ ਦਾ ਸੋਚਦੇ ਨੀ, ਉਹ ਤਾਂ ਵੀ ਕੋਈ ਹਾਰ ਵੀ ਹੁੰਦੀ ਹੈ ਐਜੀਟੇਸ਼ਨ ਚ। ਔਰ ਇਹ ਤਾਂ ਨਰਿੰਦਰ ਮੋਦੀ ਬੈਠਾ ਸੋਚਦਾ ਹੋਊਗਾ ਵੀ 6-6 ਮਹੀਨੇ ਦਾ ਰਾਸ਼ਨ ਤਾਂ ਇਹ ਲਿਆ ਏ, ਔਰ ਉੱਥੇ ਇੰਨੀ ਵੱਡੀ ਤਾਦਾਦ ਦੇ ਵਿੱਚ ਲੰਗਰ ਚੱਲ ਰਹੇ ਨੇ, ਟਰੱਕ ਭਰ ਕੇ ਆ ਰਹੇ ਨੇ। ਇੱਕ ਬਾਬਾ ਜਗਤਾਰ ਸਿੰਘ ਤਰਨ ਤਾਰਨ ਵਾਲੇ ਗੱਲ ਸਾਹਿਬ, ਕੁਰੂਕਸ਼ੇਤਰ ਗੁਰਦੁਆਰਾ ਸਾਹਿਬ ਆ, ਕੁਰੂਕਸ਼ੇਤਰ ਗੁਰਦੁਆਰਾ ਸਾਹਿਬ ਹੈ, ਉਹ ਮੈਂ ਉਹਨਾਂ ਨਾਲ ਗੱਲ ਕੀਤੀ। ਮੈਂ ਉਹ ਕਹਿੰਦੇ ਜੀ ਗਿੱਲ ਸਾਹਿਬ ਗੱਲਾਂ ਹੀ ਵੱਡੀਆਂ। ਉਹ ਕਹਿੰਦੇ ਜੀ 5 ਟਰੱਕ ਪਾਣੀ ਦੇ ਆ ਰਹੇ ਨੇ ਬਿਸਲੇਰੀ ਦੀਆਂ ਬੋਤਲਾਂ ਦੇ। ਮੈਂ ਜੀ 5 ਟਰੱਕ? ਕਹਿੰਦੇ ਵੀ ਕੋਈ ਗੱਲ ਨੀ ਸ਼ੇਰੋ, 3 ਟਰੱਕ ਜਿਹੜੇ ਉਹ ਖੰਡ ਦੇ ਤੇ ਆਟੇ ਦੇ ਆ ਰਹੇ ਨੇ। ਸੋ ਉੱਥੇ ਤਾਂ ਗੱਲਾਂ ਹੀ ਟਰੱਕਾਂ ਦੀਆਂ ਹੁੰਦੀਆਂ ਗਿੱਲ ਸਾਹਿਬ। ਇਹ ਅਮਿਤ ਸ਼ਾਹ ਤੇ ਨਰਿੰਦਰ ਮੋਦੀ ਹੋਰੀ ਭੁੱਲ ਜਾਣ ਵੀ ਸ਼ਾਇਦ ਇਹਨਾਂ ਨੂੰ ਐਂ ਹੋਵੇ ਵੀ ਇਹ ਜੇ 5-7 ਦਿਨ ਹੋਰ ਲਮਕਾ ਸਕਣੀ ਇਹਨਾਂ ਚ ਅੱਧੇ ਚਲੇ ਜਾਣਗੇ। ਬੜੇ ਮਤਲਬ ਦ੍ਰਿੜਤਾ ਦੇ ਨਾਲ ਐਜੀਟੇਸ਼ਨ ਚੱਲ ਰਹੀ ਹੈ, ਔਰ ਫਿਲਹਾਲ ਸਰਕਾਰ ਪਿੱਛੇ ਮੁੜਦੀ ਨਹੀਂ ਦਿਖ ਰਹੀ, ਪਰ ਪਿੱਛੇ ਇਹਨਾਂ ਨੂੰ ਮੁੜਨਾ ਪਊਗਾ ਜੀ। ਧੰਨਵਾਦ ਬਹੁਤ ਬਹੁਤ, ਤੇ ਜੋ ਕੋਈ ਅਪਡੇਟ ਕੱਲ ਸਵੇਰ ਤੱਕ ਹੋਈ ਭੇਜਣਾ, ਜਦੇ ਉਸੇ ਸਮੇਂ ਸ਼ੇਰੇ ਪੰਜਾਬ ਤੇ ਇਸ ਨੂੰ ਅਸੀਂ ਦੱਸਾਂਗੇ। ਧੰਨਵਾਦ, ਸ਼ੁਭ ਸ਼ਾਮਾਂ। ਤੇ ਜਦ ਵਾਪਸ ਗਏ ਦਿੱਲੀ ਦੁਆਰਾ, ਫਿਰ ਉੱਥੋਂ ਦੇ ਹਾਲਾਤ ਫਿਰ ਆਪਾਂ ਜਾਇਜ਼ਾ ਲਵਾਂਗੇ। ਥੈਂਕ ਯੂ, ਸ਼ੁਕਰੀਆ ਗੱਲ ਸਾਹਿਬ, ਸ਼ੁਕਰੀਆ। ਨਵਕਿਨ ਸਿੰਘ ਪੱਤੀ, ਪੱਤੀ ਪਿੰਡ ਤੋਂ ਅੱਜ ਗੱਲਬਾਤ ਕਰ ਰਹੇ ਸੀ। ਵਕੀਲ ਵਰਿੰਦਰ ਸਿੰਘ ਬਰਾੜ, ਜਿਹੜੇ ਫਰੀਦਕੋਟ ਦੇ ਇੱਕ ਪਿੰਡ ਨਿਆਮੀ ਵਾਲਾ ਤੋਂ ਇਸ ਮੋਰਚੇ 'ਚ ਸਾਈਕਲ ਚਲਾ ਕੇ ਪਹੁੰਚੇ ਨੇ, ਉਹਨਾਂ ਨਾਲ ਹੁਣ ਗੱਲਬਾਤ ਕਰਦੇ ਹਾਂ। ਬਰਾੜ ਸਾਹਿਬ ਸਵਾਗਤ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਬਹੁਤ ਸਤਿ ਸ਼੍ਰੀ ਅਕਾਲ ਜੀ, ਥੈਂਕ ਯੂ ਸੋ ਮੱਚ ਲਾਈਨ ਤੇ ਲੈਣ ਲਈ। ਧੰਨਵਾਦ ਬਰਾੜ ਸਾਹਿਬ, ਆਪਣੇ ਬਾਰੇ ਦੱਸੋ ਤੇ ਸਾਈਕਲ ਤੇ ਫਿਰ ਜਾਣ ਦਾ ਕਿਵੇਂ ਮਨ 'ਚ ਬਣਿਆ ਜੀ ਇਹ ਗੱਲ? ਸਾਈਕਲ ਤੇ ਸਾਡਾ ਬੇਸਿਕਲੀ ਹੈ ਤੇ, ਵੈਸੇ ਮੈਂ ਐਡਵੋਕੇਟ ਹਾਂ ਤੇ ਨਾਲ ਨਾਲ ਮੈਂ ਲੋਕਡਾਊਨ ਦੇ ਵਿੱਚ ਸਾਈਕਲਿੰਗ ਦਾ ਵੀ ਸ਼ੌਂਕ ਡਿਵੈਲਪ ਕੀਤਾ ਸੀਗਾ ਜੀ। ਤੇ ਸਾਈਕਲ ਤੇ ਜਾਣ ਦਾ ਮਕਸਦ ਇਹੀ ਰਿਹਾ ਕਿ ਜਿੱਦਾਂ ਹੁਣ ਸਾਰੀ ਦੁਨੀਆ ਜਾ ਰਹੀ, ਟਰੈਕਟਰਾਂ ਤੇ ਜਾ ਰਹੀ, ਟਰਾਲੀਆਂ ਤੇ ਜਾ ਰਹੇ ਆ, ਮੋਟਰਸਾਈਕਲ ਤੇ, ਕਾਰਾਂ ਤੇ, ਸਭ ਆਪਣਾ ਆਪਣਾ ਸਾਰੇ ਯੋਗਦਾਨ ਪਾ ਰਹੇ ਨੇ। ਅਸੀਂ ਸਾਈਕਲਿਸਟ ਹੋਣ ਦੇ ਨਾਤੇ ਅਸੀਂ ਸਾਰਿਆਂ ਨੂੰ ਜਿੱਦਾਂ ਇੱਕ ਅਵੇਅਰਨੈਸ ਰੈਲੀ ਹੁੰਦੀ ਆ, ਓਦਾਂ ਇੱਕ ਅਵੇਅਰਨੈਸ ਰੈਲੀ ਲੈ ਕੇ ਚੱਲੇ ਸੀਗੇ। ਅਸੀਂ ਤਿੰਨ ਮੇਰੇ ਦੋਸਤ ਸੀਗੇ, ਅਸੀਂ ਪਹਿਲੇ ਤੁਰੇ ਹਾਂ ਪਿੰਡ ਨਿਆਮੀ ਵਾਲਾ ਤੋਂ, ਤੇ ਤਕਰੀਬਨ ਅਸੀਂ 380 ਕਿਲੋਮੀਟਰ ਤੈਅ ਕੀਤਾ 22.5 ਘੰਟਿਆਂ ਚ।
ਤੇ ਜਿੰਨੇ ਵੀ ਸਾਨੂੰ ਰਸਤੇ ਚ ਲੋਕ ਮਿਲਦੇ ਗਏ ਆ ਅਸੀਂ ਸਭ ਨੂੰ ਅਵੇਅਰ ਕਰਦੇ ਗਏ ਆ ਬਿੱਲਾਂ ਦੇ ਫਾਇਦੇ ਜਾਂ ਜੋ ਵੀ ਨੁਕਸਾਨ ਨੇ ਸਾਰੇ ਉਹਨੂੰ ਦੱਸਦੇ ਗਏ ਆ ਤੇ ਉਹਨਾਂ ਨੂੰ ਮੋਟੀਵੇਟ ਕਰਦੇ ਨੇ ਕਿ ਤੇ ਵੀਰੋ ਜਾਂ ਭੈਣੋ ਜਾਂ ਭਰਾਓ ਤੁਸੀਂ ਵੀ ਚੱਲੋ ਆਪਣਾ ਵਿਰੋਧ ਦਰਜ ਕਰੋ ਜਾ ਕੇ ਆਪਦਾ ਰੋਸ ਦੱਸੋ ਹਨਾ ਜਾ ਕੇ ਮੋਦੀ ਸਰਕਾਰ ਨੂੰ ਜੋ ਕਿ ਇੱਕ ਬਹੁਤ ਹੀ ਹੰਕਾਰ ਚ ਬੈਠੀ ਹੋਈ ਹੈ ਪਿੱਛੇ ਹਟਣ ਦਾ ਨਾਮ ਨਹੀਂ ਲੈ ਰਹੀ ਲੇਕਿਨ ਉਹਨਾਂ ਨੂੰ ਪਿੱਛੇ ਹਟਣਾ ਪੈਣਾ ਸਾਨੂੰ ਇੱਕ ਗੱਲ ਦੀ ਬੜੀ ਖੁਸ਼ੀ ਹੁੰਦੀ ਹੈ ਕਿ ਸਾਨੂੰ ਅਸੀਂ ਇੱਕ ਬਹੁਤ ਹੀ ਵੱਡਾ ਸਟੈਪ ਚੁੱਕਿਆ ਕਿ ਅਸੀਂ ਸਾਈਕਲ ਤੇ ਇੱਥੇ ਦਿੱਲੀ ਤੱਕ ਪਹੁੰਚੇ ਹਾਂ ਪਰ ਸਾਨੂੰ ਬਹੁਤ ਹੀ ਇੰਨਾ ਕੁ ਜ਼ਿਆਦਾ ਪਿਆਰ ਮਿਲਿਆ ਰਸਤੇ ਚ ਆਉਂਦਿਆਂ ਤੇ ਸਾਨੂੰ ਹਰਿਆਣੇ ਵਾਲੇ ਵੀਰਾਂ ਨੇ ਹੱਥਾਂ ਨੇ ਚੁੱਕ ਲਿਆ ਸਾਨੂੰ ਅਸੀਂ ਜਿਸ ਢਾਬੇ ਤੇ ਰੋਟੀ ਖਾਂਦੇ ਸੀਗੇ ਸਾਥੋਂ ਕਿਸੇ ਨੇ ਇੱਕ ਰੁਪਏ ਨੀ ਲਿਆ ਨਾ ਕਿਸੇ ਨੇ ਚਾਹ ਦੇ ਪੈਸੇ ਲਏ ਨਾ ਕਿਸੇ ਖਾਣੇ ਦਾ ਪੈਸੇ ਲਏ ਸਾਡੇ ਤੋਂ ਅੱਜ ਅਸੀਂ ਜਦੋਂ ਅਸੀਂ ਰਾਤ ਅਸੀਂ ਹਾਂਸੀ ਸਟੇ ਕੀਤਾ ਸੀਗਾ ਜੀ ਤੇ ਜਦੋਂ ਅਸੀਂ ਮਾਰਨਿੰਗ ਦਿੱਲੀ ਵੱਲੋਂ ਰਵਾਨਾ ਹੋਏ ਤੇ ਜੋ ਕਿ ਹਰਿਆਣੇ ਵਾਲਾ ਇੰਨਾ ਕੁ ਜ਼ਿਆਦਾ ਪਿਆਰ ਦਿੱਤਾ ਕਿ 5-5 ਕਿਲੋਮੀਟਰ ਤੇ ਲੰਗਰ ਲੱਗੇ ਹੋਏ ਸੀਗੇ ਮੈਡੀਸਨ ਵੀ ਦੇ ਰਹੀ ਸੀ ਚਲੋ ਕਿਸੇ ਰਾਸਤੇ ਦਿੱਕਤ ਆਉਂਦੀ ਮੈਡੀਸਨ ਦੇ ਵੀ ਹੈ ਨਾ ਉਹ ਤਾਂ ਵਿਚਾਰੇ ਇੰਨੀ ਕੁ ਹੈਲਪ ਕਰ ਰਹੇ ਨੇ ਬੈਕਸਪੋਰਟ ਆ ਜਿੱਦਾਂ ਪੰਜਾਬ ਨੇ ਮੁਹਿੰਮ ਛੇੜੀ ਹੈ ਤੇ ਉਹ ਵਿਚਾਰੇ ਬੈਕਸਪੋਰਟ ਆਪਣੀ ਪੂਰੀ ਕਰ ਰਹੇ ਨੇ ਤੇ ਇੰਨੀ ਖੁਸ਼ੀ ਹੁੰਦੀ ਆ ਕਿ ਸਰ ਚਲੋ ਅਸੀਂ ਇਹ ਨੀ ਕਹਿੰਦੇ ਅਸੀਂ ਸਾਈਕਲ ਤੇ ਆਏ ਹਾਂ ਵੀ ਸਾਰੀ ਦੁਨੀਆ ਸਾਡੇ ਮਗਰ ਲੱਗ ਕੇ ਧਰਨੇ ਤੇ ਪਹੁੰਚ ਜੂਗੀ ਠੀਕ ਹੈ ਸਾਨੂੰ ਏਦਾਂ ਕਿ ਅਸੀਂ ਸਾਈਕਲ ਤੇ ਪਹੁੰਚੇ ਹਾਂ ਸਾਡੇ ਸਾਨੂੰ ਦੇਖ ਕੇ ਕੋਈ ਇੱਕ ਬੰਦਾ ਵੀ ਘਰੋਂ ਤੁਰ ਪਿਆ ਨਾ ਸਾਨੂੰ ਇੰਨਾ ਹੌਸਲਾ ਆਉਣਾ ਕਿ ਸਾਡਾ ਮਕਸਦ ਸਫਲ ਹੋ ਗਿਆ ਜੀ ਪਹਿਲੇ ਸੰਘਰਸ਼ ਬਰਾੜ ਸਾਹਿਬ ਸਾਨੂੰ ਰੋਹ ਵੀ ਸੀਗਾ ਪਹਿਲੇ ਸੰਘਰਸ਼ਾਂ ਦੀ ਜੇ ਮੈਂ ਗੱਲ ਕਰਾਂ ਸਿੱਖ ਸੰਘਰਸ਼ ਦੀ 78 ਤੋਂ 95 ਦੀ ਉਹਦੇ ਚ ਬੁੱਧੀਜੀਵੀ ਵਰਗ ਜਿਹੜਾ ਉਹ ਦੂਰ ਰਿਹਾ ਉਸ ਤੋਂ ਇਸ ਸੰਘਰਸ਼ ਦੇ ਵਿੱਚ ਬੁੱਧੀਜੀਵੀ ਵਰਗ ਜਿਹੜਾ ਨਾਲ ਜਿਹੜੇ ਪੜ੍ਹੇ ਲਿਖੇ ਨੇ ਉਹ ਵੀ ਨਾਲ ਨੇ ਇਹਨੂੰ ਤੁਸੀਂ ਕਿਸ ਤਰ੍ਹਾਂ ਲੈਂਦੇ ਹੋ ਜੀ ਕਿਸ ਤਰ੍ਹਾਂ ਸਮਝਾਉਣਾ ਚਾਹੁੰਦੇ ਹੋ ਮੈਂ ਅਸੀਂ ਤਾਂ ਇਹਨਾਂ ਨੂੰ ਬਹੁਤ ਹੀ ਪੋਜ਼ਿਟਿਵਲੀ ਵੇਨਾ ਲੈ ਰਹੇ ਵੀ ਬਹੁਤ ਜ਼ਿਆਦਾ ਲੋੜ ਸੀਗੀ ਜੇ ਇਸ ਵਾਰ ਬੁੱਧੀਜੀਵੀ ਜਾਂ ਨੌਜਵਾਨ ਨਾ ਆਉਂਦੇ ਤਾਂ ਮੈਨੂੰ ਲੱਗਦਾ ਪੰਜਾਬ ਦੀ ਹੋਂਦ ਖਤਮ ਹੋ ਜਾਣੀ ਸੀਗੀ ਜੋ ਪੰਜਾਬ ਦਾ ਰੁਤਬਾ ਹੈ ਦੁਨੀਆਂ ਦੇ ਵਿੱਚ ਜੋ ਪੰਜਾਬ ਦੀ ਟੌਹਰ ਹੈ ਜੋ ਵੀ ਆਪਣਾ ਹੈ ਉਹ ਖਤਮ ਹੋ ਜਾਣੀ ਸੀਗੀ ਜੇ ਨੌਜਵਾਨ ਨਾ ਤੁਰਦੇ ਤੇ ਬਾਕੀ ਜੋ ਆਪਣੇ ਨੌਜਵਾਨੀ ਬਾਰੇ ਗੱਲਾਂ ਚੱਲਦੀਆਂ ਨੇ ਵੀ ਇਹ ਤਾਂ ਨਸ਼ੇੜੀ ਨੇ ਇਹ ਏਦਾਂ ਨੇ ਉਹ ਓਦਾਂ ਨੇ ਉਹ ਜੋ ਲੋਕ ਪੰਜਾਬ ਨੂੰ ਬਦਨਾਮ ਕਰਨਾ ਚਾਹੁੰਦੇ ਨੇ ਉਹ ਗੱਲਾਂ ਸਿੱਧ ਹੋ ਜਾਣੀਆਂ ਸੀ ਕਿ ਹਾਂ ਯਾਰ ਇਹ ਬੰਦਿਆਂ ਦਮ ਨੀ ਹੈਗਾ ਠੀਕ ਹੈ ਇਹਨੂੰ ਦਬਾ ਲੈਣਾ ਸੀ ਹੋਰ ਇਹਨਾਂ ਨੇ ਜੇ ਨੌਜਵਾਨੀ ਜਾਂ ਬੁੱਧੀਜੀਵੀ ਨਾ ਚੱਲਦੇ ਇਸ ਵਾਰ ਬਰਾੜ ਸਾਹਿਬ ਮੇਰੇ ਕੋਲ ਸਮਾਂ ਥੋੜ੍ਹਾ ਜਿਹਾ ਮੈਂ ਟੌਪ ਆਫ ਦਾ ਆਵਰ ਖਬਰਾਂ ਤੇ ਜਾਣਾ ਹੈ ਇਹ ਦੱਸਿਓ ਬਈ ਸ਼ਾਸਕ ਹੈ ਜਿਹੜਾ ਉਹ ਜੇ ਉਹ ਮੰਨਦਾ ਹੈ ਉਹਦਾ ਰਾਜਨੀਤਿਕ ਪਤਨ ਹੋ ਜਾਣਾ ਹੈ ਭਾਰਤ ਦੇ ਵਿੱਚ ਕਿਸਾਨਾਂ ਦੀ ਮੰਗ ਨਹੀਂ ਮੰਨਦੀ ਸਾਡੀ ਕਿਸਾਨੀ ਅਸੀਂ ਖਤਮ ਹੋ ਜਾਣਾ ਕੀ ਸੋਚਦੇ ਹੋ ਤੁਸੀਂ ਵਕੀਲ ਦੇ ਤੌਰ ਤੇ ਵੀ ਕੀ ਹੋਏਗਾ ਨਹੀਂ ਜਿਸ ਹਿਸਾਬ ਨਾਲ ਹੁਣ ਆਪਾਂ ਦੇਖਦੇ ਹਾਂ ਕਿਸਾਨ ਇੱਥੇ ਦਿੱਲੀ 'ਚ ਡਟੇ ਹੋਏ ਨੇ ਠੀਕ ਹੈ ਮੋਦੀ ਸਰਕਾਰ ਨੂੰ ਭਾਜੜਾਂ ਪਈਆਂ ਹੋਈਆਂ ਨੇ ਉਹ ਅੰਦਰ ਖਾਤੇ ਆਪਣੀਆਂ ਬੈਠਕਾਂ ਕਰ ਰਹੇ ਨੇ ਠੀਕ ਹੈ ਉਹਨਾਂ ਨੂੰ ਮੰਨਣਾ ਹੀ ਪੈਣਾ ਜਿਸ ਹਿਸਾਬ ਨਾਲ ਕਿਸਾਨਾਂ ਦਾ ਰੋਹ ਆ ਜਜ਼ਬਾ ਲੋਕਾਂ 'ਚ ਅਸੀਂ ਗਰਾਊਂਡ ਲੈਵਲ ਤੇ ਜਿੱਦਾਂ ਅੱਜ ਜਾ ਕੇ ਉੱਥੋਂ ਚੱਲ ਕੇ ਇੱਥੇ ਤਾਂ ਅਸੀਂ ਦੇਖਿਆ ਅਸੀਂ ਲੋਕਾਂ ਦਾ ਰੋਹ ਇੰਨਾ ਕੁ ਹੈ ਕਿ ਸਰਕਾਰ ਕਿਸਾਨਾਂ ਨੂੰ ਉਠਾਉਣਾ ਬਹੁਤ ਹੀ ਮੁਸ਼ਕਲ ਉਹਨਾਂ ਲਈ ਕੁਛ ਮਰਜ਼ੀ ਕਰ ਲੈਣ ਉਹ 2-4 ਦਿਨ ਆਪਦੇ ਨਖਰੇ ਕਰ ਸਕਦੇ ਨੇ ਆਪਦਾ ਜੋ ਜਿੱਦ ਫੜੀ ਹੋਈ ਹੈ ਮੋਦੀ ਸਰਕਾਰ ਨੇ ਉਹ ਕਰ ਸਕਦੇ ਆ ਹਨਾ ਕਿਉਂਕਿ ਹਜੇ ਤੱਕ ਉਹਨਾਂ ਦੀ ਸਪਲਾਈ ਥੋੜੀ ਬਹੁਤ ਆ ਰਹੀ ਜਿੰਨਾ ਕੁ ਉਹਨਾਂ ਰਿਜ਼ਰਵ ਕੋਟਾ ਹੈ ਜਦੋਂ ਇਹਨਾਂ ਦਾ ਖਾਣਾ ਪਾਣੀ ਬਾਰਡਰ ਬੰਦ ਨੇ ਸਾਰੇ ਖਾਣਾ ਪਾਣੀ ਬੰਦ ਹੋ ਗਿਆ ਇਹਨਾਂ ਨੂੰ ਮਜਬੂਰ ਨੀ ਕਰਨਾ ਪੈਣਾ ਗਾ ਜੀ ਬਰਾੜ ਸਾਹਿਬ ਤੁਹਾਡਾ ਧੰਨਵਾਦ ਤੇ ਤੁਹਾਡੇ ਨਾਲ ਮੈਂ ਫੇਰ ਗੱਲਬਾਤ ਕਰਾਂਗਾ ਇੱਕ ਦਿਨ ਖੁੱਲੇ ਸਮੇਂ 'ਚ ਤੁਸੀਂ ਉੱਥੇ ਹੀ ਹੋ ਦਿੱਲੀ ਹਲੇ ਜਾਂ ਤੁਸੀਂ ਵਾਪਸ ਆਉਣਾ ਤੁਹਾਡੇ ਨਾਲ ਨਾਲ ਅਸੀਂ ਚੱਲਾਂਗੇ ਸ਼ੋਭੇ ਸ਼ਾਮਾਂ ਧੰਨਵਾਦ ਬਿਲਕੁਲ ਜੀ ਬਿਲਕੁਲ ਜੀ ਥੈਂਕ ਯੂ ਸੋ ਮਚ ਸਰ ਬਰਿੰਦਰ ਸਿੰਘ ਬਰਾੜ ਨਿਆਮੀ ਵਾਲੇ ਤੋਂ ਫਰੀਦਕੋਟੀਏ ਨੰਬਰ ਲੈਂਦੇ ਜਾਂਦੇ ਆ ਬਈ ਹੁਣ ਇੱਥੇ ਵੀ ਜਵਾਨੀ ਨੇ ਕੰਮ ਕੀਤਾ ਜਿਹੜੀਆਂ ਕਾਰ ਰੈਲੀਆਂ ਅਤੇ ਜਿਹੜਾ ਉਹਨਾਂ ਨੂੰ ਔਰਗੇਨਾਈਜ਼ ਕੀਤਾ ਆਵਾਜ਼ ਨਾਉ ਦਾ ਗਰੁੱਪ ਉਸ ਦੇ ਵਿੱਚ ਇੱਕ ਵਲੰਟੀਅਰ ਇੰਦਰ ਸਿੰਘ ਮੇਰੇ ਨਾਲ ਹੈ ਉਹਨਾਂ ਨੂੰ ਪੁੱਛਾਂਗੇ ਉਹਨਾਂ ਦਾ ਤਜ਼ਰਬਾ ਕਾਰ ਰੈਲੀਆਂ ਜਿਹੜੀਆਂ 2 ਔਰਗੇਨਾਈਜ਼ ਕੀਤੀਆਂ ਅਗਲਾ ਕੀ ਪ੍ਰੋਗਰਾਮ ਹੈ ਉਸ ਦੇ ਬਾਰੇ ਇੰਦਰ ਸਿੰਘ ਜੀ ਸਵਾਗਤ ਤੁਹਾਡਾ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਭਾਜੀ ਅੱਛਾ ਜੀ ਇਹਦੇ ਬਾਰੇ ਪਹਿਲਾਂ ਦੱਸਿਓ ਜਿਹੜਾ ਇਹ ਔਰਗੇਨਾਈਜ਼ ਇੱਥੇ ਰੈਲੀਆਂ ਹੋਈਆਂ ਉਹਦਾ ਤਜ਼ਰਬਾ ਕੀ ਹੋਇਆ ਉਹਦੇ ਕਿਉਂਕਿ ਤੁਹਾਡੇ ਕੋਲ ਅੰਕੜੇ ਉਹਦੇ ਬਹੁਤ ਹੋਣੇ ਨੇ ਕੋਈ 100 ਕਹਿ ਰਿਹਾ ਕਾਰ ਸੀ ਕੋਈ 200 ਕਹਿ ਰਿਹਾ ਮੀਡੀਆ ਕਿਤੇ 150 ਕਹਿ ਰਿਹਾ ਸੀ ਪਹਿਲੇ ਦਿਨ 1000 ਕਾਰਾਂ ਨੂੰ ਵੀ ਤੁਸੀਂ ਦੱਸੋ ਤੁਸੀਂ ਇਸ ਨੂੰ ਔਰਗੇਨਾਈਜ਼ ਕੀਤਾ ਤੁਹਾਡੇ ਕੋਲ ਇਸ ਦੇ ਅੰਕੜੇ ਹੋਣਗੇ ਤੁਸੀਂ ਕੀ ਸੋਚਦੇ ਹੋ ਸਾਡੇ ਹੁਣ ਜਿਹੜੇ 2 ਕਾਰ ਰੈਲੀਆਂ ਆ ਜਿਹੜੀ ਸਪੋਰਟ ਸਾਡੀ ਕਮਿਊਨਿਟੀ ਨੇ ਦਿੱਤੀ ਆ ਇਹ ਬਹੁਤ ਵਧੀਆ ਆ
ਹੁਣ ਆਪਾਂ ਚਾਹੁੰਦੇ ਹਾਂ ਕਿ ਗਾਹਾਂ ਤੋਂ ਜਾ ਕੇ ਸਾਡੀ ਮੂਵਮੈਂਟ ਇਟ ਕੀਪਸ ਮੂਵਿੰਗ ਫੋਰਵਰਡ। ਸਾਨੂੰ ਮੈਂ ਤੁਹਾਨੂੰ ਬੜ ਚ ਪਹਿਲਾਂ ਦੱਸੂਗਾ, ਆਪਾਂ ਹੈਗੇ ਵਾਲੰਟੀਅਰ ਆਰ ਆਵਾਜ਼ ਦੇ, ਸਾਡੀ ਓਰਗਨਾਈਜੇਸ਼ਨ ਦੇ ਕੋਈ ਸਾਹਮਣੇ ਨੀ ਖੜਾ, ਕੋਈ ਲੀਡਰ ਨੀ, ਕੋਈ ਬ੍ਰਾਂਡ ਨੀ ਸਾਡੇ ਪਿੱਛੇ। ਆਪਾਂ ਹੈਗੀ ਇੱਕ ਕਮਿਊਨਿਟੀ, ਆ ਜਿਹੜਾ ਕੰਮ ਕਰਦੇ ਹਾਂ ਆਪਾਂ ਸਿੱਖ ਕਮਿਊਨਿਟੀ ਸਪਿਰਿਟ ਦੇ ਵਿੱਚ ਕਰਦੇ ਹਾਂ। ਸਾਡੇ ਨਾਲ ਪਿੱਛੇ ਬਹੁਤ ਲੋਕ ਖੜੇ ਹੋ ਆ, ਸਾਡੇ ਨਾਲ ਹਰੇਕ ਮੇਜਰ ਸਿੱਖ ਓਰਗਨਾਈਜੇਸ਼ਨ, ਸਿਰਫ ਵੈਂਕੂਵਰ ਦੇ ਵਿੱਚ ਨੀ, ਕੈਨੇਡਾ, US, UK ਦੇ ਵਿੱਚ ਯੂਥ ਗਰੁੱਪਸ, ਅਕੈਡੈਮਿਕਸ ਸਾਡੇ ਨਾਲ ਬਹੁਤ ਕੰਮ ਪਿੱਛੇ ਕਰਦੇ ਆ। ਆਪਾਂ ਚਾਹੁੰਦੇ ਹਾਂ ਕਿ ਸਾਡਾ ਦੇ ਵਿੱਚ ਲੋਕ ਟਰੱਸਟ ਕਰੀਏ ਕਿ ਆਪਾਂ ਜਾਣਦੇ ਆ ਵਾਟ ਆਰ ਵੀ ਡੂਇੰਗ ਨੈਕਸਟ। ਪਲੀਜ਼ ਸਪੋਰਟ ਅਸ। ਸਾਡਾ ਵੈਬਸਾਈਟ ਹੈਗਾ rawaaz.com, ਤਾਂ ਇੰਸਟਾਗ੍ਰਾਮ ਤੇ ਟਵਿੱਟਰ ਹੈਗਾ r_awaaz। ਸਰ ਰਵਾਬ ਆਰਗੇਨਾਈਜੇਸ਼ਨ ਦਾ ਨਾਮ rawaaz। ਓਕੇ, ਸੋ ਸਾਡੀ ਆਵਾਜ਼। ਓਕੇ, ਅੱਛਾ ਇੰਦਰ ਸਿੰਘ ਜੀ, ਇਹਦੇ ਵਿੱਚ ਹੁਣ ਨੈਕਸਟ ਜਿਹੜਾ, ਕਿਉਂਕਿ ਉੱਥੇ ਤਾਂ ਹਲੇ ਕੰਮ ਚੱਲ ਰਿਹਾ, ਠੰਡ 'ਚ ਬੈਠੇ ਆ ਸਾਡੇ ਪੁਰਖੇ, ਇਹਨੇ ਕਿੱਧਰ ਨੂੰ ਜਾਣਾ ਹੈ? ਅਤੇ ਤੁਹਾਡੀਆਂ ਪਹਿਲੀ ਤਾਂ ਗੱਲ, ਇੱਕ ਕੱਲ੍ਹ ਵੀ ਆਪਣੇ ਪ੍ਰੋਗਰਾਮ ਦੇ ਵਿੱਚ ਕੰਸਰਨ ਆਏ ਸੀ ਕਿ ਕਾਰ ਰੈਲੀਆਂ ਹੁਣ ਸਾਨੂੰ ਰੋਕਣੀਆਂ ਚਾਹੀਦੀਆਂ। ਕਾਰ ਰੈਲੀ ਅਸੀਂ ਦੋ ਹੋ ਗਈਆਂ ਸਾਰੇ ਨੌਰਥ ਅਮੈਰੀਕਾ 'ਚ, ਸਾਰੇ ਸ਼ਹਿਰਾਂ 'ਚ ਹੋ ਗਈਆਂ, ਅਤੇ ਜਿਹੜੇ ਇੰਟਰਸੈਕਸ਼ਨ 'ਤੇ ਅਸੀਂ ਮੁਜ਼ਾਹਰਾ ਕਰਦੇ ਹਾਂ ਉਦੋਂ ਵੀ ਕੋਈ ਡਿਸਿਪਲਿਨ ਕਰਨ ਦੀ ਲੋੜ ਹੈ, ਜਿਹੜੀ ਹੌਂਕਿੰਗ ਕਰਦੇ ਹਾਂ ਜਾਂ ਕਿਤੇ ਐਕਸੀਡੈਂਟ ਨਾ ਹੋ ਜਾਵੇ, ਇਹਨੂੰ ਕਿਵੇਂ ਤੁਸੀਂ ਆਰਗੇਨਾਈਜ਼ ਕਰਨਾ ਚਾਹੁੰਦੇ ਹੋ ਹੁਣ, ਜਿਹੜੇ ਫਰਦਰ ਤੁਹਾਡੇ ਲਾਈਨ ਆਫ ਐਕਸ਼ਨ ਕੀ ਨੇ? ਹਾਂਜੀ, ਪਹਿਲਾਂ ਆਪਾਂ ਕਹੀਏ, ਆਪਾਂ ਵੀ ਸੁਣਿਆ ਆ ਕਿ ਕਾਰ ਰੈਲੀਆਂ ਜਿਹੜੀਆਂ ਕਰ ਦਿੱਤੀਆਂ ਆ, ਦੇ ਹੈਵ ਬੀਨ ਸਮ ਕੰਪਲੇਂਟਸ, ਪਰ ਜਿਹੜਾ ਕੰਮ ਸਾਰਿਆਂ ਨੇ ਇਕੱਠਿਆਂ ਨੇ ਕੀਤਾ ਆ, ਪਹਿਲਾਂ ਵੀ ਸ਼ੁੱਡ ਸੈਲੀਬ੍ਰੇਟ ਦਾ ਸਾਰੀ ਦੁਨੀਆ ਦੇ ਵਿੱਚ, ਵੈਂਕੂਵਰ ਤੋਂ ਸਟਾਰਟ ਤੱਕ, ਸਿਡਨੀ, ਆਸਟ੍ਰੇਲੀਆ, ਲੰਡਨ, ਸਾਰੀ ਦੁਨੀਆ ਦੇ ਵਿੱਚ ਐਵਰੀਬਡੀ ਇਜ਼ ਡੂਇੰਗ ਦ ਸੇਮ ਥਿੰਗ। ਪਰ ਆ ਕਾਰ ਰੈਲੀਆਂ, ਵੀ ਹੈਵ ਟੂ ਸਟੋਪ ਦਮ ਨਾਓ, ਵੀ ਹੈਵ ਟੂ ਡੂ ਸਮਥਿੰਗ ਐਲਸ। ਸਾਡੀ ਜਿਹੜੀ ਮੂਵਮੈਂਟ ਆ ਇਹ ਹੁਣ ਨਹੀਂ ਰੋਕ ਸਕਦੀ, ਸਾਡਾ ਮੌਕਾ ਅੱਜ ਆ, ਤਾਂ ਗਾਹਾਂ ਤੋਂ ਜਾ ਕੇ ਆਪਾਂ ਪੁੱਛਦੇ ਹਾਂ ਡਿਫਰੈਂਟ ਓਰਗਨਾਈਜੇਸ਼ਨ, ਤਾਂ ਆਪਾਂ ਨੈਕਸਟ ਕਾਰ ਰੈਲੀਆਂ ਕਰੀਏ ਨਾ, ਪਰ ਸਾਡੀ ਹੋਰ ਕੋਈ ਪ੍ਰੋਟੈਸਟ ਹੋਣੀ ਚਾਹੀਦੀ ਆ। ਸਾਡੀ ਵੈਬਸਾਈਟ ਤੋਂ ਤੇ ਸਾਡੇ ਸੋਸ਼ਲ ਮੀਡੀਆ ਤੋਂ ਅੱਜ 12 ਵਜੇ ਆਪਾਂ ਪੋਸਟ ਕਰਨਾ ਆ ਕਿ ਸਾਡੇ ਨੈਕਸਟ ਸਟੈਪਸ ਕੀ ਆ। ਇਹ ਮੂਵਮੈਂਟ ਅੱਜ ਹਟ ਨਹੀਂ ਸਕਦੀ, ਵੀ ਹੈਵ ਦ ਟਾਈਮ ਐਂਡ ਦੀ ਓਪਰਚੁਨਿਟੀ ਨਾਓ, ਬਟ ਵੀ ਹੈਵ ਟੂ ਡੂ ਡਿਫਰੈਂਟ ਅਪਰੋਚਿਸ। ਸੋ 12 ਵਜੇ ਪਲੀਜ਼ ਫੋਲੋ ਅਸ ਔਨ ਸੋਸ਼ਲ ਮੀਡੀਆ, ਪਲੀਜ਼ ਚੈੱਕ ਆਊਟ ਆਵਰ ਵੈਬਸਾਈਟ। ਸਾਡੇ 5 ਦਿਨਾਂ ਕਿਸਾਨ ਦਾ ਪ੍ਰੋਗਰਾਮ ਆਪਾਂ ਲੇਆਊਟ ਕੀਤਾ ਆ, ਸਟਾਰਟਿੰਗ ਔਨ December 10th, ਦਿਸ ਥਰਸਡੇ, ਇੰਟਰਨੈਸ਼ਨਲ ਹਿਊਮਨ ਰਾਈਟਸ ਡੇ ਆ। ਆਪਾਂ ਤੁਹਾਨੂੰ ਦੱਸੂਗੇ ਕੀ ਆ ਸਾਡਾ ਪ੍ਰੋਗਰਾਮ, ਤਾਂ ਕਿਹੜੇ ਪਾਸੇ ਤੁਸੀਂ ਸਾਨੂੰ ਸਪੋਰਟ ਕਰ ਸਕਦੇ ਹਾਂ। ਤੇ ਅਖੀਰ ਦੇ ਵਿੱਚ ਇੰਦਰ ਜੀ, ਦੱਸ ਕੇ ਜਾਓ ਆਪਣਾ ਕੰਟੈਕਟ ਤੇ ਫੋਨ ਨੰਬਰ, ਕਿੱਥੇ ਤੁਹਾਨੂੰ ਕੋਈ ਜੇ ਇਹਦਾ ਆਰਗੇਨਾਈਜ਼ ਕਰਨ ਲਈ ਤੁਹਾਡਾ ਹਿੱਸੇਦਾਰ ਬਣਨਾ ਚਾਹੇ ਤਾਂ ਕਿਸ ਤਰ੍ਹਾਂ ਬਣ ਸਕਦਾ? ਹਾਂਜੀ, ਸਾਨੂੰ ਹੁਣ ਰਾਈਟ ਨਾਓ ਜੇ ਹੈਗੇ ਆ ਸਾਡੇ ਸਪੋਰਟ ਕਮਿਊਨਿਟੀ ਦੇ ਵਿੱਚ ਕੋਈ ਵੀਡੀਓਗ੍ਰਾਫਰ, ਫੋਟੋਗ੍ਰਾਫਰ ਜਾਂ DJ, ਪਲੀਜ਼ ਸਾਨੂੰ ਇੰਸਟਾਗ੍ਰਾਮ ਤੇ ਟਵਿੱਟਰ ਤੇ ਤੁਸੀਂ ਮੈਸੇਜ ਡਾਇਰੈਕਟ ਕਰ ਸਕਦੇ ਆ। ਮੈਂ ਫੇਰ ਕੀ ਦੱਸੂਗਾ, ਟਵਿੱਟਰ ਹੈਂਡਲ ਐਂਡ ਇੰਸਟਾਗ੍ਰਾਮ ਅਕਾਊਂਟ ਇਜ਼ ਆਵਰ OUR_AWAAZ, AWAAZ. That is what we need right now. We need support from social media people, people in the video and photography industry right now. Thursday, sada hega ya program already, December 10th, International Human Rights Day. Jidda main dassiya si 12 baje apan announcement banaunge, ta details lokan nu provide kar sakde ha. ਧੰਨਵਾਦ ਬਹੁਤ ਬਹੁਤ ਇੰਦਰ ਜੀ, ਅਤੇ ਇੰਦਰ ਸਿੰਘ ਜੀ, ਅਤੇ ਸ਼ੁਭ ਸ਼ਾਮਾਂ, ਸਟੇ ਇਨ ਟੱਚ। ਕੋਈ ਵੀ ਅਨਾਊਂਸਮੈਂਟ ਹੋਣੀ ਹੈ ਤਾਂ ਪਲੀਜ਼ ਇੱਥੇ ਸਾਨੂੰ ਉਸੇ ਸਮੇਂ, ਇਹ ਕਮਿਊਨਿਟੀ ਰੇਡੀਓ ਹੈ ਸ਼ੇਰੇ ਪੰਜਾਬ, ਪਿਛਲੇ 20 ਸਾਲਾਂ ਤੋਂ ਭਾਈਚਾਰੇ ਦੇ ਹੱਕ ਸੱਚ ਲਈ ਸਦਾ ਖੜ੍ਹਦਾ ਰਿਹਾ। ਤੁਹਾਡੇ ਕੋਲ 604-200-400 ਨੰਬਰ ਹੈ, ਮੇਰਾ ਪਰਸਨਲ ਸੈੱਲ 604-729-1224, ਇਸ ਨੰਬਰ 'ਤੇ ਵੀ ਤੁਸੀਂ ਕੋਈ ਵੀ ਆਪਣਾ ਮੈਸੇਜ ਭੇਜ ਸਕਦੇ ਹੋ, ਮੈਂ ਕਨਵੇ ਕਰਾਂਗਾ ਉਸੇ ਸਮੇਂ। ਥੈਂਕ ਯੂ ਭਾਜੀ, ਇੱਕ ਮੈਂ ਇੱਕ ਹੋਰ ਗੱਲ ਸਰ ਕਹਿ ਸਕਦਾ, ਪਲੀਜ਼ ਸਾਨੂੰ, ਇਟਸ ਵੈਰੀ ਇੰਪੋਰਟੈਂਟ, ਜਿਹੜੇ ਸਾਡੇ ਪ੍ਰੋਟੈਸਟ ਆ, ਵੀ ਮਸਟ ਫੋਲੋ ਹੈਲਥ ਐਂਡ ਸੇਫਟੀ ਗਾਈਡਲਾਈਨਸ, ਸਾਡੇ ਕੋਵਿਡ ਗਾਈਡਲਾਈਨਸ, ਸਾਨੂੰ ਬੈਡ ਪ੍ਰੈਸ ਨਹੀਂ ਚਾਹੀਦੀ। ਆ ਸਾਰਾ ਕੰਮ ਜਿਹੜੇ ਕਰਦੇ ਹਾਂ ਆਪਾਂ ਚੜ੍ਹਦੀਆਂ ਕਲਾਂ ਦੇ ਵਿੱਚ, ਪਲੀਜ਼ ਕਰੀਏ, ਤਾਂ ਇਕੱਠਾ ਸਾਡਾ ਹੁਣ ਮੂਵਮੈਂਟ ਦਾ ਮੌਕਾ ਹੈਗਾ ਆ, ਸਾਰੀ ਕਮਿਊਨਿਟੀ ਟੂ ਬੀ ਕਲੈਕਟਿਵ ਫੋਰ ਦਾ ਫਸਟ ਟਾਈਮ। ਧੰਨਵਾਦ ਬਹੁਤ ਬਹੁਤ।
ओके सत श्री अकाल। सत श्री अकाल। अवर आवाज ओ यू आर ए डबल्यू ए जी अवर आवाज ए ग्रुप है। इंदर सिंह हुणी गलबात कर रहे सी। हुण मैं तुहाडे नाल एक गल जिहड़ी शुरू च विंटर दी ड्राइविंग दी 5-7 मिनट गल करनी चाहुंदा, फिर बजुर्गां दी ते रिटायरमेंट दी गलबात करांगे। एक तां बेनती है कि पिछले घट्टो घट 15 सालां तों 2005 तों जिन्नियां भी गड्डियां आ रही ने, महंगियां चाहे सस्तियां, बेसिक चीज़ां तो $10,000 की गड्डी तो लैके लख डॉलर की कार गड्डी एस यू वी तक, उहदे विच एक फंक्शन है लाइट्स का। वो लाइट्स का की फंक्शन है कि वह उत्थे एक आटो लिखा होया। प्लीज़ अज सारे घर दियां कारां जिन्नियां ने, मर्दां नूं मैं बेनती करदा जाके वह लाइट जिहड़ियां स्विचेस ने वह ऑन कर दिओ, उहनूं आटो ते कर दिओ। एस यू वी लख लख डालर के पिछे गोत सिखां ने लवाए होंदे आ, नेरे च सवेरे 6 बजे बिना हैडलाइट्स के तुसी तुरे होंगे हो, क्योंकि तुसी डे लाइट्स के नाल उहदा जिहड़ा वह भुलेखा करते हो, बहुत माड़ा लगता तो वह भैड़ा लगता। नेरे दे विच तुहाडियां जिहड़ियां टेल लाइट्स हैडलाइट्स जिहड़ियां वह जगदियां नहीं, विच साडियां सवाणियां बैठी होंदियां जवाक नाल स्कूल नूं लैके जांदे होंदे, पिछे पता लगता भी कौन है। फिर मन नूं बहुत दुख आउंदा भी यार इह महंगे घरां दे विचों महंगीआं गड्डियां घट्टो घट फंक्शन दा तां पता होवे, जिहड़ा टैंक दरां मूहरे खड़ा होने लिया के जिद्दां पिक्का वड्डा लै आंदा असीं, वह पिक्के दीआं सारीआं जिहड़ीआं उहदे जिहड़े घट्टो घट फंक्शन ने वह भी पता करो। ये नहीं मैं कहिंदा वी कल्ले बंदिआं नूं पता है, कई बार बंदिआं नूं बीबियां समझाउंदीआं ने। पैसे खर्चण दे नाल इक गल है, जद उहनूं दुनिया च विचरना उस दूँ दुनिया के हिसाब के नाल लैके चलो। जिमें कपड़ा लत्ता पाने हैं, जे सूट लैन का 2000 का घट्टो घट जिहड़ा उहदा ब्रांड का एक तुक्की लगी हुंदी है कोट ते, उहनू कट दिया करो, वह नहीं लैके जानी बाहर, चाहे वह जिहड़ा मर्जी होवे। इस तरह ही कारां दा एस यू वी दा पिछले 15 सालों तो एक आटो स्विच है। आटो स्विच ये है भी जब नेरा हुंदा उह सेंसर करके मेन उहदियां हैडलाइट्स टेल लाइट्स ऑन कर दिंदा, डे लाइट्स दे नाल थोड़ियां टेल लाइट्स नहीं जगदियां, वो जरूरी है। नंबर 2 फॉग, गड्डियां दे शीशे भरे पए हुंदे ने, वह जरूर जिहड़ा घट्टो घट वह समझाओ कि जिहड़ा फंक्शन है, जे तुसीं अंदर ऑन ही कर लैंदे हो अपना क्लाइमेट कंट्रोल आटो ते कर दिंदे हो, 20-21 डिग्री ते उहदी सैट कर दिंदे हो, तां अंदर फॉग नहीं हुंदी कदे भी। जे फॉग हो भी गई तो उसका खास ख्याल रखो कि उहदा डिफॉगर है वह फ्रंट ते है, जब उहदा बटन दबना है तो फ्रंट वाली जिहड़ी थोड़ी विंडशील्ड है वह साफ कर दिंदी है, पर मूँह नूं बहुत हीट आउंदी है तो फिर उहनूं बंद कर दिओ, अपने हिसाब नाल उहनूं सैट कर लो। हुण तां गड्डी दे विच तुहाडियां अपनियां सैटिंग्स ने, जे हुण लखां डॉलर लाए ने तां घट्टो घट उहनूं वैल एंड विसल यूज करो। तुहाडी कोल गड्डी है जिहड़ी अल्ट्रा लग्जरी है, तुहाडे रिमोट दे विच उहदियां सैटिंग्स ने, तुसीं उहनूं कर सकदे हो। ड्राइवर दा नौ आउंदा किने गड्डी चलाउणी आ, तुहाडियां सैटिंग्स जदे उत्थे हो जांदे ने, तुहाडे मिरर, तुहाडी सीट, तुहाडा क्लाइमेट कंट्रोल, गड्डियां ठंडियां तत्तियां वक्त तो पहलां हो जांदियां, बहुत कुछ आ उहदे च, नीवियां उच्चियां हो जांदियां। एक इह नंबर 2 जिहड़ियां पिछली तुहाडा शीशा कार दा उहदे ते धुंद बहुत हो जांदी आ, फॉग बहुत हुंदी आ, उहदा भी बटना विच डिफॉगर उहदे ते लिखिआ, डिफ्रॉस्ट उहदे ते लिखिआ, उहनूं दब दिओ ते उह तुहाडा साफ रहे, पिछला वाइपर चलदा रहे, इन्ने मींह दे विच दिखदा कख नहीं। उस तों बाद तुहाडे जिहड़े वाइपर ने 70% कारां दे, मैं भी तुहाडे चों आ, उहदियां रबड़ां खराब हो जांदियां ने, उह कचर कचर बजदा, उह साफ नहीं करदा। बहुत कुछ मिलदा, स्प्रेयां मिलदियां ने, उहनां नूं स्प्रे कर दिओ, पाणी खड़दा ही नहीं उहदे ते। मैट ने आल सीजन मैट जिहड़े ने रबड़ दे, उह तुहाडे जिहड़े नाल आउंदे गड्डियां दे मैट दे उपर होण तां उह भिजदे नहीं, भिजण तों बाद माड़ी गड्डी चों स्मैल नहीं आउंदी। गड्डी जिहड़ी है, कार जिहड़ी है तुहाडी, उह केड़ी होवे, मैं 5,000 की होवे, 5 लाख की होवे, किसी की
50,000 की हो कुछ भी हो बहुत जरूरी है कि वह साफ हो आनंद करो वो एक स्टेशन तो दूजे स्टेशन पर ले जाए पर राह दे विच ना खड़े कदे भी हो ऑयल चेंज उहदा प्रॉपर करो जिहड़ी विंटर दी मेंटेनेंस पैकेज ने उहदा कोई मतलब है ये नहीं है भी वह बिना मतलब तो आज तुहाडे टायर रोटेट करदे आल सीजन टायर जिहड़े ने उह ते उहनूं वधिया बना के जां ड्राइविंग गलत करदे हो उपरों मींह है नेरा है लाइटां ही नहीं तुहाडियां डे लाइट्स ही ऑन नहीं रात नूं 10 बजे 9 बजे तुसीं डे लाइट्स दे नाल ऑन हो ते तुहाडियां मेन लाइट्स नहीं ऑन भुल जाने क्योंकि कारण यह है भी अंदर बत्ती जागी बाहर बत्ती जागी और डे लाइट्स नूं मेन हैडलाइट्स दे नाल तुसीं कंपेयर करदे हो आटो ते स्विच करदे हो अज जिन्ने सुणदे हो पहला काम यह करना है आटो ते कर दो उहनूं आटो ते करोगे तां तुहानूं फिकर नहीं उहने सेंसर करके जां नेरा हुंदा आपे हैडलाइट्स ऑन हो जाणियां ने नहीं ऑफ कर देणियां जद स्टार्ट करते हो गड्डी सवेरे घट्टो घट आइडल 2 तो 2.5 मिनट चाहिए है सवाणियां बहुत तेज कर दियां ने स्टार्ट की तो घड़िच दे के गेयर पाया तो बाहर क्योंकि उहदा ऑयल उन्हें जाना है उन्हें लुब्रीकेट करना है 2.5 मिनट जब तक साउंड तुहाडे इंजन की नॉर्मल नहीं हुंदी उन्हूं चलाओ ना और सवाणियां की गड्डी का क्योंकि उन्हां दा मेंटेनेंस वगैरह उहदा इंजन उहदा ऑयल चेंज उहदा लुब्रीकेंट ते सॉरी उहदा जिहड़ा रेडिएटर का पानी तो उस तो बाद विंडशील्ड का पानी वह बंदियां दी ड्यूटी है उन्हूं चैक करो सवार के प्लीज़ क्योंकि बच्चों ने तुहाडे ने जाना है नाल तुसी जाना है कोई यह जिहा परिवार नूं कोई तंगी होगी रास्ते च खड़ के बड़ा औखा है जवाक घबरा जांदे ने लाइट्स का प्लीज़ हैडलाइट्स ने जिहड़ियां वह जरूर ऑन करो हुण सानूं पता है कि असी तां जे होर किसी नहीं पता सानू तुरे जाते हों पता ना भी आ गोत लिखा होया साडा ट्रक है बीबी बिच बैठी है तो नेरे के उपर एलेक्स फ्रेजर से लाइटा लग रही गड्डिया दिख नहीं रही तो हैडलाइट्स ऑन नहीं दबी तुरे जाने बस वो ये नहीं है भी तुहाडे बिच कोई मारे ना मारे आले दुआले 100 गड्डिया च तुसी बिना लाइटा तो तुरे जाने वधिया ही नहीं लगता सो कुछ बेनती सी आस है कि मनोगे इलॉन मस्क की स्टारलाइन जिहड़ी सैटेलाइट्स ने जिहड़ियां उड्डदियां भी विखदियां उपर लो ऑरबिट ते ने उह धरती दा गेड़ा कढ़दियां ने न्यू ब्रंजविक दे विच उह वेखी गई पिछली रात उहदियां सर्विसिज भी शुरू हो गईआं ओंटारियो दे विच जिहड़ी रूरल कम्यूनिटी आ जिथे इंटरनैट है नहीं $800 की एक डिश लगती है उहदे बाद $125 महीने का सस्ता कुछ नहीं है $120 मनी मेकिंग मशीन आ इलॉन मस्क जिहड़ा 22 बिलियन तो लैके 150 बिलियन तक जिहड़ा फॉर्चून बद गया टैसला दे शेयर अगले वीक जिहड़े ने सेल ते जाने ने 60 बिलियन दे करीब नवे शेयर दिते जाने ने शेयर बड़े महंगे चल रहे ने शेयरां करके सैकंड रिचेस्ट जिहड़ा इलॉन मस्क हो गया $125 ते उहदा इंटरनेट चल रहा पर उन्ना तेज नहीं जिन्ना जिहड़ा हार्डवेयर वाला जिहड़ा अपना बेसिकली जिहड़ा अपने इंटरनेट ने वो हले भी बहुत तेज ने। अमरीका दे विच दसां दे विच COVID-19 च मरन वालियां च 8 बजुर्ग ने खाली हो गया देश चक चक के बॉडी बैग च पा पा के तुन ते रीफरां दे विच वो कौन सी वो ज़्यादातर वो सी जिहड़े केयर होम्स दे विच सी ओंटारियो ते क्वेबेक दे लगभग सारे केयर होम्स दे विच COVID-19 आउटब्रेक होई आ BC च भी होई आ इहदे करके ये सोचण दा ढंग जिहड़ी हुण दी कम्यूनिटी है जिहड़े 50+ ने हायर रिस्क ते ने इह जे वायरस जिहड़ियां सवीयर इलनेस ने इह तां आउंदियां ही रहिणियां मित्रा इस बार कोविड 5-7-2 साल नूं कोई नवां होर ना आजू ये नौ ने वायरस दे की सोचिया तुसीं तरज़े जिंदगी जिन्हां दी रिटायरमेंट 15 साल नूं होणी है धी पुत रखण जोगे होणगे सांभण जोगे होणगे उह तां रब जाणदा दोने नौकरियां करनगे थोनू ये जे तां हड पैर तुरदे ने उहनां तां फिकरे कोई नहीं 80-82 सालां दे बजुर्ग गड्डियां चलाई फिरदे ने बल्ले बल्ले होई पई आ बहुत चंगा उहनां ने बैड ते नहीं जाणा जे ढिल्ले हो गए गल उत्थे आ जे ढिल्ले होण दी सूरत दे विच कोई अजिही बीमारी लागी
ਉਹ ਸੂਰਤ ਦੇ ਵਿੱਚ ਕੋਵਿਡ 19 ਤੋਂ ਬਾਅਦ ਤੁਸੀਂ ਸੋਚਣ ਦੇ ਵਿੱਚ ਕੋਈ ਤਬਦੀਲੀ ਲਿਆਂਦੀ, ਕੀ ਸੋਚਦੇ ਹੋ? 604-204-0600 ਜਾਂ ਅਗਲਾ ਸਵਾਲ, ਜਿਹੜੀ ਸੇਵਾ ਮੁਕਤੀ ਆ, ਰਿਟਾਇਰਮੈਂਟ ਹੈ 65 ਸਾਲ ਤੋਂ ਬਾਅਦ, ਉਹਨੂੰ ਕਿਵੇਂ ਬਤੀਤ ਕਰਨਾ? ਟਿਪੀਕਲ ਜਿਵੇਂ ਸਾਡੇ ਮਾਪੇ ਕਰਦੇ ਆ ਵੀ ਅਕਤੂਬਰ 'ਚ ਚਲੇ ਗਏ, ਅਪ੍ਰੈਲ 'ਚ ਮੁੜੇ ਆਏ ਅਤੇ 5-4 ਮਹੀਨੇ ਗਰਮੀ ਦੇ ਇੱਥੇ ਕੱਢ ਲਏ, ਇਸ ਤਰ੍ਹਾਂ ਕਰਨਾ? ਪੱਕੇ ਪੰਜਾਬ ਡੇਰੇ ਲਾਉਣੇ ਨੇ ਜਾਂ ਫਿਰ ਕੇਅਰ ਹੋਮ ਦੀ ਜਗ੍ਹਾ ਕੋਈ ਜੁਗਾੜ ਆਪਣਾ ਸੈੱਟ ਕਰਨਾ, ਕੋਈ ਕੌਂਡੋਮੀਨੀਅਮ ਟਾਊਨ ਹਾਊਸ ਛੋਟਾ ਜਿਹਾ ਲੈਣਾ ਜਿੱਥੇ ਆਪ ਆਪਣੇ ਘਰ ਬੈੱਡ 'ਤੇ ਰਹਿਣਾ? ਦੇਖੋ ਇਹ ਇਹ ਜਿਹੜਾ ਬਜ਼ੁਰਗਾਂ ਨੂੰ ਆਪਾਂ ਇਹਨਾਂ ਜਗ੍ਹਾ 'ਚ ਭੇਜਦੇ ਹਾਂ, ਉਹਦੀ ਉਹਦੀ ਚੁਆਇਸ ਹੈ। ਜੇ ਤੁਸੀਂ ਨਹੀਂ ਭੇਜਣਾ ਤਾਂ ਤੁਸੀਂ ਘਰ ਬਜ਼ੁਰਗਾਂ ਨੂੰ ਰੱਖ ਸਕਦੇ ਹੋ, ਉਹਦਾ ਖਰਚਾ। ਪ੍ਰਾਈਵੇਟ ਜਿਹੜੀਆਂ ਹੋਮ ਕੇਅਰ ਹੋਮ ਸਪੋਰਟ ਵਾਲਾ ਜਿੰਨੇ ਆ ਗਰੁੱਪ ਨੇ, ਉਹ ਘਰ ਭੇਜ ਦਿੰਦੇ ਨੇ ਰੈਜੀਡੈਂਟ ਕੇਅਰ ਅਟੈਂਡੈਂਟ, ਹਰ ਰੋਜ਼ ਆ ਸਕਦੀ ਆ ਉਹ 10 ਘੰਟੇ। ਉਹਦਾ $25-30 ਦਿਹਾੜੀ ਦਾ, $200-250 ਦਾ ਖਰਚਾ। ਉਹ ਕੀ ਅਸੀਂ ਇਹ 5-7 ਹਜ਼ਾਰ ਮਹੀਨੇ ਦਾ ਝੱਲਣ ਜੋਗੇ ਹਾਂ? ਸਰਕਾਰ ਕੁਛ ਦੇਵੇ ਨਾ ਦੇਵੇ, ਉਹਦਾ ਕੋਈ ਪਲੈਨ ਹੈ ਕੀ? $5-4 ਲੱਖ ਜਿਹੜਾ ਹੈ, ਜਾਂ ਉਹਦੇ ਨਾਲ ਵੀ ਨਹੀਂ ਨਹੀਂ ਅਸੀਂ ਤਾਂ ਜਾ ਕੇ ਆਪਣਾ ਢਾਰਾ ਸਿੱਧਾ ਕਰ ਲੈਣਾ, ਉੱਥੇ 20 ਹਜ਼ਾਰ 'ਚ ਬੰਦਾ ਮਿਲਦਾ, ਨਾਲੇ ਤਾਂ ਮਾਲਿਸ਼ ਤਲੀਆਂ ਦੀ ਕਿਰਾਇਆ ਕਰਾਂਗੇ ਅਤੇ ਨਹਾ ਕੇ ਬੈਠਿਆ ਕਰਾਂਗੇ ਆਰਾਮ ਕੁਰਸੀ 'ਤੇ ਬਾਹਰ। ਅਤੇ ਜਵਾਕਾਂ ਨੂੰ ਕਹਿ ਦੇਣਾ ਵੀ ਭਾਈ ਗੁਰਫਤਿਹ, ਜਿੱਦਣ ਬੋਲ ਗਿਆ ਅਰਦਾਸਾ ਸੋਧਣਾ ਤਾਂ ਉੱਥੇ ਆ ਜਾਇਓ, ਮੈਂ ਚੱਲਿਆ। ਕੀ ਇਹ ਇਸ ਤਰ੍ਹਾਂ ਦੀ? ਕੋਵਿਡ ਨੇ ਕੁਛ ਵਰਤ ਜਿਹੜਾ ਸੋਚਣ ਦਾ ਨਜ਼ਰੀਆ ਬਦਲਿਆ ਜਾਂ ਨਹੀਂ? 604-204-0600 ਲੱਕੀ ਧਾਲੀਵਾਲ ਜੀ, ਤੁਸੀਂ ਏਅਰ 'ਤੇ ਹੋ। ਹੈਲੋ ਗੱਲ ਸਾਹਿਬ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਗੱਲ ਸਾਹਿਬ, ਪਹਿਲਾਂ ਤਾਂ ਤੁਹਾਡਾ ਇੰਨਾ ਹੀ ਯੋਗਦਾਨ ਹੈਗਾ, ਹਰ ਇੱਕ ਕੰਮ ਦੇ ਲਈ ਤੁਸੀਂ ਮੂਹਰੇ ਹੋ ਕੇ ਤੁਰਦੇ ਹੋ, ਅਤੇ ਕਿਹੜੇ ਲਫ਼ਜ਼ਾਂ ਨਾਲ ਤੁਹਾਡਾ ਧੰਨਵਾਦ ਕਰੀਏ। ਬਾਈ ਜੀ, ਡਿਊਟੀ ਆ ਮੇਰੀ, ਧੰਨਵਾਦ ਤੁਹਾਡਾ। ਡਿਊਟੀ ਤਾਂ ਵੀਰ ਜੀ ਦੂਜੇ ਹੋਸਟਾਂ ਦੀ ਵੀ ਹੈਗੀ ਆ, ਜਿਹੜੇ ਕਿ ਮਤਲਬ ਕਿ ਜਿਨ੍ਹਾਂ ਦੇ ਵਿੱਚੋਂ ਇੱਕ ਇਹ ਤੁਹਾਨੂੰ ਇਹ ਸਲੂਟ ਬਣਦਾ ਕਿ ਜਿਹੜਾ ਤੁਸੀਂ ਹਰ ਇੱਕ ਕਮਿਊਨਿਟੀ ਦੇ ਕੰਮ ਲਈ ਨਿਰਖੋਗੇ, ਮੂਹਰੇ ਖੜ੍ਹਦੇ ਹੋ ਤੁਸੀਂ। ਅਤੇ ਦੂਸਰੀ ਗੱਲ ਵੀਰ ਜੀ, ਤੁਸੀਂ ਨੌਲੇਜ ਬਾਕੀ ਸਾਰੀਆਂ ਚੀਜ਼ਾਂ ਬਾਰੇ ਦੇ ਰਹੇ ਹੋ। ਇੱਕ ਜੇ ਤੁਹਾਡਾ ਹੁਕਮ ਹੋਵੇ, ਮੈਂ ਟਰੱਕਰ ਜਿਹੜੇ ਨਵੇਂ ਮੁੰਡੇ ਆ, ਮੈਂ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦਾ ਜੋ ਮੈਂ ਰੋਡ 'ਤੇ ਦੇਖਦਾ ਵਾਂ। ਉਹ ਵੀ ਦੇ ਦਿਓ ਜੀ। ਕਈ ਵਾਰੀ ਨਾ ਵੀਰ ਜੀ, ਚੇਨਾ ਰਿਕੁਆਇਰ ਕੀਤਾ ਹੁੰਦਾ ਜਾਂ ਟਰੈਕ ਸੰਕਾਰ ਲਿਖਿਆ ਹੁੰਦਾ, ਦੇਖਦੇ ਹਾਈਵੇ ਦੇ ਉੱਤੇ ਨਵੇਂ ਮੁੰਡੇ ਕਈ ਵਾਰੀ ਉਹ ਚੇਨਾ ਪਾਉਣ ਤੋਂ ਜਾਂ ਪਰਹੇਜ ਕਰਦੇ ਆ, ਜਾਂ ਉਹਨਾਂ ਨੂੰ ਪਾਉਣੀਆਂ ਨਹੀਂ ਆਉਂਦੀਆਂ, ਅਤੇ ਉਹਨਾਂ ਨੂੰ ਪਹਿਲਾਂ ਟ੍ਰੇਨਿੰਗ ਲੈ ਕੇ ਰੋਡ 'ਤੇ ਚੱਲਣਾ ਚਾਹੀਦਾ, ਕਿ ਜਿਹੜਾ ਵੀਰ ਜੀ ਨਵੇਂ ਮੁੰਡੇ ਨੂੰ ਕੰਪਨੀਆਂ ਨਹੀਂ ਦਿੰਦੀਆਂ ਟ੍ਰੇਨਿੰਗ ਇਹ। ਠੀਕ। ਬਾਕੀ ਉਹ ਜਿਹੜੇ ਸਾਡੇ ਵੀਰ ਸੁਣਦੇ ਆ, ਖਾਸ ਕਰਕੇ ਐਕਸਪੀਰੀਅੰਸ ਵਾਲੇ, ਉਹ ਤਾਂ ਠੀਕ ਆ। ਜਿਹੜੇ ਨਵੇਂ ਮੁੰਡੇ ਬਹੁਤ ਗਿਣਤੀ ਦੇ ਵਿੱਚ ਚੜ੍ਹਦੇ ਆ ਰੋਡ 'ਤੇ ਇਸ ਮੌਕੇ, ਕੋਕਾ ਹਾਲਾਂ ਨੂੰ ਜਾਂਦੇ ਆ, ਜਾਂ ਦੂਜੇ I-90 ਹੋਇਆ, ਹੋਰ ਹਾਈਵੇ ਜਿੰਨੇ ਵੀ ਹੈਗੇ, ਬਹੁਤ ਜਿੱਦਾਂ ਵੀ ਸਨੋ ਦਾ ਸਟੋਰਮ ਮਤਲਬ ਬਹੁਤ ਬੈਡ ਆਉਂਦਾ ਜੀ ਜੀ, ਉਹਦੇ ਵਿੱਚ ਵੀਰ ਜੀ ਉਹਨੂੰ ਇਹੀ ਰਿਕੁਐਸਟ ਆ ਵੀ ਕਈ ਵਾਰੀ ਦਰਖ ਕੇ ਆ ਘੋਲ ਕਰ ਜਾਂਦੇ ਆ, ਜੇ ਉਹ ਡਰਾਈਵ ਤੇ ਕ੍ਰੋਸ ਚੇਨਾ ਵੀ ਪਾ ਲੈਣ ਤੇ ਟ੍ਰੇਲਰ ਨੂੰ ਕਈ ਵਾਰੀ ਨਹੀਂ ਪਾਉਂਦੇ, ਉਹ ਬਹੁਤ ਜ਼ਰੂਰੀ ਆ ਮੇਰੇ ਵੀਰ ਸੁਣ ਲੈਣ। ਠੀਕ ਆ ਜੀ। ਜਦੋਂ ਟ੍ਰੇਲਰ ਨੂੰ ਚੇਨ ਨਹੀਂ ਪਾਈ ਹੁੰਦੀ ਨਾ, ਉਹ ਜੈਕ ਨਾਈਫ ਹੋਣ ਦਾ ਬਹੁਤ ਜ਼ਿਆਦਾ ਖਤਰਾ ਰਹਿੰਦਾ। ਟ੍ਰੇਲਰ ਨੂੰ ਚੇਨ ਪਾਉਣ ਦਾ ਮਤਲਬ ਇਹੀ ਹੈ ਕਿ ਟ੍ਰੇਲਰ ਜੈਕ ਨਾਈਫ ਨਹੀਂ ਹੋਊਗਾ। ਇਹ ਰਿਕੁਐਸਟ ਆ ਸਾਰੇ ਵੀਰਾਂ ਨੂੰ ਵੀ, ਖਾਸ ਕਰਕੇ ਇਸ ਟਾਈਮ ਦੇ ਵਿੱਚ ਟਾਈਮ ਲੈ ਕੇ ਤੁਰਨ ਕਾਫੀ। ਸਾਰੀ ਜ਼ਿੰਦਗੀ ਜ਼ਿਆਦਾਤਰ ਲੱਕੀ ਧਾਲੀਵਾਲ ਜੀ ਤੁਸੀਂ ਇੱਥੇ ਕੱਟੀ ਹੈ, ਪਿਛਲਾ ਪਿੰਡ ਜਗਰਾਉਂ ਦੇ ਕੋਲ ਆ, ਰਿਟਾਇਰਮੈਂਟ ਦੀ ਕੀ ਪਲੈਨਿੰਗ ਹੈ? ਪੰਜਾਬ ਰਹਿਣਾ ਕੋਰੇ ਰਹਿਣਾ? ਦੇਖੋ ਵੀਰ ਜੀ, ਪਿੰਡ ਦਾ ਮੇਰਾ ਲੱਖਾਵਾਦ, ਮੇਰੇ ਡੈਡੀ ਹੋਣੀ ਵੀ 6 ਮਹੀਨੇ ਉੱਥੇ 6 ਮਹੀਨੇ ਇੱਥੇ ਰਹਿੰਦੇ ਰਹੇ ਆ। ਰਿਟਾਇਰਮੈਂਟ ਦਾ ਇਹੀ ਹੈ ਵੀਰ ਜੀ ਵੀ ਹਲੇ ਜਿਸ ਹਿਸਾਬ ਨਾਲ ਪਰਮਾਤਮਾ ਦੀ ਮਿਹਰ ਆ, ਜੁਆਇੰਟ ਫੈਮਿਲੀ ਆ, ਬੱਚਿਆਂ ਦਾ ਹੈਗਾ ਕਿ ਮਤਲਬ ਕਿ ਵੀ ਲੁੱਕ ਆਫਟਰ, ਹਲੇ ਯੰਗ ਹੈਗੇ ਆ, ਉਹ ਹੁਣ ਤੱਕਰ ਤੋਂ ਲੱਗ ਕੇ ਮਤਲਬ ਕਿ ਸੋਚਦੇ ਆ ਵੀ ਡੈਡ ਵੀ ਬਥੇਰਾ ਕੰਮ ਤੋਂ ਹਾਰਡ ਕੀਤਾ, ਬਈ ਹੁਣ ਰੈਸਟ ਆਫ ਲਾਈਫ ਤੋਂ ਈਜ਼ੀ ਰਹਿ, ਹੁਣ ਸਾਡੀ ਜ਼ਿੰਮੇਵਾਰੀ ਆ ਕਰਨਾ ਇਹ। ਤੇ ਬਲਕਿ ਸਾਰੇ ਬੱਚਿਆਂ ਨੂੰ ਇਸ ਤਰ੍ਹਾਂ ਚਾਹੀਦਾ, ਹਰ ਇੱਕ ਮਾਂ ਬਾਪ ਨੂੰ ਹੌਸਲਾ ਦੇਣ ਤੇ ਉਹਨਾਂ ਦੀ ਲੁੱਕ ਆਫਟਰ ਕਰਨ। ਰਿਟਾਇਰਮੈਂਟ ਦਾ ਹਲੇ ਦਾ ਵੀਰ ਜੀ ਇਹੀ ਆ ਵੀ ਇੱਥੇ ਬਾਲ ਬੱਚੇ 'ਚ ਹੀ ਰਹਾਂਗੇ, ਆਪਣੇ ਪਿੰਡ ਖੇਡੇ ਜਾਇਆ ਕਰਾਂਗੇ, ਜੋ ਵੀ ਬਣਦਾ ਆਪਣਾ ਹੱਕ ਬਣਦਾ ਪਿੰਡ ਖੇਡੇ ਦੇ ਲਈ, ਲੋੜਵੰਦਾਂ ਦੇ ਲਈ, ਜਾਂ ਉੱਥੇ ਆਪਣੇ ਨਗਰ ਲਈ ਕੁਛ ਕਰ ਸਕਦੇ ਹਾਂ, ਉਹ ਹਲੇ ਵੀਰ ਜੀ ਟਾਰਗੇਟ ਆ ਵੀ ਕਰਨ ਦੀ ਟਰਾਈ ਆ, ਜਾਂ ਮਾੜਾ ਮੋਟਾ ਕਰਦੇ ਹਾਂ, ਹੋਰ ਕਰਦੇ ਰਹਾਂਗੇ ਵੀ ਜੋ ਸਾਡੇ ਡੈਡੀ ਉਹਨਾਂ ਨੇ ਸਾਨੂੰ ਸੰਦੇਸ਼ ਦਿੱਤਾ ਵਾ, ਅਸੀਂ ਉਹਨਾਂ ਦੀ ਮਤਲਬ ਰੂਹ ਦੇ ਉੱਤੇ ਐਨ ਪੂਰਾ ਪਹਿਰਾ ਦੇਵਾਂਗੇ, ਤੇ ਉਹਨਾਂ ਦੀ ਰੂਹ ਨੂੰ ਸ਼ਾਂਤੀ ਰਹੂਗੀ ਵੀ ਸਾਡੇ ਹਾਂ ਬੱਚੇ ਸਾਡੇ ਮਗਰ ਲੱਗ ਕੇ ਚੱਲ ਰਹੇ ਆ। ਧੰਨਵਾਦ ਧਾਲੀਵਾਲ ਸਾਹਿਬ। ਸੁਨੀਲ ਜੀ, ਰਿਟਾਇਰਮੈਂਟ ਕਿਹੋ ਜਿਹੀ ਹੋਣੀ ਚਾਹੀਦੀ ਹੈ ਜੀ? ਸਤਿ ਸ਼੍ਰੀ ਅਕਾਲ ਜੀ। ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ।
ਰਿਟਾਇਰਮੈਂਟ ਤਾਂ ਅਜੇ ਥੋੜਾ ਜਿਹਾ ਟਾਈਮ ਹੈਗਾ, ਬਟ ਇਹ ਜ਼ਰੂਰ ਆ ਵੀ ਰਿਟਾਇਰਮੈਂਟ ਆਪਾਂ ਹਾਣੀਓ ਯਾਰ ਨੇੜੇ ਹੀ ਆ ਕੰਮ, ਹੁਣ ਹੁਣ ਇਹ 10-15 ਸਾਲ ਤਾਂ ਇਕੱਠੇ ਹੀ ਲੰਘ ਜਾਣੇ ਨੇ। ਹਾਂਜੀ, ਮੇਰਾ ਇਹ ਕਹਿਣ ਦਾ ਮਤਲਬ ਆ ਜਿਹੜੀ ਨਾ ਕੰਫਰਟ ਹੈਗੀ ਆ, ਜਿੱਥੇ ਵੀ ਇਨਸਾਨ ਨੂੰ ਲੱਗਦਾ ਜੇਕਰ ਉਹਨੂੰ ਪੰਜਾਬ 'ਚ ਲੱਗਦੀ ਹੈ ਕਿਉਂਕਿ ਆਪਾਂ ਪੰਜਾਬ 'ਚ ਆਏ ਹਾਂ, ਉੱਥੇ ਜਾ ਕੇ ਰਹਿਣਾ ਚਾਹੀਦਾ, ਉੱਥੇ ਆਪਣੇ ਸਾਂਝ ਪਾਣੀ ਚਾਹੀਦੀ ਆ ਬੰਦਿਆਂ ਨਾਲ, ਤੇ ਜਿਹੜਾ ਦਾ ਇੱਥੇ ਜੀ ਲੱਗਦਾ ਉਹ ਇੱਥੇ ਆਪਣਾ ਕੋਈ ਨਾ ਕੋਈ ਨਾ ਇੱਕ ਗਰੁੱਪ ਜ਼ਰੂਰ ਬਣਾ ਕੇ ਰੱਖਣ। ਇਹ ਗੱਲ ਸੁਨੀਲ ਜੀ ਬਹੁਤ ਕਰ ਰਹੇ ਨੇ ਦੋਸਤ, ਬਈ ਯਾਰ 5-7 ਕਿੱਲੇ ਲੈ ਲਈਏ, ਉੱਥੇ 10 ਘਰ ਇਕੱਠੇ ਬਣਾਵਾਂਗੇ, ਕਾਮਨ ਜਗ੍ਹਾ ਹੋਵੇ, ਇਹ ਗੱਲ ਬੜੀ ਚੱਲ ਰਹੀ ਹੈ, ਤੁਸੀਂ ਕੀ ਸੋਚਦੇ ਹੋ? ਮੈਂ ਬਿਲਕੁਲ ਇਹਦੇ ਬਾਰੇ ਸਹੀ ਸੋਚਦਾ, ਇਹਦੇ ਨਾਲ ਇੱਕ ਇਹ ਗੱਲ ਵੀ ਹੋਊਗੀ, ਸਾਡਾ ਉਸ ਧਰਤੀ ਦੇ ਨਾਲ ਆਉਣਾ ਜਾਣਾ ਬਣਿਆ ਰਹੂਗਾ, ਜਿਹੜੇ ਵੀਰ ਭੈਣ ਉੱਥੇ ਰਹਿ ਜਾਣਗੇ ਆਪਾਂ ਉਹਨਾਂ ਦੀ ਕੋਈ ਨਾ ਕੋਈ ਜਾ ਕੇ ਮਦਦ ਚਾਹੇ ਖਰੀਦਦਾਰੀ ਚ ਹੀ ਕਰ ਦਈਏ, ਇਹ ਜ਼ਰੂਰ ਆਪਣੀ ਸਪੋਰਟ ਹੋਇਆ ਕਰੂਗੀ, ਕਿਉਂਕਿ ਤੁਸੀਂ ਜੇ ਪੰਜਾਬ ਚਲੇ ਜਾਂਦੇ ਹੋ ਉੱਥੇ ਦੇ ਜਿਹੜੇ ਦੁਕਾਨਦਾਰ ਕਹਿੰਦੇ ਆ ਵੀ ਜਿਹੜੇ ਬਾਹਰ ਬੰਦੇ ਰਹਿੰਦੇ ਆ ਜਦੋਂ ਆਉਂਦੇ ਆ ਕੋਈ ਜਿੰਨਾ ਵੀ ਖਰਚ ਕਰਦੇ ਆ ਉਹਦੇ ਨਾਲ ਉਹਨਾਂ ਦੇ ਬਿਜ਼ਨਸ ਨੂੰ ਵਧੀਆ ਸਪੋਰਟ ਮਿਲਦੀ ਆ, ਇੱਕ ਤਾਂ ਉਹਦੇ ਪਿੱਛੇ ਇਹ ਆ। ਦੂਜੀ ਮੈਂ ਇਹ ਗੱਲ ਕਹਿਣੀ ਚਾਹੂੰਗਾ ਹਰਜੀਤ ਸਿੰਘ ਜੀ, ਇਸ ਪੈਨਾਡੈਮਿਕ ਨੇ ਆਪਾਂ ਨੂੰ ਇੱਕ ਚੀਜ਼ ਸਿਖਾਈ ਆ, ਮੇਰੀ ਸਾਰੇ ਵੀਰਾਂ ਭੈਣਾਂ ਨੂੰ ਬੇਨਤੀ ਆ ਵਿਚਾਰ ਕਰਿਓ, ਆਪਾਂ ਸਰਕਾਰ ਕੋਲ ਕੁਛ ਅਜਿਹਾ ਕਾਨੂੰਨ ਬਣਵਾਉਣ ਦੀ ਕੋਸ਼ਿਸ਼ ਦੇ ਵਿੱਚ ਪੈ ਜਾਈਏ ਜਿਵੇਂ ਬਜ਼ੁਰਗਾਂ ਦੀ ਯੂਟੀਲੀਟੇਰੀਅਨ ਅਪਰੋਚ ਦੇ ਅੰਦਰ ਮੈਂ ਕਹੂੰਗਾ ਮਰਨਾ ਪਿਆ ਆਪਾਂ ਨਾ ਸ਼ਿਕਾਰ ਹੋਈਏ। ਦੇਖੋ ਬਸ ਬਿਲਕੁਲ ਕਰੈਕਟ ਕਹਿਣੀ ਚਾਹੁੰਦਾ ਗੱਲ ਲਕੋ ਤੋਂ ਬਗੈਰ, ਜਿਹੜੇ ਬਜ਼ੁਰਗ ਨੇ ਚਾਹੇ ਉਹ ਕੋਕੇਜੀਅਨ ਸੀ ਚਾਹੇ ਉਹ ਆਪਣੇ ਸੀਗੇ, ਉਹਨਾਂ ਨੇ ਆਪਣੀਆਂ ਜ਼ਿੰਦਗੀਆਂ ਸਾਰਾ ਕੁਛ ਟੈਕਸ ਸਿਸਟਮ ਚ ਲਾ ਕੇ ਇਸ ਮੁਲਕ ਨੂੰ ਜਿੱਥੇ ਆਪਾਂ ਗੱਲ ਕਰ ਰਹੇ ਹਾਂ ਖੜਾ ਕੀਤਾ, ਪਰ ਉਹਨਾਂ ਦੇ ਨਾਲ ਬਹੁਤ ਵਧੀਆ ਜਿਹੜਾ ਆ ਵਤੀਰਾ ਸਰਕਾਰ ਦੀਆਂ ਜਿਹੜੀਆਂ ਫੈਸਿਲਿਟੀਜ਼ ਨੇ ਕਰ ਨਹੀਂ ਸਕੀਆਂ, ਫੇਲ ਹੋਈਆਂ ਨੇ, ਠੀਕ ਹੈ ਜੀ। ਉਹਦੇ ਬਾਰੇ ਆਪਾਂ ਨੂੰ ਸਾਰਿਆਂ ਨੂੰ ਸੋਚ ਕੇ ਪੋਲੀਟੀਸ਼ੀਅਨਸ ਨੂੰ ਏਦਾਂ ਦੀ ਪਾਲਿਸੀ ਬਣਾਉਣ ਵਾਸਤੇ ਜ਼ਰੂਰ ਕਹਿਣਾ ਪਊਗਾ, ਨਹੀਂ ਤਾਂ ਜਿਹੜੀਆਂ ਆਪਣੀਆਂ ਜਿਹਦੀ ਗੱਲ ਆਪਾਂ ਪਹਿਲਾਂ ਕਰਕੇ ਹਟੇ ਹਾਂ ਵਿਚ ਇਜ਼ ਵੈਰੀ ਸੀਰੀਅਸ ਤੇ ਬੜੀ ਗੁੱਡ ਆ, ਉਹ ਆਪਣੇ ਕੋਲ ਮੰਨਿਆ ਨਹੀਂ ਜਾਣਾ ਜੇ ਸਰਕਾਰ ਦੀ ਅਜਿਹੀ ਪਾਲਿਸੀ ਬਜ਼ੁਰਗਾਂ ਦੇ ਖਿਲਾਫ ਰਹੀ। ਬਿਲਕੁਲ ਠੀਕ, ਥੈਂਕ ਯੂ, ਧੰਨਵਾਦ ਸੁਨੀਲ ਜੀ। ਹੁਣ ਸੁਨੀਲ ਜੀ ਗੱਲ ਦੀ ਮੈਂ ਪ੍ਰੋੜਤਾ ਕਰ ਲਵਾਂ, 10-8 ਬਜ਼ੁਰਗ ਅਮਰੀਕਾ ਦੇ ਵਿੱਚ ਕੋਵਿਡ-19 ਦੇ ਵਿੱਚ ਚਲੇ ਗਏ, ਉਹਦਾ ਸਰਵੇਖਣ ਅੱਗੇ ਇਹ ਆ ਵੀ ਉਹਦੇ 'ਚ ਸਿਆਹ ਰੰਗ ਦੇ ਲੋਕ ਨੇ, ਅਫਰੀਕਨ ਅਮੈਰੀਕਨ, ਚਾਹੇ ਉਹ ਇੱਥੇ ਦੇ ਜੰਮੇ ਸੀ ਉਹਨਾਂ ਨੂੰ ਅਫਰੀਕਨ ਅਮੈਰੀਕਨ, ਲੈਟੀਨੋ ਕਿਹਾ ਜਾਂਦਾ, ਲੈਟਿਨ ਅਮੈਰੀਕਨ, ਉਹ ਬੰਦੇ ਉਹਨਾਂ 'ਚ ਬਹੁਤਾਤ 'ਚ ਮਰ ਗਏ। ਉਹਨਾਂ ਨੇ ਸਾਰੀ ਜ਼ਿੰਦਗੀ ਇਸ ਦੇਸ਼ ਨੂੰ 20 ਵਰਿਆਂ ਤੋਂ ਲੈ ਕੇ 70 ਵਰੇ, 50 ਵਰੇ, 45 ਵਰੇ ਟੈਕਸ ਦਿੱਤਾ, ਉਹਨਾਂ ਨੂੰ ਕੀ ਮਿਲਿਆ? ਨਹੀਂ ਸਾਂਭ ਹੋ ਸਕੀ ਨਾ। ਇੱਥੇ ਵੀ ਜਿਹੜਾ ਜਾ ਕੇ ਮਿਲਟਰੀ ਨੇ ਓਨਟੈਰੀਓ ਦੇ ਅਤੇ ਕਬੈਕ ਦੇ ਨਰਸਿੰਗ ਹੋਮ ਦੇ ਵਿੱਚ ਜਿਹੜਾ ਲੌਂਗ ਟਰਮ ਕੇਅਰ ਫੈਸਿਲਿਟੀ ਦੇ ਵਿੱਚ ਵੇਖਿਆ, ਉਹ ਕਹਿੰਦੇ ਸੱਤਿਆਨਾਸ ਹੈ, ਬਜ਼ੁਰਗਾਂ ਦਾ ਬੁਰਾ ਹਾਲ ਹੈ, ਵਾਸ਼ਰੂਮ ਦਾ ਬੁਰਾ ਹਾਲ ਹੈ, 12-12 ਘੰਟੇ ਕੋਈ ਡਾਈਪਰ ਨਹੀਂ ਬਦਲਦਾ। ਇੱਥੇ ਵੀ ਜਿਹੜੇ ਤੁਸੀਂ ਬਈ ਜਮ੍ਹਾਂ ਕਰਾਇਆ ਹੈ ਅਤੇ ਹਫ਼ਤੇ ਬਾਅਦ ਜਾਏ ਹੈਲੋ ਡੈਡ ਹੈਲੋ ਮੋਮ ਕਰਕੇ ਉਹਨਾਂ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਵੇਖਿਓ, ਜਿਹੜੀ ਜਗ੍ਹਾ ਉਹ ਛੱਡੇ ਹੋਏ ਨੇ, ਕੀ ਉਹਨਾਂ ਨੂੰ ਤੁਹਾਡਾ ਘਰ ਵਾਲਾ ਮਾਹੌਲ ਹੈ, ਘਰ ਵਾਲਾ ਰੋਟੀ ਪਾਣੀ ਮਿਲਦਾ, ਦਾਲਾਂ ਸਬਜ਼ੀਆਂ ਖਾਂਦੇ, ਉੱਬਲੇ ਹੋਏ ਆਲੂ ਅਤੇ ਬੀਨਸ ਜਦ ਉਹਨਾਂ ਨੂੰ ਖਾਣੇ ਪੈਂਦੇ ਨੇ, ਉਹਨਾਂ ਦਾ ਹਾਲ ਵੇਖੋ, ਉਹਨਾਂ ਨੇ ਜ਼ਿੰਦਗੀ ਲਾਈ ਆ ਸਾਡੇ 'ਤੇ। ਮੈਨੂੰ ਪਤਾ ਹੈ ਬਈ 5-4 ਹਜ਼ਾਰ ਖਰਚਣਾ ਮਹੀਨੇ ਦਾ ਹਰ ਇੱਕ ਦੇ ਵੱਸ ਦਾ ਗੱਲ ਨਹੀਂ, ਪਰ ਓਲਡ ਏਜ ਪੈਨਸ਼ਨ ਅਤੇ ਕੰਮ ਵਾਲੀਆਂ ਪੈਨਸ਼ਨਾਂ ਜੇ ਦੋਨਾਂ ਦੀਆਂ ਬਜ਼ੁਰਗਾਂ ਮਾਵਾਂ ਪਿਓ ਦੀ ਦੋਨਾਂ ਦੀ ਲਾ ਲਈਏ ਤਾਂ ਘੱਟੋ ਘੱਟ 4,000 ਤਾਂ ਘਰ ਆਉਂਦਾ ਹੀ ਹੈ, ਅਤੇ ਇਹਦੇ 'ਚ 5,000 ਖੰਡੇ ਹੋਰ ਪੈਂਦਾ, ਅਤੇ ਇੱਕ ਰੂਮ ਚਾਹੀਦਾ, ਹੋਸਪਿਟਲ ਵਾਲੇ ਬੈੱਡ ਨੇ ਖਾਸ ਜਿਹੜੇ ਨੇ, ਅਤੇ ਉਹਦੇ ਬਾਅਦ ਉਹਨਾਂ ਨੂੰ ਸਾਂਭਣ ਲਈ 5-4 ਘੰਟੇ, ਕੁਛ ਸਰਕਾਰਾਂ ਦੀਆਂ ਵੀ ਸਹੂਲਤਾਂ ਨੇ, ਕੁਛ ਤੁਸੀਂ ਬਾਏ ਕਰ ਸਕਦੇ, ਤੁਸੀਂ ਹੋਮੋ ਨਾ ਘਰੇ ਨਾ ਹੋਮੋ, ਉਹਨਾਂ 'ਚ 4 ਘੰਟੇ ਜਦ ਘਰ 'ਚ ਕੋਈ ਜੀ ਆ ਕੇ ਉਹਨਾਂ ਵੇਖ ਗਿਆ ਨੜਾ ਗਿਆ, ਅਤੇ ਸਮਾਂ ਸਾਹਮਣੇ ਆਉਣਾ, ਅਤੇ ਅਸੀਂ ਜਿਹੜੇ ਜਿਨ੍ਹਾਂ ਦੀ ਅਸੀਂ ਤਾਂ ਪਹਿਲੀ ਪੀੜ੍ਹੀ ਹਾਂ ਜਿਨ੍ਹਾਂ ਦੇ ਗਾਂਹ ਆ ਗਏ, ਉਹ ਉਹਨਾਂ ਨੇ ਉਹਨਾਂ ਨੂੰ ਕਿਵੇਂ ਰੱਖਣਾ, ਇਹਦੇ ਲਈ ਤੁਹਾਡੇ ਮਨ ਦੇ ਵਿੱਚ ਕੀ ਹੈ? ਅਰਮਿੰਦਰ ਸਿੰਘ ਮਾਨ ਜੀ, ਮਾਨ ਸਾਹਿਬ, ਗਿੱਲ ਸਾਹਿਬ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ ਜੀ। ਗਿੱਲ ਸਾਹਿਬ, ਮੈਂ ਬਾਹਲੀ ਤਾਂ ਨਹੀਂ ਗੱਲ ਕਰਨੀ ਚਾਹੁੰਦਾ, ਮੈਂ ਆਪਣੀ ਇੱਕ ਮਿਸਾਲ ਦੇਣ ਲੱਗਾ। ਮੈਨੂੰ 40 ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ, ਜਨਵਰੀ 40 ਸਾਲ ਪੂਰੇ ਹੋ ਜਾਣੇ। ਅੱਛਾ ਜੀ।
ਕੰਮ ਕੀਤਾ ਵਾ, ਈਵਨ ਇੱਕ ਚੈੱਕ ਵੀ ਮੈਂ ਅਨਪਲਾਇਮੈਂਟ ਦਾ ਨਹੀਂ ਲਿਆ। ਐਵਰੇਜ 16-17 ਹਜ਼ਾਰ ਸਾਲ ਦੀ ਮੈਂ ਟੈਕਸ ਪੇ ਕਰਦਾ ਰਿਹਾ ਵਾਂ, ਪਿਛਲੇ 8 ਸਾਲਾਂ ਤੋਂ ਕੱਟ ਗਿਆ ਸੀਗਾ ਜੀ। ਮੈਂ ਜੇ ਸਵੇਰੇ ਮੈਂ ਫੋਰ ਸਮ ਰੀਜ਼ਨ ਜੇ ਮੈਂ ਲੈਣੀ ਹੋਵੇ ਵੈਲਫੇਅਰ, ਮੈਂ ਕੁਆਲੀਫਾਈ ਨਹੀਂ ਕਰ ਸਕਦਾ। 40 ਸਾਲ ਟੈਕਸ ਪੇ ਕਰਕੇ ਵੀ ਮਤਲਬ ਆਈ ਕੈਂਟ ਕੁਆਲੀਫਾਈ ਬਿਕਾਜ਼ ਆਫ ਮੇਰੇ ਕੋਲ ਘਰ ਹੈਗਾ, ਗੱਡੀ ਹੈਗੀ ਆ, ਕਿਤੇ ਰਿਟਾਇਰਮੈਂਟ ਵਾਸਤੇ ਆਰ ਐਸ ਵੀ ਲਈ ਹੈ। ਸੋ ਇਹ ਸਾਡਾ ਸਿਸਟਮ ਆ। ਬਾਕੀ ਮੇਰੇ ਬੱਚੇ ਆ, ਤਿੰਨ ਦੋ ਬੇਟੇ ਆ, ਮੈਂ ਇੱਥੇ ਬੋਰਨ ਹੋਇਆ, ਇਹਨਾਂ ਨੂੰ ਮੈਂ ਆਪਣੀ ਬਿਲਕੁਲ ਆਪਣੀ ਸੱਭਿਅਤਾ ਨਾਲ ਹੀ ਉਹਨਾਂ ਨੂੰ ਪਾਲਿਆ ਸੀਗਾ। ਅੱਛਾ ਜੀ। ਦੇ ਆਰ ਲਾਈਕ, ਮੈਨੂੰ ਤਕਰੀਬਨ ਪਹਿਲਾਂ ਕਹਿੰਦੇ ਹੁੰਦੇ ਸੀ ਡੈਡ ਬਸ ਕਰੋ ਹੁਣ ਮੇਰਾ ਕੰਮ ਕਰ ਲਿਆ। ਚਲੋ ਕੋਈ ਨੀ, ਮਹਾਰਾਜ ਨੇ ਹਿੰਮਤ ਦਿੱਤੀ, ਕਰੀ ਜਾਣੇ ਅੱਜ ਵੀ ਕਰਨ ਡੇ ਆ, ਘਟਾਤਾ ਵਾ ਲੇਕਿਨ ਕਰਦੇ ਆ ਅਜੇ ਵੀ। ਪਰ ਹੁਣ ਜਦੋਂ ਵਿਆਹ ਹੋ ਗਏ ਆ, ਉਹ ਸਭ ਕੁਛ ਚੇਂਜ ਹੋ ਗਿਆ ਜੀ। ਕੀ ਚੇਂਜ ਹੋਇਆ ਮਾਨ ਸਾਹਿਬ? ਇਹੀ ਆ ਵੀ ਬਸ ਦੇ ਨੀਡ ਇੰਡੀਪੈਂਡੈਂਸ, ਯੂ ਨੋ, ਉਹਨਾਂ ਦਾ ਸਾਰਾ ਆਪੋ ਆਪਣਾ ਹੈਗਾ ਸਾਰਾ ਦਿਨ। ਦਿਸ ਇਜ਼ ਵਾਟ ਆਈ ਥਿੰਕ, ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ ਵਾਂ ਵੀ ਜਿਹੜਾ ਆਪਾਂ ਠੀਕ ਆ, ਅੱਜ ਵੀ ਜੋ ਕੁਛ ਹੈਗਾ ਵਾ ਇਹਨਾਂ ਬੱਚਿਆਂ ਦਾ ਹੀ ਆ, ਪਰ ਮੈਂ ਦਊਂਗਾ ਜਾਣ ਤੋਂ ਬਾਅਦ। ਵੈਰੀ ਗੁੱਡ। ਸੋ ਇਹ ਸਾਰਿਆਂ ਨੂੰ ਮੇਰੀ ਹੈਗੀ ਆ, ਜਿੱਦਾਂ ਮੇਰਾ ਐਕਸਪੀਰੀਅੰਸ ਆ ਨਾ, ਮੈਂ ਕਹਿ ਰਿਹਾ ਹੈਗਾ ਵਾ ਵੀ ਠੀਕ ਆ, ਚਾਬੀ ਆਪਣੇ ਹੱਥ ਚ ਰੱਖੋ, ਕੋਈ ਗੱਲ ਨੀ, ਆਪਾਂ ਲੈ ਕੇ ਤਾਂ ਜਾਣਾ ਨੀ ਕੁਛ ਵੀ ਇੱਥੋਂ। ਪਰ ਮਾਨ ਸਾਹਿਬ, ਇਹ ਤੁਹਾਡੀ ਨੀ, ਸਾਰਿਆਂ ਦੀ ਇਹ ਆ। ਉਹੀ ਘਰ ਚ ਜਿਹੜੇ ਕੋਲ ਰਹਿੰਦੇ ਜਵਾਕ ਨੇ, ਪ੍ਰਾਈਵੇਸੀ ਦੇ ਨਾਂ ਤੇ ਉਹ ਮੂਵ ਹੋ ਜਾਂਦੇ ਨੇ। ਤੁਸੀਂ ਉਹ ਘਰ ਦੇ ਵਿੱਚ ਇਕੱਲੇ ਹੋ। ਇੱਕ ਬਹੁਤ ਕੰਮ ਦੀ ਗੱਲ ਤੁਸੀਂ ਕਹੀ ਹੈ ਕਿ ਜਿਹੜੀ ਤੁਹਾਡੀ ਵਸੀਅਤ ਹੈ ਦੋਨੇ ਜੀਆਂ ਦੀ, ਜਿਹੜਾ ਇੱਕ ਜੀ ਚਲ ਗਿਆ ਪਹਿਲਾਂ ਉਹਦੇ ਨਾਂ, ਫਿਰ ਦੂਜੇ ਦੇ ਨਾਂ, ਦੋਨਾਂ ਤੋਂ ਬਾਅਦ ਬੱਚਿਆਂ ਦੇ ਨਾਂ, ਇਹ ਹੋਣਾ ਚਾਹੀਦਾ। ਬਿਲਕੁਲ ਬਿਲਕੁਲ, ਇਹ ਗੱਲ ਤੇ ਸਾਰਿਆਂ ਨੂੰ ਸੋਚਣਾ ਚਾਹੀਦਾ ਵਾ, ਨਾ ਕਿ ਆਪਣੇ ਹੁੰਦਿਆਂ ਹੁੰਦਿਆਂ ਕੋਲ ਨਹੀਂ ਆ ਸਾਡਾ ਇਹ ਲੈ ਲਓ ਤੁਸੀਂ ਤੇ ਮੁੜ ਕੇ ਫਿਰ ਬਾਅਦ ਚ ਰੈਸਟੋਰੈਂਟ ਨਾ, ਕੁਛ ਨਹੀਂ ਹੋਣਾ ਫਿਰ, ਕੁਛ ਨਹੀਂ ਹੋਣਾ। ਥੈਂਕ ਯੂ, ਥੈਂਕ ਯੂ ਮਾਨ ਸਾਹਿਬ। ਇੱਕ ਇਹਦੇ 'ਚ ਮੈਂ ਹੋਰ ਐਡ ਕਰ ਦਵਾਂ ਮਾਨ ਸਾਹਿਬ ਦੀ ਗੱਲ। ਮੰਨ ਲਓ ਸਿਚੁਏਸ਼ਨ ਇਹ ਹੋ ਗਈ, ਤੁਹਾਡੇ ਧੀ ਪੁੱਤਰ ਨੇ, ਮੈਂ ਪੋਜ਼ਿਟਿਵ ਹਾਂ, ਮੈਂ ਚਾਹੁੰਦਾ ਵੀ ਤੁਹਾਡੇ ਧੀ ਪੁੱਤ ਤੁਹਾਡੇ ਕੋਲ ਬੈਠਣ, ਗੋਡੇ ਘੁੱਟਣ ਤੁਹਾਡੇ ਕੋਲ, ਹੁਣ ਪੋਤੇ ਪੋਤੀਆਂ ਤੁਸੀਂ ਖੜਾਵੋ ਜਿਵੇਂ ਤੁਹਾਡੇ ਜਵਾਕਾਂ ਨੂੰ ਤੁਹਾਡੇ ਮਾਪਿਆਂ ਨੇ ਖੜਾਇਆ। ਪਰ ਕਿਸੇ ਕਾਰਨ ਕੱਲ੍ਹ ਨੂੰ ਉਹਨਾਂ ਦੀ ਜ਼ਿੰਦਗੀ 'ਚ ਕੋਈ ਦੂਜਾ ਜੀ ਆਉਣਾ, ਤੁਹਾਡੇ ਘਰ 'ਚ ਜਵਾਈ ਵੀ ਢੁੱਕਣਾ। ਚੱਲ ਧੀ ਦਾ ਤਾਂ ਇਹ ਹੈ ਵੀ ਧੀ ਨੇ ਤਾਂ ਜਾਣਾ ਹੀ ਹੈ, ਮੈਂ ਪੁੱਤ ਦੀ ਗੱਲ ਕਰਨੀ ਹੈ, ਇੱਕ ਨੂੰਹ ਆਉਣੀ ਹੈ ਜਿਹੜੀ ਜ਼ਿੰਦਗੀ ਦੇ 25 ਸਾਲ ਕਿਸੇ ਹੋਰ ਸਿਸਟਮ 'ਚ ਪਲ ਕੇ ਆਈ ਹੈ, ਉਹਦੀ ਬਲੱਡ ਲਾਈਨ ਹੋਰ ਹੈ, ਉਸ ਪਰਿਵਾਰ 'ਚ ਉਹਦਾ ਪੱਲਣ ਦਾ ਜਿਹੜਾ ਸਿਸਟਮ ਹੋਰ ਹੈ, ਉਹਦਾ ਬਹਿਣਾ, ਉੱਠਣਾ, ਪਹਿਨਣਾ, ਖਾਣਾ, ਤੁਰਨਾ, ਫਿਰਨਾ ਸਭ ਅਲੱਗ ਹੈ। ਜਦ ਉਹਨੇ ਸਿਸਟਮ 'ਚ ਤੁਹਾਡੇ 'ਚ ਆਉਣਾ ਹੈ, ਉੱਥੇ ਫਿਰ ਇਹ ਪਹਿਲਾਂ ਵੀ ਹੋਈ ਆ, ਸਾਡੇ ਵਿਆਹਾਂ ਤੋਂ ਬਾਅਦ ਵੀ ਹੋਈ ਆ, ਪਰ ਉਹ ਸਿਸਟਮ ਸਾਨੂੰ ਉੱਥੇ ਸਰਦਾਰਨੀਆਂ ਨੂੰ ਅਲਾਓ ਹੀ ਨਹੀਂ ਸੀ ਕਰਦਾ ਕਿ ਉਹ ਕੀ ਕਰਨ। ਉਹਨੇ ਆ ਕੇ ਫਿਰ 90% ਇੱਥੇ ਦੇ ਜਵਾਕ ਮੂਵ ਹੁੰਦੇ ਨੇ, ਉਹ ਕਹਿੰਦਾ ਨਾ ਇੰਡੀਪੈਂਡੈਂਟ, ਇੰਡੀਪੈਂਡੈਂਟ, ਇੰਡੀਪੈਂਡੈਂਟ ਕਾਹਦਾ, ਉਹਨਾਂ ਨੇ ਆਪਣੀ ਰੋਟੀ ਦਾ ਜੁਗਾੜ ਸੈੱਟ ਕਰ ਦੇਣਾ, ਤੁਸੀਂ ਲਾਓ ਉਹਨਾਂ ਦੀ ਜਿਹੜੀ ਹੈ, ਜਾਂ ਤਾਂ ਪਹਿਲਾਂ ਘਰ ਦੇ ਕੇ ਤੁਸੀਂ ਮੂਵ ਹੋ ਜਾਣਾ, ਅਸੀਂ ਜਾਂਦੇ ਹਾਂ ਪੁੱਤ ਤੁਸੀਂ ਇੱਥੇ ਰਹੋ, ਜਵਾਕ ਤੁਸੀਂ ਪਾਲ ਦੇਣਾ ਨੇ, ਇੰਡੀਪੈਂਡੈਂਟ ਇੰਡੀਪੈਂਡੈਂਟ ਕੁਛ ਨਹੀਂ ਹੈ, ਜਵਾਕ ਤੁਸੀਂ ਪਾਲਣਾ ਨੇ, ਚੱਕਣੇ ਛੱਡਣੇ ਤੁਸੀਂ ਨੇ, ਘਰ ਤੁਸੀਂ ਦੇ ਦੇਣਾ। ਪਰ ਜ਼ਿੰਦਗੀ ਰੱਬ ਨਾ ਕਰੇ ਡਿੱਗੜ ਹੋ ਗਏ ਤਾਂ ਤੁਹਾਡੇ ਕੋਲ ਮਾਇਆ ਚਾਹੀਦੀ ਹੈ, ਤੁਹਾਡੇ ਕੋਲ ਮਾਇਆ ਚਾਹੀਦੀ ਹੈ ਜਿਹਦੇ ਨਾਲ ਤੁਸੀਂ ਘੱਟੋ ਘੱਟ ਜ਼ਿੰਦਗੀ ਦੇ ਜਦ ਡਿੱਗੜ ਹੋ ਗਏ 10 ਸਾਲ ਕੱਢ ਸਕੋ। ਗੁਰਮੁਖ ਸਿੰਘ ਦਿਓਲ ਜੀ, ਕੀ ਕਹਿਣਾ ਚਾਹੁੰਦੇ ਹੋ? ਦੇਖੋ, ਮੈਨੂੰ ਲੱਗਦਾ ਵੀ ਜਿਹੜਾ ਲਾਈਫ ਸਟਾਈਲ ਆ ਆਪਣਾ, ਕਿਉਂਕਿ ਰਿਟਾਇਰਮੈਂਟ ਦੀ ਬੰਦੇ ਨੂੰ ਲੋੜ ਨਹੀਂ ਹੈਗੀ, ਪਰ ਜਿਹੜਾ ਲਾਈਫ ਸਟਾਈਲ ਆਪਾਂ ਸਾਰਿਆਂ ਅਪਣਾ ਲਿਆ ਤਕਰੀਬਨ, ਇਹਦੇ ਵਿੱਚੋਂ ਫਿਰ ਆਪਾਂ ਲਾਈਫ ਸਟਾਈਲ ਦੇ ਵਿੱਚੋਂ ਉਹਨੇ ਇੱਕ ਇੱਦਾਂ ਦਾ ਢਾਂਚਾ ਡਿਵੈਲਪ ਹੋ ਗਿਆ ਵੀ ਜਿਹਦੇ ਵਿੱਚੋਂ ਅਸੀਂ ਚਾਹੁੰਦੇ ਹਾਂ ਵੀ ਸਾਨੂੰ ਰਿਟਾਇਰਮੈਂਟ ਮਿਲੇ। ਕਿਉਂਕਿ ਜਿਹੜੇ ਕੰਮ ਕਾਰ ਅਸੀਂ ਹੁਣ ਜ਼ਿਆਦਾਤਰ, ਕਿਉਂਕਿ ਜਿਹੜੇ ਸਾਡੇ ਪਹਿਲੇ ਕੰਮ ਧੰਦੇ ਅਸੀਂ ਦੇਖੇ ਆ ਜਾਂ ਬਚਪਨ 'ਚ ਤੁਸੀਂ ਵੀ ਦੇਖਿਆ, ਉਹਦੇ ਵਿੱਚ ਅਸੀਂ ਨਹੀਂ ਕਦੇ ਆਪਣੇ ਬਜ਼ੁਰਗਾਂ ਨੂੰ ਰਿਟਾਇਰਮੈਂਟ ਦੀ ਕਦੇ ਗੱਲ ਕਰਦੇ ਦੇਖਿਆ, ਨਾ ਕਦੇ ਮੰਨ ਲਓ ਵੀ ਬੇਸ਼ੱਕ ਉਹਨਾਂ ਦੇ ਨਾਲ ਕੰਮ ਕਰਨ ਵਾਲੇ ਸੀਰੀ ਹੋਣ, ਭਾਈਵੰਦ ਹੋਣ, ਮੰਨ ਲਓ ਬਚਪਨ ਤੋਂ ਹੀ ਉਹ ਬੱਚੇ ਵੀ ਉਹਦਾ ਹਿੱਸਾ ਹੁੰਦੇ ਸੀਗੇ, ਬਜ਼ੁਰਗ ਵੀ ਐਂਡ ਤੱਕ ਵੀ ਮੰਜਿਆਂ ਤੇ ਬੈਠੇ ਵੀ ਉਹਦੀ ਰੱਸੇ ਵੱਟੀ ਜਾਣੇ ਜਾਂ ਮੱਝਾਂ ਗਾਵਾਂ ਦੇ ਕੀਲੇ ਗੱਡੀ ਜਾਣੇ ਜਾਂ ਕੁਛ ਵੀ ਆ, ਮੇਰਾ ਕਹਿੰਦਾ ਕਦੇ ਉਹਨਾਂ ਨੂੰ ਬੋਝ ਨਹੀਂ ਲੱਗਦਾ ਹੁੰਦਾ ਗਾ ਵੀ, ਮੈਨੂੰ ਲੱਗਦਾ ਜਿਹੜੇ ਕੰਮ ਆ ਜਦੋਂ ਕੰਮ ਬੋਝ ਲੱਗਣ ਲੱਗ ਪੈਂਦੇ ਫਿਰ ਲੋਕ ਰਿਟਾਇਰਮੈਂਟ ਲੱਭਦੇ ਆ। ਚਲੋ ਰਿਟਾਇਰਮੈਂਟ ਨਾ ਲਹੋ, ਪਰ ਜੇ ਤੁਸੀਂ ਡਿੱਗੜ ਹੋ ਗਏ ਉਸ ਜ਼ਿੰਦਗੀ ਦੇ ਸਮੇਂ ਕਿਵੇਂ ਕੱਢਣੇ ਨੇ, ਇਸ ਤਰ੍ਹਾਂ ਕਹਿ ਲਓ। ਹਾਂਜੀ, ਨਹੀਂ ਮੈਂ ਉਹੀ ਦੱਸਦਾ ਵੀ ਜਿਹੜੇ ਕੰਮਾਂ ਦੇ ਵਿੱਚੋਂ ਹੁਣ ਆਪਾਂ ਨੂੰ ਇਹ ਕੰਮ ਜਿਹੜੇ ਆਪਾਂ ਲਾਈਫ ਸਟਾਈਲ ਅਪਣਾਏ ਹੋ, ਜਿਹੜੇ ਆਪਾਂ ਮਤਲਬ ਮਸ਼ੀਨੀ ਯੁੱਗ 'ਚ ਜਿਹੜੇ ਕੰਮ ਕਾਰ ਲੱਭੇ ਹੋ, ਇਹਨਾਂ ਦੇ ਵਿੱਚੋਂ
ਅੱਕ ਕੇ ਵੀ ਆਪਾਂ ਰਿਟਾਇਰਮੈਂਟਾਂ ਨੂੰ ਦੇਖਦੇ ਮੇਰਾ ਸਹੀ ਮੈਂ ਦੱਸਦਾ ਵੀ ਜਿਹੜਾ ਇਹ ਕੰਮਾਂ ਕਰਕੇ ਆ ਸਾਰੀ ਸਮੱਸਿਆ ਵੀ ਕੰਮ ਜਿੱਦਾਂ ਦੇ ਮਸ਼ੀਨ ਤੇ ਕੰਮਾਂ ਦਾ ਜੇ ਢੰਗ ਤਰੀਕਾ ਕੁਦਰਤੀ ਤਰੀਕੇ ਦੇ ਨਾਲ ਹੋਵੇ ਫਿਰ ਸ਼ਾਇਦ ਬੰਦਾ ਨਾ ਸੋਚੇ ਪਰ ਉਹਦੇ ਨਾਲ ਵੀ ਮੈਂ ਕਹਿੰਦਾ ਵੀ ਜਿੱਦਾਂ ਹੁਣ ਜੇ ਮੈਂ ਸੋਚਣਾ ਹੋਵੇ ਮੈਂ ਕੀ ਕਰਨਾ ਚਾਹੁੰਦਾ ਵੀ ਮੈਨੂੰ ਹੁਣ ਇੱਦਾਂ ਨੀ ਲੱਗਦਾ ਵੀ ਪੈਸੇ ਵੱਧ ਜੋੜ ਕੇ ਕਿਤੇ ਮੈਂ ਰਿਟਾਇਰ ਹੋ ਜਾਊਂ ਕਿ ਹੁਣ ਆਪਾਂ ਸਾਰਿਆਂ ਨੇ ਦੇਖੀ ਆ ਕੋਈ ਸਾਡੇ ਨਾਲ 10 ਸਾਲ ਵੱਡਾ ਆ ਕੋਈ 65-70 ਵਾਲਾ ਉਹ ਸਾਰੇ ਕੰਮ ਕਹੀ ਵੀ ਜਾਂਦੇ ਰਿਟਾਇਰ ਤੋਂ ਕੰਮ ਕਰੀ ਵੀ ਜਾਂਦੇ ਚਲੋ ਠੀਕ ਆ ਕਰਨਾ ਵੀ ਚਾਹੀਦਾ ਪਰ ਇੱਕ ਲਾਈਫ ਸਟਾਈਲ ਤੁਹਾਡਾ ਹੁੰਦਾ ਕੋਈ ਸਟਰਗਲ ਹੋਵੇ ਲਾਈਫ ਦੇ ਵਿੱਚ ਜਦੋਂ ਸਾਡੇ ਅੱਗੇ ਬਜ਼ੁਰਗ ਜਾਂ ਇੱਛੇ ਵੀ ਕਿਸੇ ਨੇ ਗੁਰਦੁਆਰਾ ਸਾਹਿਬ ਜਾਣ ਲੱਗ ਪੈਂਦੇ ਆ ਜਾਂ ਉੱਦਾਂ ਵਿਚਾਰ ਗੋਸ਼ਟੀਆਂ ਜਾਂ ਕਿਸੇ ਥਾਂ ਤੇ ਖਾਸ ਕਰਕੇ ਮੇਰੀ ਗੱਲ ਖੇਤੀ ਵਾਲੇ ਮਾਡਲ ਦੇ ਵਿੱਚ ਜਿਹੜੇ ਲੋਕ ਜੁੜੇ ਹੋ ਆ ਨਾ ਉਹਨਾਂ ਦੀ ਲਾਈਫ ਸਟਾਈਲ ਉਹਨਾਂ ਦਾ ਜੀਵਨ ਦਾ ਆਨੰਦ ਕੁਛ ਹੋਰ ਆ ਜਿਹੜੇ ਖੇਤੀ ਵਾਲੇ ਮਾਡਲ ਤੋਂ ਕੁਦਰਤੀ ਮੈਂ ਕਹਿੰਦਾ ਵੀ ਜਿਹੜੇ ਢੰਗ ਤਰੀਕੇ ਤੋਂ ਬਾਹਰ ਆ ਉਹਨਾਂ ਦਾ ਲਾਈਫ ਸਟਾਈਲ ਕੁਛ ਹੋਰ ਜਿੱਥੇ ਉਹਨਾਂ ਦੀ ਉਮਰ ਲੰਬੀ ਵੀ ਹੁੰਦੀ ਆ ਉਹਨਾਂ ਦੀ ਉੱਦਾਂ ਦੀ ਲਾਈਫ ਨਹੀਂ ਹੈਗੀ ਜਾਂ ਉਹ ਮੰਨ ਲਓ ਹੁਣ ਜੇ ਕੇਅਰ ਹੋਮਾਂ ਦੇ ਵਿੱਚ ਦੇਖੀ ਦਾ ਜਾਂ ਕਿੱਦਾਂ ਆ ਅਸੀਂ ਕਦੇ ਬਜ਼ੁਰਗਾਂ ਨੂੰ ਇੱਦਾਂ ਨਹੀਂ ਕਦੇ ਦੇਖਿਆ ਸੀਗਾ ਹੱਡ ਗੋਡੇ ਰਗੜਦਿਆਂ ਨੂੰ ਉੱਥੇ ਬਈ ਉਹ ਐਂਡ ਤੱਕ ਵੀ ਉਹਨਾਂ ਦਾ ਜਿਹੜਾ ਪਿਛੇ ਕੋਈ ਗਰੀਬੀ ਦਾਵਾ ਵੀ ਆਪਾਂ ਨੂੰ ਕਹਿ ਸਕਦੇ ਆਰਥਿਕ ਪੱਖੋਂ ਪਰ ਉਹ ਇਸ ਤਰ੍ਹਾਂ ਨੀ ਬਈ ਉਹ ਵੱਖਰਾ ਹੈਗਾ ਚਿਹਰੇ ਦਾ ਨੂਰ ਜਾਣੀ ਉਹਨਾਂ ਨੇ ਜਿੱਦਾਂ ਹੁਣ ਮੈਂ ਰੀਸੈਂਟਲੀ ਮੈਂ ਗੱਲ ਕਰਨੀ ਚਾਹੁੰਦਾ ਹੈਗਾ ਮੰਨ ਲਓ ਹੁਣ ਸਾਰੀ ਦੁਨੀਆਂ ਦੇ ਪੱਛਮ ਦੇ ਉੱਤੇ ਇੱਕ ਪ੍ਰਭਾਵ ਪਿਆ ਵੀ ਕਿੱਦਾਂ ਕੋਵਿਡ ਮੈਂ ਹੁਣ ਦੇਖਦਾ ਵੀ ਸਾਡੇ ਤਿਉਹਾਰ ਲੰਘ ਕੇ ਗਏ ਜਾਂ ਹੁਣ ਉਹ ਵਿਚਾਰੇ ਜਿਹੜੇ ਗੋਰੇ ਇੱਛੇ ਆ ਜਾਂ ਉਹਨਾਂ ਦੀ ਕ੍ਰਿਸਮਸ ਤੇ ਉਹ ਆਪਣੀਆਂ ਪ੍ਰੇਅਰਾਂ ਕਰਨੀਆਂ ਚਾਹੁੰਦੇ ਆ ਰਾਈਟ ਹੁਣ ਉਹਨਾਂ ਨੂੰ ਮੰਨ ਲਓ ਕੋਵਿਡ ਦਾ ਡਰ ਦੇ ਕੇ ਜਾਂ ਕਿਸੇ ਤਰ੍ਹਾਂ ਜਾਂ ਰੱਖ ਲਓ ਵੀ ਉਹਨਾਂ ਨੂੰ ਬਚਾਉਣ ਦੇ ਲਈ ਜਾਂ ਉਹਨਾਂ ਦੀ ਲਾਈਫ ਲਈ ਕੀਤਾ ਪਰ ਦੂਜੇ ਪਾਸੇ ਦੇਖ ਲਓ ਇਸੇ ਸੰਸਾਰ ਦੇ ਵਿੱਚ ਇੱਕ ਪੰਜਾਬ ਦੀ ਧਰਤੀ ਦੇ ਕੀ ਕਲਾ ਵਰਤੀ ਉਹ ਆ ਵੀ ਉੱਥੇ ਹੁਣ ਕੋਵਿਡ ਦਾ ਕੋਈ ਚੱਕਰ ਹੀ ਹੈ ਨੀ ਉੱਥੇ ਕਿਹੜਾ ਮੰਨ ਲਓ ਕਿਹੜੀ ਦਵਾਈ ਉਹਨਾਂ ਨੇ ਐਸੇ ਬੂਟੀ ਖਾ ਲਈ ਆ ਵੀ ਮੈਂ ਇਹ ਸਵਾਲ ਮੇਰਾ ਆਮ ਵੀ ਲੋਕਾਂ ਨੂੰ ਜਿਹੜਾ ਇੱਥੇ ਆਪਾਂ ਕੋਈ ਉੱਥੇ ਸੋਸ਼ਲ ਡਿਸਟੈਂਸ ਦੀ ਨਹੀਂ ਉਹ ਸਾਰਾ ਕੁਛ ਚੱਲ ਵੀ ਵਧੀਆ ਰਿਹਾ ਇੱਕ ਦੂਜੇ ਨਾਲ ਜਿੱਦਾਂ ਜੱਫੀਆਂ ਪੈਂਦੀਆਂ ਸਾਰਾ ਕੁਛ ਹੁੰਦਾ 3-4 ਮਹੀਨਿਆਂ ਤੋਂ ਲਗਾਤਾਰ ਹੋ ਗਿਆ ਤੇ ਉਹ ਦੱਸੋ ਉਹਨਾਂ ਨੇ ਕਿਹੜੀ ਦਵਾਈ ਖਾਧੀ ਆ ਵੀ ਉਹਨਾਂ ਨੂੰ ਅਸੀਂ ਹੁਣ ਧੱਕੇ ਨਾਲ ਵੈਕਸੀਨ ਦੇਵਾਂਗੇ ਤਾਂ ਉਹਨਾਂ ਦੇ ਲਾਈਫ ਸਟਾਈਲ ਨੂੰ ਉਹਨੇ ਇੱਕਦਮ ਹੀ ਪੰਜਾਬ ਦੇ ਸਾਰੇ ਰੋਗ ਚੱਕ ਸਿੱਟੇ ਆ ਮੈਨੂੰ ਲੱਗਦਾ ਜਿਹੜਾ ਸੰਘਰਸ਼ ਆ ਸਟਰਗਲ ਆ ਬੰਦੇ ਨੂੰ ਉਹਦੀ ਲੋੜ ਆ ਰਿਟਾਇਰਮੈਂਟ ਦੇ ਲਾਈਫ ਸਟਾਈਲ ਅਸੀਂ ਉੱਥੇ ਲੱਭਦੇ ਜਿੱਥੇ ਸਾਡਾ ਲਾਈਫ ਸਟਾਈਲ ਜਾਂ ਸਾਡੇ ਕੰਮ ਧੰਦੇ ਗਲਤ ਆ ਤੇ ਪੱਛਮ ਨੂੰ ਜ਼ਰੂਰ ਮੈਂ ਕਹਿੰਦਾ ਵੀ ਜਿਹੜੇ ਸੋਚਣਾ ਚਾਹੀਦਾ ਬਈ ਸਾਨੂੰ ਵੈਕਸੀਨਾਂ ਜਾਂ ਕੋਵਿਡ ਦੇ ਚੱਕਰ ਇਹ ਮਾਇੰਡ ਸੈਟ ਆ ਜਿਹੜੀ ਢੈਂਦੀ ਕਲਾ ਸਾਡੇ ਅੰਦਰੋਂ ਪੈਦਾ ਕਰ ਦਿੱਤੀ ਜਾਂਦੀ ਜਾਂ ਅਸੀਂ ਚੜ੍ਹਦੀ ਕਲਾ ਤੋਂ ਸਾਨੂੰ ਦੂਰ ਕੀਤਾ ਹੋਇਆ ਬਾਈ ਜੀ ਮੇਰੇ ਕੋਲ ਸਮਾਂ ਘੱਟ ਗਿਆ ਦਿਓਲ ਸਾਹਿਬ ਹੋਰ ਕਾਲਰ ਨੇ ਸਰ ਜਸਵੀਰ ਸਿੰਘ ਧੰਨਵਾਦ ਸਰਦਾਰ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਤੁਸੀਂ ਜਿਹੜੇ ਮੁੱਦੇ ਦੀ ਗੱਲ ਕਰਦੇ ਹੋ ਕਈ ਵਾਰੀ ਹੁੰਦਾ ਉਹ ਮੈਨੂੰ ਗਾਲਬ ਦਾ ਸ਼ੇਰ ਚੇਤੇ ਆਉਂਦਾ ਉਹ ਇਹ ਗੱਲ ਹੁੰਦੀ ਹੈ ਬਈ ਜਿੱਧਰਲੇ ਪਾਸੇ ਦੀ ਗੱਲ ਹੋਵੇ ਉਧਰਲੇ ਪਾਸੇ ਦੀ ਹਵਾ ਹੋਵੇ ਤੇ ਬੁੱਲਾ ਵਧੀਆ ਆਉਂਦਾ ਜੀ ਜੀ ਰਿਟਾਇਰਮੈਂਟ ਦੀ ਕਹਾਣੀ ਦੇ ਵਿੱਚ ਸਰਦਾਰ ਹੁਣੀ ਇੱਕ ਪਲ ਕਮੈਂਟ ਕਰਕੇ ਗਏ ਨੇ ਉਹ ਇਹ ਗੱਲ ਕਹਿ ਕੇ ਗਏ ਨੇ ਕਿ ਸਾਡੀਆਂ ਜਿਹੜੀਆਂ ਜ਼ਿੰਮੇਵਾਰੀਆਂ ਨੇ ਜਦੋਂ ਅਸੀਂ ਮੁਲਕ ਬਦਲਦੇ ਹਾਂ ਨਾ ਸਰਦਾਰ ਜੀ ਤਾਂ ਤੌਰ ਤਰੀਕੇ ਕੁਦਰਤੀ ਬਦਲ ਜਾਂਦੇ ਆ ਜੀ ਜਿਹੜੇ ਲੋਕ ਮੁਲਕ ਦੇ ਬਦਲ ਨਾਲ ਤੌਰ ਤਰੀਕੇ ਨਹੀਂ ਬਦਲਦੇ ਉਹਨਾਂ ਨੂੰ ਉਹ ਸਫ਼ਰ ਕਰਨਾ ਪੈਂਦਾ ਉਹਦਾ ਦੁੱਖ ਝੱਲਣਾ ਹੀ ਪੈਣਾ ਇਹਨੂੰ ਇਹਦਾ ਕੋਈ ਇਲਾਜ ਨਹੀਂ ਹੈ ਵੈਨ ਯੂ ਗੋ ਟੂ ਰੋਮ ਡੂ ਐਜ਼ ਦ ਰੋਮਨ ਡਸ ਸਾਡੀ ਸਮੱਸਿਆ ਵਿੱਚ ਬਹੁਤ ਆਤ ਵਿੱਚ ਅਸੀਂ ਗੱਲਾਂ ਕਰਦੇ ਹਾਂ ਪੰਜਾਬ ਦੀਆਂ ਜਾਂ ਅਸੀਂ ਆਪਦੀ ਧਰਤੀ ਦੀਆਂ ਜਾਂ ਖੇਤੀ ਦੀਆਂ ਪਰ ਉਹ ਗੱਲਾਂ ਉੱਥੇ ਕਾਰਗਰ ਨੇ ਜਿੱਥੇ ਅਸੀਂ ਉਹ ਕੰਮ ਕਰ ਰਹੇ ਹੁੰਦੇ ਹਾਂ ਜੇ ਅਸੀਂ ਉਹਨਾਂ ਕੰਮਾਂ ਤੋਂ ਪਾਸੇ ਹੋ ਕੇ ਦੂਸਰੇ ਕੰਮਾਂ ਵਿੱਚ ਗਲਤਾਨ ਹੋ ਜਾਂਦੇ ਹਾਂ ਫਿਰ ਉਹ ਗੱਲਾਂ ਅਸੀਂ ਯਾਦ ਤੇ ਕਰ ਸਕਦੇ ਹਾਂ ਲੇਕਿਨ ਉਹ ਅਸਰ ਨਹੀਂ ਛੱਡਦੀਆਂ ਜੀ ਜੀ ਸੋ ਇਹਦਾ ਵੱਡਾ ਜਿਹੜਾ ਹੈਗਾ ਪਹਿਲੂ ਇਹ ਹੈ ਕਿ ਮਦਦ ਕਰੋ ਬੱਚਿਆਂ ਨੂੰ ਪੜ੍ਹਾਓ ਉਹਨਾਂ ਨੂੰ ਵੱਡੇ ਹੋਣ ਦਿਓ ਉਹਨਾਂ ਦੀ ਆਜ਼ਾਦੀ ਆ ਉਹਨੂੰ ਸੋਚ ਦਿਓ ਜਿਹੜੀ ਅਸੀਂ ਇਹ ਸੋਚਦੇ ਹਾਂ ਨਾ ਵੀ ਮੈਂ ਬੱਚੇ ਵੱਡੇ ਕੀਤੇ ਨੇ ਤੇ ਇਹ ਮੇਰੇ ਲਈ ਕੀ ਕਰਨਗੇ ਇਹ ਨਹੀਂ ਹੋਣਾ ਹੈ ਇਹ ਬਿਲਕੁਲ ਨਹੀਂ ਹੋਣਾ ਹਾਂ ਇਹ ਕੋਈ 1-2% ਕੋਈ ਹੋਊਗਾ ਬੱਚੇ ਜਿਹੜੇ ਇੱਦਾਂ ਦੇ ਸਿਸਟਮ ਵਿੱਚ ਮਾਂ ਬਾਪ ਦੇ ਨਾਲ ਰਹਿਣਾ ਪਸੰਦ ਕਰਦੇ ਨੇ ਵੱਡੀ ਸਮੱਸਿਆ ਇਹ ਹੈ ਕਿ ਅਸੀਂ ਆਪਦੇ ਬੱਚੇ ਨੂੰ ਜਾਂ ਬੱਚੀ ਨੂੰ ਤਾਂ ਤਿਆਰ ਆਪਦੇ ਮੁਤਾਬਕ ਕਰਦੇ ਹਾਂ ਪਰ ਜਿਹਦੇ ਨਾਲ ਉਹਨਾਂ ਦਾ ਸੰਬੰਧ ਪੈਂਦਾ ਉਹ ਤੁਹਾਡੇ ਮੁਤਾਬਕ ਤਿਆਰ ਨਹੀਂ ਹੋਏ ਹੁੰਦੇ ਬਿਲਕੁਲ ਠੀਕ ਉਹਨਾਂ ਨੇ ਆਪਦੇ ਮੁਤਾਬਕ ਆਪਣੀ ਇੱਕ ਲਾਈਫ ਨੂੰ ਤਿਆਰ ਕਰਨਾ ਹੁੰਦਾ ਸੋ ਉਹ ਦੋਨਾਂ ਦਾ ਐਡਜਸਟਮੈਂਟ ਆ ਜਿਹੜੇ ਵਧੀਆ ਕਰ ਲੈਂਦੇ ਨੇ ਵਧੀਆ ਗੁਜ਼ਰ ਜਾਂਦੇ ਨੇ ਸਾਨੂੰ ਕੀ ਕਰਨਾ ਚਾਹੀਦਾ ਮੈਂ ਆਪਣੀ ਗੱਲ ਕਰੀਏ ਜੀ ਸਾਨੂੰ ਇਹ ਕਰਨਾ ਚਾਹੀਦਾ ਵੀ ਜਿਹੜੀ ਸਾਡੀ ਕਮਾਈ ਆ ਉਸ ਨੂੰ ਆਪਦੇ ਕੋਲ ਸੰਭਾਲ ਕੇ ਰੱਖੋ ਆਪਣੇ ਸਮੇਂ ਦੇ ਵਿੱਚ ਸਿਹਤ ਦੇ ਉੱਤੇ ਆਪਣਾ ਸਮਾਂ ਗੁਜ਼ਾਰਨ ਦੀ ਕੋਸ਼ਿਸ਼ ਕਰੋ ਆਪਣੇ ਨਾਲਦਿਆਂ ਦੇ ਨਾਲ ਟੋਕਾ ਟਾਕੀ ਦਾ ਜਿਹੜਾ ਸਿਸਟਮ ਅਸੀਂ ਪਹਿਲਾਂ ਕਰਦੇ ਸੀ ਉਹਨੂੰ ਬੰਦ ਕਰ ਲਓ ਛੋਟਿਆਂ ਦੇ ਨਾਲ ਬੱਚਿਆਂ ਦੇ ਨਾਲ ਗੱਲ ਕਰੋ ਉਹਨਾਂ ਦੀ ਗੱਲ ਨੂੰ ਧਿਆਨ ਨਾਲ ਸੁਣੋ ਔਰ ਉਹਨਾਂ ਦੀ ਕੀਤੀ ਹੋਈ ਚੰਗੀ ਜਾਂ ਮਾੜੀ ਗੱਲ ਨੂੰ ਹਾਸੇ ਦੇ ਵਿੱਚ ਜਾਂ ਖੁਸ਼ੀ ਦੇ ਨਾਲ ਉਹਨਾਂ ਨਾਲ ਸਾਂਝਾ ਕਰੋ ਠੀਕ ਜੀ ਅਸੀਂ ਇਹ ਕਰਦੇ ਹਾਂ ਕਿ ਅਸੀਂ ਆਹ ਕੀਤਾ ਸੀ ਸਾਡੇ ਟਾਈਮ ਇਹ ਹੁੰਦਾ ਸੀ ਉਹ ਸਾਰਾ ਕੁਛ ਗੁਜ਼ਰ ਗਿਆ ਉਹਦੇ ਨਾਲ ਤਕਲੀਫ਼ ਹੈ ਸੋ ਵੱਡੀ ਸਮੱਸਿਆ ਇਹ ਆ ਕਿ ਜਿਸ ਵਿਅਕਤੀ ਨੂੰ ਆਪਣੀ ਜ਼ਿੰਦਗੀ ਜਿਉਣ ਦਾ ਤਰੀਕਾ ਸਮਝ ਨਹੀਂ ਆਇਆ
ਉਹ ਚਾਹੇ ਇੱਥੇ ਰਹੇ ਚਾਹੇ ਪੰਜਾਬ 'ਚ ਰਹੇ ਉਹ ਕਦੇ ਖੁਸ਼ ਨਹੀਂ ਰਹਿ ਸਕਦਾ। ਥੈਂਕ ਯੂ ਬਾਈ ਜੀ, ਆਪਣੇ ਜੀਓ। ਧੰਨਵਾਦ ਸਰਦਾਰ ਜੀ, ਧੰਨਵਾਦ। ਥੋੜ੍ਹਾ ਜਿਹਾ ਸਮਾਂ ਘੱਟ ਹੈ। ਸਰਦਾਰ ਦਲਜੀਤ ਸਿੰਘ ਜੀ 30 ਸੈਕਿੰਡ। ਹਾਂਜੀ ਗੈਸ ਸਰ, ਸਤਿ ਸ਼੍ਰੀ ਅਕਾਲ ਜੀ। ਮੈਂ ਵੈਸੇ ਅੱਜ ਸਰੋਤਾ ਹੀ ਬਣਨਾ ਚਾਹੁੰਦਾ, ਸੁਣਨਾ ਹੀ ਚਾਹੁੰਦਾ ਸੀਗਾ ਜੀ। ਤੇ ਮੈਂ ਨਾ ਸਿਰਫ ਇੱਕੋ ਹੀ ਬੇਨਤੀ ਕਰਨੀ ਹੈ, ਪਲੀਜ਼ ਕਹਿ ਦਿਆ ਕਰੋ, ਕਈ ਵਾਰੀ ਬਹੁਤੇ ਸਾਡੇ ਵੀਰ ਆ ਨਾ ਉਹ ਬਹੁਤ ਲੰਮਾ ਵਖਿਆਨ ਕਰਨ ਲੱਗ ਪੈਂਦੇ ਨੇ, ਆਊਟ ਆਫ ਟੋਪਿਕ ਚੱਲ ਜਾਂਦੇ, ਪਲੀਜ਼ ਉਹਨਾਂ ਨੂੰ ਰੋਕ ਦਿਆ ਕਰੋ। ਬਹੁਤ ਧੰਨਵਾਦ ਤੁਹਾਡਾ, ਮੈਂ ਹੋਰ ਬਹੁਤਾ 30 ਸੈਕਿੰਡ ਕੁਛ ਕਹਿ ਨਹੀਂ ਸਕਦਾ। ਥੈਂਕ ਯੂ ਵੀਰ ਜੀ, ਥੈਂਕ ਯੂ। ਅਖੀਰ ਦੇ ਵਿੱਚ ਇੱਕੋ ਹੀ ਗੱਲ ਕਰਾਂ ਜੀ ਮੈਂ ਕਿ ਜ਼ਿੰਦਗੀ ਜਿਹੜੀ ਹੈ ਇਸ ਨੂੰ ਹਰ ਇੱਕ ਦੇ ਜਿਉਣ ਦਾ ਆਪਣਾ ਆਪਣਾ ਢੰਗ ਹੈ। ਕਾਲਰਸ ਨੇ ਜਿਹੜੀ ਗੱਲ ਕੀਤੀ, ਇੱਕ ਤਾਂ ਥੋੜ੍ਹਾ ਬਹੁਤਾ ਸਰਮਾਇਆ ਹੱਥ ਦੇ ਵਿੱਚ ਜ਼ਰੂਰ ਰੱਖੋ ਜਾਂ ਤੁਹਾਨੂੰ ਲੋੜ ਪੈਣੀ ਹੈ, ਕਿਉਂਕਿ ਜਦ ਖਰਚਿਆ ਜਾਣਾ ਤਾਂ ਸਾਰਾ ਹੀ ਕੁਛ ਖਰਚਿਆ ਜਾਣਾ ਘਰ ਦੇ ਵਿੱਚ, ਰਹਿਣਾ ਹੀ ਕੱਖ ਨਹੀਂ, ਕਿਉਂਕਿ ਤੁਸੀਂ ਚਾਹੁੰਦਿਆਂ ਹੋਇਆਂ ਨਾ ਚਾਹੁੰਦਿਆਂ ਹੋਇਆਂ ਵੀ ਉਹ ਖਰਚ ਜਾਣਾ, ਅਤੇ ਜੇ ਸਾਂਭ ਸਕੋ ਤਾਂ ਸਾਂਭਣਾ ਚਾਹੀਦਾ ਕੁਛ ਨਾ ਕੁਛ। ਅਤੇ ਨੰਬਰ 2, ਬਾਅਦ 'ਚ ਹੁਣ ਵੀ ਇਹਨਾਂ ਦਾ ਹੀ ਹੈ ਜਵਾਕਾਂ ਦਾ, ਪਰ ਆਪਣੀ ਜ਼ਿੰਦਗੀ ਸਿਖਾਵੀਂ ਜ਼ਰੂਰ ਤੁਹਾਡੀ ਹੋਣੀ ਚਾਹੀਦੀ ਹੈ। ਰਿਟਾਇਰਮੈਂਟ ਜਿੱਥੇ ਵੀ ਹੋਵੇ, ਚੜ੍ਹਦੀ ਕਲਾ ਦੇ ਵਿੱਚ ਹੋਵੇ, ਘੰਟੇ ਨੂੰ ਲੋਕ ਸੱਥ 'ਚ ਮਿਲਦੇ ਆ, ਰੱਬ ਰੱਖ ਕੱਲ੍ਹ ਨੂੰ 9 ਵਜੇ ਹਰਜੀਤ ਸਿੰਗਲ ਸ਼ੋਅ ਦੇ ਵਿੱਚ ਤੁਹਾਡੀ ਸੇਵਾ 'ਚ ਹਾਜ਼ਰ ਹੋਵਾਂ।